रेडियो चंद परदेसी दे माण मत्ते स्रोते स्वागत करदे आं तुहाडा रेडियो चंद परदेसी दी पंजाबी सत विच। मैं हां तुहाडा दोस्त ते होस्ट सरवण सिंह टवाणा ते मेरा साथ दे रहे ने सीनियर पत्रकार सरदार संतोख सिंह जी गिल गुरु सर सुधार तों। गिल साहब सत श्री अकाल जी, गुड मॉर्निंग, की हाल चाल ने तुहाडे? हैलो गिल साहब तक आवाज नहीं जांदी जी, की कहानी? ओके इनू कर दिंदे आं। गिल साहब सत श्री अकाल जी, गुड मॉर्निंग, की हाल चाल ने? नुकसान ज्यादा दंदा, होर कोई नहीं दंदा, भेती बंदा कौन अज मेरा मेरा सब तो भेती हैगा मेरा फोन, मेरे फोन दी तार है एक जिहड़ी मेरे ते ज्यादा ख्याल कर दिया, उत्तों थोड़ी ढिल्ली रह जावे मंगा बहुत पौंदी है, फिर ओदे करके मैं भी कहा कोई नी, एना किताबा नू भी भेत है भी भाई नुकसान कौन कर सकदा है, सीधा हाथ उथे जा बजदा फिर जिथे लगदा भी इथे नुकसान होगा। गिल साहब जे अज शुरू किया जाए, बहुत कुछ चल रहा है समुचे भारत दे विच, जिथे जिथे इलेक्शन है खास करके उथे, बाकी बड़ा कुछ हो रहा है वह भी आपां गल्लां करांगे अज, क्योंकि अज साडा जिहड़ा साथ अज ते कल नू लगातार डेढ़ घंटा अपना ही चलूगा, अज टहना साहब और जड़े ने टहना साहब छुट्टी तेरे दो दिन ते अज असिया खुलिया खेडा ने, असि परवाह सानू कोई नहीं, सानू आए नहीं हैगा भी अद्धा घंटा की करना दूजा पासा की करना। मामला हैगा पैगासस, हां जी पैगासस जसूसी का, ये जरा देखो गल एक है गल साहब, घटना कोई होवे रौला कोई भी होवे, पर जदों सुप्रीम कोर्ट दा कोई जज तकड़ा होवे, ओ अपने चाहे ओ सुप्रीम कोर्ट दा जज आ, मैं तां इह भी कहूंगा चाहे किसे भी खिते दा इंचार्ज है कोई, जो अपनी मनुखता दे आधार दे उत्ते अपनी सोच दे आधार ते मैं कहूंगा भी ओह इदों बाद गल्लां होर भी बड़ियां ने कहण वालियां, उहनां दे आधार ते इक जिंदगी दा इह कहे इको जिंदगी जीनी है, पर जिंदगी दे विच चंगे ही काम करके जाने ने, जो मेरी ड्यूटी लगी है मैं उही करके जाने ने, एदों बाद कुछ नहीं भावे जो मर्जी हो जाए। फिर उदों बड़ा नजारा आउंदा है जदों कोर्टां दे फैसले आउंदे ने, कोर्टां दे फैसलां दे उत्ते लोकां नूं तसल्ली हुंदी है, माण हुंदा है, इह हुंदा भी चलो इह कोर्ट दे विच चलिया गया मेरा केस, इत्थों फैसला वधिया ही होगा। आ पिछे जे तकरीबन आलमोस्ट 8-9 महीने हो गए ने, कई फैसले बड़े तकड़े आए ने साडी सुप्रीम कोर्ट दे, इस करके दात देनी पऊगी सानू उहनां जजां नूं खास करके जिहड़े अपने स्टैंड ते खरे उतरदे ने। हुण सुप्रीम कोर्ट दा फैसला आया, सुप्रीम कोर्ट ने पैगासस जसूसी मामले दी जांच लई माहरां दा पैनल बना के इह मुद्दे उत्ते केंद्र सरकार दी हुण तक दी कारगुजारी उत्ते बेभरोसगी प्रगट कर दित्ती है। गिल साहब ਜਿਵੇਂ ਕੇਂਦਰ ਸਰਕਾਰ ਕਹਿੰਦੀ ਸੀ ਨਾ ਅਸੀਂ ਆਪਣੀ ਐਸ ਆਈ ਟੀ ਬਣਾ ਦਿੰਦੇ ਹਾਂ, ਅਸੀਂ ਜੱਜਾਂ ਦਾ ਪੈਨਲ ਬਣਾ ਦਿੰਦੇ ਹਾਂ, ਆਹ ਕਰਦਾਂਗੇ, ਸੁਪਰੀਮ ਕੋਰਟ ਕਹਿੰਦੀ ਨਹੀਂ ਹੁਣ ਤੁਹਾਡੀ ਨਹੀਂ ਚੱਲਣੀ, ਹੁਣ ਸਾਡੀ ਚੱਲੂਗੀ। ਜੀ ਥੋੜਾ ਜੀ ਇਹ ਗੱਲ ਤੁਹਾਡੀ ਠੀਕ ਹੈ, ਜੇ ਮੈਂ ਥੋੜਾ ਜਿਹਾ ਪਿੱਛੇ ਨੂੰ ਨਿਗਾਹ ਮਾਰਾਂ ਤਾਂ ਜਦੋਂ ਐਨ ਵੀ ਰਮੰਨਾ ਸਾਹਿਬ ਜਿਹੜੇ ਸਾਂਝੇ ਆਂਧਰਾ ਪ੍ਰਦੇਸ਼ ਨਾਲ ਸੰਬੰਧ ਰੱਖਦੇ ਨੇ, ਉਹ ਤੇਲੰਗਾਨਾ ਤੇ ਆਂਧਰਾ ਅਲੱਗ ਅਲੱਗ ਹੋ ਗਏ ਨੇ, ਇਹ ਸਾਂਝੇ ਆਂਧਰਾ ਪ੍ਰਦੇਸ਼ ਦੇ ਖਿੱਤੇ ਚੋਂ ਆਉਂਦੇ ਨੇ ਜੀ, ਤੇ ਹਾਈਕੋਰਟ ਦੇ ਵਿਚ ਵੀ ਇਹ ਚੀਫ ਜਸਟਿਸ ਰਹੇ ਨੇ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਜੱਜ ਬਣ ਗਏ, ਜਦੋਂ ਸੁਪਰੀਮ ਕੋਰਟ ਦੇ ਜੱਜ ਬਣ ਗਏ ਤੇ ਉਦੋਂ ਬਾਅਦ ਜਦੋਂ ਪਿਛਲੇ ਚੀਫ ਜਸਟਿਸ ਸਾਹਿਬ ਦੀ ਵਿਦਾਇਗੀ ਹੋਣੀ ਸੀ ਤੇ ਇਹਨਾਂ ਦਾ ਨਾਂ ਵਿਚਾਰਿਆ ਗਿਆ ਚੀਫ ਜਸਟਿਸ ਵਾਸਤੇ ਤਾਂ ਕਈ ਲੋਕਾਂ ਨੇ ਸਵਾਲ ਉਠਾਏ ਔਰ ਇਹਨਾਂ ਦੇ ਪਿਛੋਕੜ ਉੱਤੇ ਉਂਗਲਾਂ ਵੀ ਉਠਾਈਆਂ, ਪਰ ਪਿਓ ਦੇ ਪੁੱਤ ਨੇ ਜਦੋਂ ਦਾ ਚੀਫ ਜਸਟਿਸ ਬਣਿਆ ਸਾਰੇ ਉਲਾਂਭੇ ਲਾ ਤੇ, ਕਿਆ ਬਾਤ, ਕਈ ਕਈ ਜਿਹੜੇ ਸਮਾਗਮ ਚਾਹੇ ਉਹ ਵਕੀਲਾਂ ਦਾ ਜਿਹੜੀ ਬਾਰ ਕੌਂਸਲ ਹੈ ਉਹਨਾਂ ਵੱਲੋਂ ਕੋਈ ਸਮਾਗਮ ਰੱਖਿਆ ਹੋਵੇ
ਚਾਹੇ ਕਾਨੂੰਨ ਨਾਲ ਸੰਬੰਧਿਤ ਲਾ ਯੂਨੀਵਰਸਿਟੀ ਵੱਲੋਂ ਕੋਈ ਸਮਾਗਮ ਰੱਖਿਆ ਹੋਵੇ ਉੱਥੇ ਬੋਲਦੇ ਹੋਣ, ਜਾਂ ਉਹ ਜੋ ਉਹਨਾਂ ਨੂੰ ਕਿਸੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਹੋਵੇ ਤੇ ਉੱਥੇ ਉਹਨਾਂ ਨੇ ਕੋਈ ਭਾਸ਼ਣ ਕੀਤਾ ਹੋਵੇ, ਜਾਂ ਇੱਕ ਜੱਜ ਸਾਹਿਬ ਦੀ ਕਿਤਾਬ ਜਾਰੀ ਹੋਈ ਪਿਛਲੇ ਦਿਨਾਂ ਚ, ਉਹ ਕਿਤਾਬ ਨੂੰ ਰਿਲੀਜ਼ ਕਰਨ ਵੇਲੇ ਇਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ. ਪਰ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਨਾ ਬਈ ਤੋਪੇ ਤੋੜ ਭਾਸ਼ਣ, ਇਹਨਾਂ ਨੇ ਉੱਥੇ ਐਸੇ ਭਾਸ਼ਣ ਕੀਤੇ ਜਿਹਨਾਂ ਤੋਂ ਇੱਕ ਇਸ਼ਾਰਾ ਜਿਹੜਾ ਸੀ ਉਹ ਮਿਲਣਾ ਸ਼ੁਰੂ ਹੋ ਗਿਆ ਬਈ ਜਿਹੜਾ ਸੁਪਰੀਮ ਕੋਰਟ ਦੀਆਂ ਕੁਛ ਫੈਸਲਿਆਂ ਦੇ ਉੱਤੇ, ਰਾਮ ਮੰਦਰ ਵਾਲਾ ਫੈਸਲਾ ਹੋਵੇ, ਤਿੰਨ ਤਲਾਕ ਵਾਲਾ ਫੈਸਲਾ ਹੋਵੇ, ਸੀਏਏ ਵਾਲਾ ਫੈਸਲਾ, ਸੀਏਏ ਵਾਲਾ ਫੈਸਲਾ ਹੋਵੇ, ਜਾਂ ਪਰ ਜਿਹੜਾ 2019 ਚ ਧਾਰਾ 370 ਵਾਲਾ ਮਾਮਲਾ ਹੋਵੇ, ਇਹਨਾਂ ਮਾਮਲਿਆਂ ਦੇ ਉੱਤੇ ਕਈ ਫੈਸਲੇ, ਲੇਕਿਨ ਜਿਹੜੇ ਸੀ ਕਈ ਮਾਮਲੇ ਉਹ ਚਰਚਾ ਦਾ ਵਿਸ਼ਾ ਰਹੇ ਨੇ ਸੁਪਰੀਮ ਕੋਰਟ ਵੱਲੋਂ ਕੀਤੇ ਫੈਸਲੇ, ਤੇ ਚੀਫ਼ ਜਸਟਿਸ ਸਾਹਿਬ ਦੇ ਉੱਤੇ ਉਂਗਲਾਂ ਵੀ ਉੱਠਦੀਆਂ ਰਹੀਆਂ. ਰੰਜਨ ਗੋਗੋਈ ਜਿਹੜੇ ਚੀਫ਼ ਜਸਟਿਸ ਸੀ ਉਹਨਾਂ ਉੱਤੇ ਕੋਰਟ ਦੇ ਵੱਲੋਂ ਵੀ ਦੋਸ਼ ਲਾਏ ਗਏ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਦੋਸ਼ ਮੁਕਤ ਕਰ ਦਿੱਤਾ ਸੀ ਜਦੋਂ ਰਾਮ ਮੰਦਰ ਵਾਲਾ ਫੈਸਲਾ ਉਹਨਾਂ ਨੇ ਸੁਣਾ ਦਿੱਤਾ, ਉਹ ਬੀਬੀ ਵੀ ਮੁੜ ਕੇ ਬਹਾਲ ਕਰ. ਮੈਂ ਸਾਰਾ ਕੁਛ ਤਾਂ ਤੁਹਾਨੂੰ ਕਿਹਾ ਕਿਉਂਕਿ ਕਈ ਲੋਕਾਂ ਨੂੰ ਉਮੀਦਾਂ ਸੀ, ਮਤਲਬ ਮੈਂ ਜਿਹੜੇ ਕੁਛ ਇਸ ਕੰਮ ਦੇ ਮਾਹਰ ਮੰਨੇ ਜਾਂਦੇ ਨੇ ਜਿਨ੍ਹਾਂ ਨੇ ਪੈਗਾਸਸ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਖੁੱਲ ਕੇ ਆਪਣੀਆਂ ਗੱਲਾਂ ਕਹੀਆਂ, ਜਾਂ ਦੇਸ਼ ਦੁਨੀਆਂ ਦੇ ਵਿੱਚ ਜਿੱਥੇ ਜਿੱਥੇ ਇਹਦੀ ਚਰਚਾ ਹੋਈ ਆ ਉਹਨੂੰ ਇੱਥੇ ਆ ਕੇ ਮਤਲਬ ਉਹਦੇ ਉੱਤੇ ਆਪਣੀ ਰਾਏ ਆਪਣਾ ਪੱਖ ਰੱਖਿਆ. ਮੈਂ ਵੀ ਕਹਿਣਾ ਜੀ ਇੱਕ ਯੂਨੀਵਰਸਿਟੀ ਜਿਹੜੀ ਸਿਟੀ ਯੂਨੀਵਰਸਿਟੀ ਹੈ ਸਾਡੇ ਨੇੜੇ ਚੌਕੀ ਬਾਗ ਕੋਲੇ, ਉੱਥੇ ਇੱਕ ਸੈਮੀਨਾਰ ਦੇ ਵਿੱਚ ਆਪਣਾ ਪੇਪਰ ਪੜ੍ਹ ਕੇ ਆਇਆ ਸੀ ਪੈਗਾਸਸ ਦੇ ਸਵਾਲ ਦੇ ਉੱਤੇ, ਪੈਗਾਸਸ ਹੈ ਕੀ ਆ ਤੁਹਾਨੂੰ ਯਾਦ ਹੋਊਗਾ, ਉਹਨਾਂ ਦਿਨਾਂ ਚ ਆਪਾਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਇੱਕ ਲਗਭਗ ਪੂਰਾ ਪ੍ਰੋਗਰਾਮ ਹੀ ਸਮਝ ਲਓ ਕਹਿ ਲਓ ਬਈ ਇਸ ਮਾਮਲੇ ਦੇ ਉੱਤੇ ਲਾਇਆ ਸੀ, ਜਿਹਦੇ ਚ ਪੈਗਾਸਸ ਹੈ ਕੀ ਆ, ਕਿੱਥੋਂ ਆਇਆ, ਇਹਦੇ ਕੀ ਨੁਕਸਾਨ ਹੋਣ ਵਾਲੇ ਨੇ, ਇਹ ਕਿੱਥੇ ਤੱਕ ਜਾ ਸਕਦਾ, ਇਹਦੇ ਆਪਾਂ ਚਰਚਾ ਕਰ ਚੁੱਕੇ ਕਰ ਚੁੱਕੇ ਤੇ ਇਸ ਮਾਮਲੇ ਚ ਜਿਹੜੇ ਕਈ ਵੱਡੇ ਪੱਤਰਕਾਰ ਐਨ ਰਾਮ ਵਰਗੇ ਤੇ ਪ੍ਰਿੰਜੇ ਗੁਹਾ ਵਰਗੇ ਤੇ ਹੋਰ ਕਈ ਪੱਤਰਕਾਰ ਜਿਨ੍ਹਾਂ ਦੇ ਮੈਂ ਨਾਂ ਲੈਣ ਲੱਗਾ ਤਾਂ ਜ਼ਿਆਦਾ ਹੋ ਜੂਗਾ, ਆਪਾਂ ਉਧਰ ਨੂੰ ਨਾ ਜਾਈਏ, ਉਹਨਾਂ ਪੱਤਰਕਾਰਾਂ ਨੇ ਆਪਣੀਆਂ ਆਪਣੀਆਂ ਪਟੀਸ਼ਨਾਂ ਦਾਇਰ ਕੀਤੀਆਂ ਤੇ ਹੋਰ ਕਈ ਜਿਹੜੇ ਜਨਤਕ ਜੀਵਨ ਦੇ ਵਿੱਚ ਵਿਸ਼ੇਸ਼ ਵਿਅਕਤੀ ਨੇ ਉਹਨਾਂ ਵੱਲੋਂ ਕਈ ਪਟੀਸ਼ਨਾਂ ਆਈਆਂ, ਕੁਛ ਰਾਜਨੀਤਿਕ ਲੋਕਾਂ ਨੇ ਵੀ ਆਪਣੇ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਤੇ ਕਈ ਵੱਡੇ ਵਕੀਲਾਂ ਨੇ ਵੀ ਦੁਆਰਾ ਜੀ ਇਹਦੇ ਉੱਤੇ ਸਵਾਲ ਉਠਾਏ. ਕਿਉਂ ਸਵਾਲ ਉਠਾਏ? ਕਿਉਂਕਿ ਪੈਗਾਸਸ ਜਸੂਸੀ ਮਾਮਲਾ ਸਿਰਫ ਆਮ ਲੋਕਾਂ, ਰਾਜਨੀਤਿਕ ਲੋਕਾਂ, ਪੱਤਰਕਾਰਾਂ ਨੂੰ ਹੀ ਘੇਰੇ ਚ ਨਹੀਂ ਸੀ ਲੈਂਦਾ, ਇਹਨੇ ਸੁਪਰੀਮ ਕੋਰਟ ਦੇ ਚੀਫ਼ ਜਸਟਿਸ ਨੂੰ ਵੀ ਆਪਣੇ ਘੇਰੇ ਚ ਲੈ ਲਿਆ, ਜਿਹਦੇ ਕਰਕੇ ਇਹ ਮਾਮਲਾ ਬਹੁਤ ਵੱਡਾ ਬਣ ਗਿਆ. ਇਸ ਮਾਮਲੇ ਦੀ ਸੁਣਵਾਈ ਕਰਦਿਆਂ 13 ਸਤੰਬਰ ਨੂੰ ਚੀਫ਼ ਜਸਟਿਸ ਸਾਹਿਬ ਵਾਲੀ ਬੈਂਚ, ਜਿਵੇਂ ਕੱਲ ਫੈਸਲਾ ਸੁਣਾਇਆ ਹੈ, ਇਸ ਬੈਂਚ ਨੇ 13 ਸਤੰਬਰ ਨੂੰ ਆਪਣਾ ਫੈਸਲਾ ਰਾਖਵਾਂ ਰੱਖ ਲਿਆ ਸੀ ਔਰ ਕਿਹਾ ਸੀ ਕਿ ਜਾਂ ਤਾਂ ਸਰਕਾਰ ਕੋਈ ਢੰਗ ਤਰੀਕਾ ਦੱਸੇ ਤੁਹਾਨੂੰ ਇਹਦੀ ਜਾਂਚ ਕਿਵੇਂ ਕਰੂਗੀ ਤੇ ਉਹਦਾ ਜਾਂ ਘੱਟੋ ਘੱਟ ਇਹ ਤਾਂ ਦੱਸੇ ਵੀ ਸਰਕਾਰ ਇਹਨੇ ਇਹ ਪੈਗਾਸਸ ਖਰੀਦਿਆ ਵਾ ਤੇ ਇਹਦੀ ਵਰਤੋਂ ਜਾਂ ਦੁਰਵਰਤੋਂ ਕੀਤੀ ਆ, ਇਹਦੇ ਬਾਰੇ ਮੂੰਹ ਤਾਂ ਖੋਲੇ ਤੇ ਜਦੋਂ ਇਹਦੇ ਉੱਤੇ ਸਰਕਾਰ ਉਹੀ ਆਨੇ ਬਹਾਨੇ ਉਹੀ ਇਹਨਾਂ ਦੇ ਜਿਹੜੇ ਸਰਕਾਰੀ ਵਕੀਲ ਜਿਹੜੇ ਸੋਲਿਸਟਰ ਜਨਰਲ ਇੱਕੋ ਹੀ ਗੱਲ ਲੈ ਕੇ, ਇਹ ਕੌਮੀ ਸੁਰੱਖਿਆ ਦਾ ਮੁੱਦਾ, ਇਹ ਕੌਮੀ ਸੁਰੱਖਿਆ ਦਾ ਮੁੱਦਾ, ਇਹਦੇ ਨਾਲ ਅੱਤਵਾਦੀਆਂ ਨੂੰ ਲਾਭ ਹੋ ਜੂ ਜੇ ਦੱਸਤਾ, ਇਹਦੇ ਨਾਲ ਗੁਆਂਢੀ ਮੁਲਕ ਨੂੰ ਆਏ ਹੋਜੂ, ਜਿਵੇਂ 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 ਕੈਪਟਨ ਅਮਰਿੰਦਰ ਸਿੰਘ ਕਹੀ ਜਾਂਦਾ ਅੱਤਵਾਦ ਮੁੜ ਕੇ ਉਭਰ ਰਿਹਾ, ਖਾਲਿਸਤਾਨ ਮੁੜ ਕੇ ਉਭਰ ਰਿਹਾ, ਪਾਦੋ ਭੜਥੂ ਬੀ ਐਸ ਐਫ ਨੂੰ ਇੱਥੇ ਤੱਕ ਲੈ ਆਓ, ਜਿਵੇਂ ਕੱਲੇ ਕੈਪਟਨ ਨੂੰ ਹੀ ਆਪਣੀ ਜਾਨ ਦਾ ਖਤਰਾ ਹੈ, ਜਿਹੜੇ ਬਿਲਕੁਲ ਸਰਹੱਦਾਂ ਤੇ ਬੈਠੇ ਨੇ ਉਹਨੂੰ ਪਹਿਲਾਂ ਕਦੇ ਖਤਰਾ ਹੀ ਨਹੀਂ ਹੋਇਆ. ਬਿਲਕੁਲ ਸਹਿ ਜੀ, ਤੁਹਾਡੇ ਇਹੀ ਗੱਲ ਵੀ ਜਿਵੇਂ ਤੁਸੀਂ ਕੱਲੇ ਕੌਮੀ ਸੁਰੱਖਿਆ ਦੇ ਗੋਗੇ ਲਾਈ ਜਾਓ ਹੋਰ ਕੁਛ ਕਰੋ ਹੀ ਨਾ, ਤੇ ਕੱਲ ਤਾਂ ਸੁਪਰੀਮ ਕੋਰਟ ਦੇ ਜੱਜਾਂ ਨੇ ਸਾਫ਼ ਕਹਿ ਦਿੱਤਾ
ਵੀ ਯਾਰ ਹਰ ਗੱਲ ਦੇ ਉੱਤੇ ਕੌਮੀ ਸੁਰੱਖਿਆ, ਕੌਮੀ ਸੁਰੱਖਿਆ ਦਾ ਗਾਣਾ ਗਾਉਣ ਨਾਲ ਤਾਂ ਤੁਹਾਨੂੰ ਫ੍ਰੀ ਪਾਸ ਥੋੜੀ ਮਿਲ ਜਾਣਾ ਵੀ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਪੁੱਛਣ ਵਾਲਾ ਵੀ ਹੈ। ਤੇ ਕੱਲ ਤਾਂ ਚੀਫ਼ ਜਸਟਿਸ ਸਾਹਿਬ ਨੇ ਇੱਕ ਧੱਕਿਆ ਵੀ ਕੌਮੀ ਸੁਰੱਖਿਆ ਦਾ ਹਊਆ ਨੀ ਦਿਖਾਇਆ, ਕੋਈ ਹਊਆ ਨੀ ਹੈ ਕੌਮੀ ਸੁਰੱਖਿਆ, ਜਿਹਦੇ ਕਰਕੇ ਅਦਾਲਤ ਨੂੰ ਸੰਗ ਲੱਗਣ ਲੱਗ ਜੂਗੀ। ਇਸ ਕਰਕੇ ਅਦਾਲਤ ਆਪਣਾ ਫੈਸਲਾ ਲਊਗੀ। ਔਰ ਕੱਲ ਬੜਾ ਠੋਕ ਵਜਾ ਕੇ ਇਹ ਫੈਸਲਾ ਲਿਆ। ਔਰ ਉਹਨਾਂ ਨੇ ਤਿੰਨ ਜਿਹੜੇ ਇੱਕ ਸਾਬਕਾ ਜੱਜ, ਮੈਂ ਕੱਲ ਦਿਨ ਭਰ ਕੋਸ਼ਿਸ਼ ਕਰਦਾ ਰਿਹਾ ਬਈ ਜੱਜ ਜਿਹੜੇ ਆਰ ਬੀ ਰਵਿੰਦਰਨ ਨੇ ਇਹ ਦੱਖਣ ਨਾਲ ਸੰਬੰਧ ਰੱਖਦੇ ਨੇ, ਖੁਦ ਚੀਫ਼ ਜਸਟਿਸ ਸਾਹਿਬ ਵੀ ਦੱਖਣ ਤੋਂ ਆਉਂਦੇ ਨੇ ਦੱਖਣੀ ਭਾਰਤ ਤੋਂ। ਮੈਂ ਕੱਲ ਕੋਸ਼ਿਸ਼ ਕਰਦਾ ਰਿਹਾ ਤਾਂ ਕਿ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਸਕਾਂ ਵੀ ਇਹ ਜਿਹੜੇ ਆਰਮੀ ਰਵਿੰਦਰਨ ਨੇ ਇਹਨਾਂ ਨੇ ਆਪਣੀ ਜ਼ਿੰਦਗੀ ਚ ਕਿਹੜੇ ਵੱਡੇ ਫੈਸਲੇ ਸੁਣਾਏ ਨੇ, ਹਾਈਕੋਰਟ ਦੇ ਜੱਜ ਹੁੰਦੇ ਆ ਜਾਂ ਸੁਪਰੀਮ ਕੋਰਟ ਦੇ ਜੱਜ ਹੁੰਦੇ ਆ, ਪਰ ਆਈ ਐਮ ਸੋਰੀ ਮੈਂ ਇਹਦੇ ਚ ਬਹੁਤੀ ਸਫਲਤਾ ਨਹੀਂ ਹਾਸਲ ਕਰ ਸਕਿਆ ਤੇ ਮੈਂ ਤੁਹਾਡੇ ਸਾਹਮਣੇ ਕੋਈ ਐਸਾ ਕੇਸ ਰੱਖਾਂ ਜਿਹੜਾ ਬਹੁਤ ਮਾਰਕੇ ਵਾਲਾ ਹੋਵੇ ਤੇ ਮੈਂ ਤੁਹਾਨੂੰ ਦੱਸਾਂ ਵੀ ਆਰਮੀ ਰਵਿੰਦਰਨ ਦਾ ਚੋਣ ਕਿਉਂ ਇਸ ਮਾਮਲੇ ਚ ਕੀਤੀ ਗਈ। ਅਲੋਕ ਜੋਸ਼ੀ ਔਖਾ ਹੋ ਜਾਂਦਾ ਇੱਕਦਮ, ਬੜੀ ਹਾਂ ਇੰਨੀ ਛੇਤੀ ਕਈ ਵਾਰੀ ਨਹੀਂ ਮਿਲਦਾ ਬਿਲਕੁਲ, ਕਿਉਂਕਿ ਦੁਪਹਿਰ ਤੱਕ ਤਾਂ ਇਹ ਫੈਸਲਾ ਨਹੀਂ ਸੀ ਆ ਸਕਿਆ। ਤੇ ਦੂਜਾ ਮੈਂ ਕੁਛ ਹੋਰ ਆਪਣੇ ਨਿੱਜੀ ਕਾਰਨਾਂ ਕਰਕੇ ਵੀ ਕੱਲ ਥੋੜਾ ਜਿਹਾ ਅਲਝਿਆ ਰਿਹਾ ਤੇ ਇੱਕ ਫਿਰ ਅੱਜ ਆਪਣੇ ਕੋਲੇ ਸਮਾਂ ਵੀ ਥੋੜਾ ਜਿਆਦਾ ਸੀ, ਅੱਜ ਆਪਾਂ ਖੁਦੋ ਕੁੰਡੀ ਥੋੜੀ ਜਿਆਦਾ ਖੇਡਣੀ ਹੈ, ਇਸ ਕਰਕੇ ਮੈਨੂੰ ਤਾਂ ਵੀ ਆਪਾਂ ਮੈਨੂੰ ਤਿਆਰੀ ਥੋੜੀ ਜਿਹੀ ਵੱਧ ਵੀ ਲੋੜ ਸੀ, ਤਾਂ ਕਰਕੇ ਮੈਂ ਸਵੇਰ ਦਾ ਵੀ ਉੱਠਿਆ ਸੀ ਤੇ ਅੱਜ ਨੀਂਦ ਨੇ ਵੀ ਚੰਗਾ ਘੇੜਾ ਪਾਇਆ, ਮੈਂ ਉੱਠਣ ਵੇਲੇ ਵੀ ਥੋੜਾ 10 ਮਿੰਟ ਲੇਟ ਹੋ ਗਿਆ। ਸੋ ਕੋਈ ਗੱਲ ਨੀ ਹੈ, ਪਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਚ ਇਹ ਜਿਹੜੇ ਮਾਹਰ ਪਾਏ ਗਏ ਨੇ ਕਮੇਟੀ ਚ ਇਹਨਾਂ ਬਾਰੇ। ਔਰ ਮੈਂ ਤੁਹਾਨੂੰ ਹੋਰ ਹੈਰਾਨੀ ਦੀ ਗੱਲ ਦੱਸਦਾ, ਵੀ ਜਦੋਂ ਪਿੱਛੇ ਕਿਸਾਨੀ ਘੋਲ ਦੇ ਉੱਤੇ ਇੱਕ ਕਮੇਟੀ ਬਣੀ ਸੀ ਨਾ, ਤਾਂ ਤੁਹਾਨੂੰ ਯਾਦ ਹੋਊਗਾ ਵੀ ਉਹ ਕਮੇਟੀ ਬਣੀ ਤੇ ਉਹਦੇ ਚ ਕੁਛ ਕਿਸਾਨ ਆਗੂਆਂ ਨੂੰ ਪਾਇਆ, ਕੁਛ ਹੋਰ ਮਾਹਰਾਂ ਨੂੰ ਪਾਇਆ ਤੇ ਇੱਕ ਪੰਜਾਬ ਦਾ ਜਿਹੜਾ ਕਿਸਾਨ ਆਗੂ ਪਾਇਆ ਸੀ ਤੇ ਉਹਦੇ ਉੱਤੇ ਜਦੋਂ ਪੂਟੂ ਮੈਂ ਹੋਈ ਤੇ ਅਸੀਂ ਉਹਨੂੰ ਅਸਤੀਫਾ ਦੇਣਾ ਪੈ ਗਿਆ। ਗੁਰਦਾਸਪੁਰ ਵਾਲਾ, ਗੁਰਦਾਸਪੁਰ ਰਹਿੰਦਾ ਚੰਡੀਗੜ੍ਹ ਅੱਜ ਕੱਲ, ਇੰਨੀ ਬੇਬਾਕੀ ਨਾਲ ਬੋਲਣਾ ਸੌਖਾ ਨੀ ਹੁੰਦਾ ਏਡੀ ਵੱਡੀ ਕੁਰਸੀ ਤੇ ਬੈਠ ਕੇ। ਕੱਲ ਉਹਨਾਂ ਨੇ ਸਾਫ ਕਿਹਾ ਬਈ 13 ਸਤੰਬਰ ਨੂੰ ਅਸੀਂ ਫੈਸਲਾ ਰਾਖਵਾ ਰੱਖਿਆ ਤੇ ਇਹਨੂੰ ਇਨਲਿਸਟ ਕਰਨ ਵਾਸਤੇ ਸਾਨੂੰ ਤਕਰੀਬਨ 40 ਦਿਨ ਖੋਜਣਾ ਪਿਆ, 40 ਦਿਨ ਲੱਗ ਗਏ ਸਾਨੂੰ ਇਹ ਫੈਸਲਾ ਲਿਖਦਿਆਂ ਤੇ ਸੁਣਾਉਂਦਿਆਂ, ਪਰ ਸਰਕਾਰ ਦਾ ਰਵੱਈਆ ਨਹੀਂ ਬਦਲਿਆ। ਉਹਨਾਂ ਨੇ ਦੇਖਿਆ ਸਰਕਾਰ ਨੇ ਆਪਣਾ ਰਵੱਈਆ ਨਹੀਂ ਬਦਲਿਆ, ਉਹ ਕਹਿੰਦੇ ਵੀ ਅਸੀਂ ਜਦੋਂ ਕੋਸ਼ਿਸ਼ ਕੀਤੀ ਵੀ ਕੁਛ ਮਾਹਰਾਂ ਦੀ ਕਮੇਟੀ ਬਣਾਉਣੀ ਆ ਤੇ ਅਸੀਂ ਕਹਿੰਦੇ ਕਈ ਮਾਹਰਾਂ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੁਪਰੀਮ ਕੋਰਟ ਦੇ ਉਹਨਾਂ ਨੂੰ ਸੰਪਰਕ ਕੀਤਾ, ਤਾਂ ਹੈਰਾਨੀ ਦੀ ਗੱਲ ਇਹ ਆ ਵੀ ਸਰਕਾਰ ਦਾ ਦਬਾਅ ਦੇਖੋ ਤੁਸੀਂ ਕਿੰਨਾ ਜ਼ਿਆਦਾ ਹੈ। ਕਈ ਮਾਹਰਾਂ ਨੇ ਤਾਂ ਨਿੱਜੀ ਸਮੱਸਿਆ ਦੱਸ ਕੇ ਪੱਲਾ ਝਾੜ ਲਿਆ ਵੀ ਨਹੀਂ ਵੀ ਅਸੀਂ ਕਈਆਂ ਨੇ ਇਹ ਕਹਿ ਕੇ ਵੀ ਸਾਡੇ ਹਿੱਤ ਟਕਰਾਉਂਦੇ ਨੇ ਕਿਉਂਕਿ ਉਹਨਾਂ ਨਾਲ ਸਰਕਾਰ ਦੇ ਵਿੱਚ ਕੋਈ ਅਹੁਦਿਆਂ ਦੇ ਮਾਣੇ ਹੋਏ ਨੇ ਤੇ ਉਹ ਇੱਥੋਂ ਸਾਫ਼ ਜਾਹਰ ਸੀ ਕਿ ਸਰਕਾਰ ਦਾ ਦਬਾਅ ਕਿੰਨਾ ਜ਼ਿਆਦਾ ਹੈ ਤੇ ਕੋਸ਼ਿਸ਼ ਤਾਂ ਮੈਨੂੰ ਲੱਗਦਾ ਜੱਜ ਅਦਾਲਤਾਂ ਦੇ ਉੱਤੇ ਵੀ ਕੀਤੀ ਹੋਊਗੀ ਇਹਨਾਂ ਨੇ ਦਬਾਅ ਪਾਉਣ ਦੀ, ਪਰ ਵੱਖਰੀ ਗੱਲ ਆ ਵੀ ਇਹ ਜੱਜ ਸਾਹਿਬਾਨ ਨੇ ਉਹਨਾਂ ਦਾ ਦਬਾਅ ਮੰਨਿਆ ਨੀ ਹੈ ਔਰ ਆਖਰ ਜਿਹੜੀ ਕਮੇਟੀ ਆ ਉਹਦਾ ਐਲਾਨ ਕਰ ਦਿੱਤਾ ਕਿ 3 ਮੈਂਬਰੀ ਕਮੇਟੀ ਤਾਂ ਮੇਨ ਆ ਤੇ ਇਹਦੇ ਚ ਕੁਛ ਹੋਰ ਮੈਂਬਰ ਜਿਹੜੇ ਪਾਏ ਗਏ ਨੇ ਉਹ ਆਪਣੇ ਆਪਣੇ ਵਿਸ਼ਿਆਂ ਦੇ ਮਾਹਰ ਨੇ ਤੇ ਉਹ ਇਹਦੇ ਉੱਤੇ ਤੁਹਾਡਾ ਵੀ 8 ਹਫ਼ਤਿਆਂ ਦੇ ਵਿੱਚ ਭਾਵ 2 ਮਹੀਨੇ ਦੇ ਅੰਦਰ ਅੰਦਰ ਇਹਦਾ ਉਹ ਅੰਤਰਿਮ ਰਿਪੋਰਟ ਜਿਹੜੀ ਆ ਉਹ ਅਦਾਲਤ ਦੇ ਸਾਹਮਣੇ ਰੱਖਣਗੇ ਤੇ ਉਸ ਤੋਂ ਬਾਅਦ ਅਦਾਲਤ ਅਗਲਾ ਫੈਸਲਾ ਲੈਣ ਬਾਰੇ ਸੋਚੂ, ਅਗਲਾ ਇਹਦਾ ਫਾਈਨਲ ਫੈਸਲਾ ਦਊਗੀ। ਹੁਣ ਜੇ ਆਪਾਂ ਥੋੜਾ ਜਿਹਾ ਮਗਰ ਚੱਲੀਏ ਆਖਿਰ ਤਜਸਸ ਮਾਮਲਾ ਹੈ ਕੀ ਹੈ, ਤੁਹਾਡੇ ਵੀ ਸਾਲ 2019 ਚ ਇਜ਼ਰਾਈਲੀ ਕੰਪਨੀ ਦਾ ਇੱਕ ਜਸੂਸੀ ਸਾਫਟਵੇਅਰ ਜਿਹੜਾ ਸੁਰੱਖਿਆ ਚ ਆਇਆ ਸੀ ਇਹਦਾ ਨਾਂ ਸੀ ਪੈਗਾਸਸ, ਤੇ ਪੈਗਾਸਸ ਦਾ ਮਤਲਬ ਹੈ ਉੱਡਣਾ ਘੋੜਾ ਜਿਹੜਾ ਸੰਗਮ, ਇੱਕ ਆਪਾਂ ਤਸੱਵਰ ਕਰਦੇ ਹਾਂ ਉਸ ਘੋੜੇ ਦੀ ਜਿਹਦੇ ਚਿੱਟੇ ਰੰਗ ਦਾ ਘੋੜਾ ਜਿਹੜਾ
बसा भी हुंदा सी वैसे तो कई बार अपने पी आर टी सी ते होर हुंदा ही पर एक होर बसा ते मैं देखे कई पी आर टी बसा भी घोड़ा पर ओ घोड़ा घोड़ा वा ए पंगा आला घोड़ा जी पंगा आला घोड़ा जी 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 ते भारत विच कई नामी पत्रकार उगिया हस्तियां दे कोना दी जसूसी दा दावा किया जा रहा सी। इजराइल दी साइबर सुरक्षा कंपनी NSO ने इन गठित किया। मैक्सिको तो लैके सऊदी अरब दी सरकार तक इसकी वरतों बारे सवाल अतीत दे विच पुछदे रहे ने। व्हाट्सएप की मालक फेसबुक जी उस कंपनी ने भी ए कई मुकदमे किए जिन्हों को अमरीका मुकदमे का भी जिक्र भारत सरकार ए साफ नीति कर रही भी उन्होंने एदी वरतों या दुरवरतों कदे की है या नहीं इन खरीदया भी है या नहीं पर जिहड़ी कंपनी है NSO ओह ए दावा कर दी है भी असी कदे सरकारी एजेंसी तो बिना होर किसे नूं वेचिया नहीं भाव जे वेचिया तो सरकारां नूं वेचिया तां इहदा मतलब है सरकारां दे उपर पैजा तसदी दुरवरतों के गंभीर अंजाम लगे ने जिन्हां तों भारत सरकार की बच नहीं सी। संत महाराज जी पैजा से असल च है की है ये कहिंदे कि जिहड़े बंदे दे फोन च वड़ जांदा जां वाड़ दित्ता जांदा उस बारे सारी जानकारी चोरी जसूसा वगों अपने मालक नूं पता रहिंदा। एंटीवायरस कंपनी एक्ट कैस्पर सिटाई इनक्रिप्टेड ऑडियो सुन इनक्रिप्टेड संदेहे पढ़ने की समर्था दिता फोन च बढ़ता किमें पहले तो कहते थे वरतोकार को लिंक आ जिमें कोई बंदा कोई थोड़ा फोन थानू नहीं पता हों कि बहाने लिंक भेज देंगे आप अक्सर ओनू कनैक्ट कर लें बस जो तुम ओनू कनैक्ट किया तो थोड़े फोन च बढ़ जाए पर हम मैं जानकारी ये आ गई एक ये बड़ी अचंभे वाली गल होगी ਹੁਣ ਕਲਿੱਕ ਕਰਨ ਦੀ ਵੀ ਲੋੜ ਨੀ ਰਹੀ ਹੁਣ ਉਹ ਸਿੱਧਾ ਹੀ ਵਰ ਜਾਂਦਾ ਤੂੰ ਕਲਿੱਕ ਕਰਨ ਵਾਲਾ ਜਿਹੜਾ ਸੀ ਨਾ ਉਹ ਚੱਕਤਾ ਵਿੱਚੋਂ ਹਾਂ ਤੂੰ ਕੌਣ ਮੈਂ ਖਾਮ ਤੇ ਜਦੋਂ ਸਾਫਟਵੇਅਰ ਇਹ ਤੁਹਾਡੇ ਫੋਨ ਦੇ ਵਿੱਚ ਆ ਗਿਆ ਤੇ ਹਮਲਾਵਰ ਵਿਅਕਤੀ ਦੇ ਫੋਨ ਤੱਕ ਪੂਰੀ ਪਹੁੰਚ ਹੋ ਜਾਂਦੀ ਆ ਤੇ ਹੁਣ ਜੇ ਬਹੁਤਾ ਆਪਣੇ ਕੋਲ ਸਮਾਂ ਆਪਾਂ ਨਹੀਂ ਇੱਥੇ ਖਰਾਬ ਕਰਨਾ ਪਰ ਫਿਰ ਵੀ ਮੈਂ ਤੁਹਾਨੂੰ ਇਹ ਦੱਸਦਾ ਵੀ ਪਹਿਲਾਂ ਤਾਂ ਕੰਮ ਕਿਵੇਂ ਕਰਦਾ ਕੈਨੇਡਾ ਦੀ ਰਿਸਰਚ ਲੈਬ ਆ ਸਿਟੀਜ਼ਨ ਲੈਬ ਉਹ ਕਹਿੰਦੀ ਹੈ ਵੀ ਜਦੋਂ ਇੱਕ ਵਾਰੀ ਇਹ ਸਥਾਪਿਤ ਹੋ ਜਾਂਦਾ ਪਜਟ ਤੇ ਪਾਸਵਰਡ ਤੁਹਾਡੀ ਕੰਟੈਕਟ ਲਿਸਟ ਜਿਹੜੇ ਤੁਹਾਡੇ ਨਾਮ ਵਿੱਚ ਉਹਦੇ ਫੋਨ ਦੇ ਵਿੱਚ ਸੇਵ ਕੀਤੇ ਹੁੰਦੇ ਨੇ ਕੈਲੰਡਰ ਇਵੈਂਟ ਤੁਸੀਂ ਕਿਤੇ ਜਾਣ ਆਉਣ ਬਾਰੇ ਆਪਦਾ ਉਹਦੇ ਚ ਕੋਈ ਕੈਲੰਡਰ ਦੇ ਵਿੱਚ ਕੋਈ ਇਵੈਂਟ ਨੋਟ ਕੀਤੇ ਹੋਏ ਟੈਕਸਟ ਸੁਨੇਹੇ ਤੇ ਜਿਹੜੀਆਂ ਮਸ਼ਹੂਰ ਆ ਜਿਹੜੀਆਂ ਮੈਸੇਜਿੰਗ ਕੰਪਨੀਆਂ ਨੇ ਜਿਵੇਂ ਐਪਲ ਸੋਰੀ ਵਟਸਐਪ ਹੋਈ ਫੇਸਬੁੱਕ ਹੋਈ ਮੈਸੇਂਜਰ ਹੋਈ ਹੁਣ ਸਿਗਨਲ ਆ ਗਈ ਆ ਕਈ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਕੰਪਨੀਆਂ ਮੈਸੇਜ ਕਰਨ ਵਾਲੀਆਂ ਜਾਂ ਕਾਲਾਂ ਕਰਨ ਵਾਲੀਆਂ ਉਹਨਾਂ ਦੀਆਂ ਕਾਲਾਂ ਉਹਨਾਂ ਦੇ ਮੈਸੇਜ ਪੜ੍ਹਨ ਤੇ ਕਾਲਾਂ ਨੂੰ ਸੁਣਨ ਤੱਕ ਦੀ ਸਮਰੱਥਾ ਇਹਦੇ ਕੋਲ ਹੈਗੀ ਆ ਜਦਕਿ ਉਹ ਦਾਅਵਾ ਇਹ ਕਰਦੇ ਨੇ ਵਟਸਐਪ ਵਾਲੇ ਤਾਂ ਇਹ ਕਹਿੰਦੇ ਸੀ ਪਹਿਲਾਂ ਬਈ ਕਿਸੇ ਵੱਲੋਂ ਮੈਂ ਤੁਹਾਨੂੰ ਕੋਈ ਮੈਸੇਜ ਕਰਦਿਆਂ ਤਾਂ ਜਿਹੜੀ ਵਟਸਐਪ ਕੰਪਨੀ ਆ ਉਹ ਵੀ ਸਾਡਾ ਮੈਸੇਜ ਨਹੀਂ ਸੀ ਪੜ੍ਹ ਸਕਦੀ ਤੁਹਾਡਾ ਜੀ ਜੇ ਮੈਂ ਤੁਹਾਨੂੰ ਕੋਈ ਮੈਸੇਜ ਕਰ ਗਿਆ ਪਰ ਹੁਣ ਵਟਸਐਪ ਕੰਪਨੀ ਦਾ ਛੱਡੋ ਹੁਣ ਸਰਕਾਰ ਹੀ ਪੜ੍ਹ ਲੈਂਦੀ ਹੈ ਇਹਦੇ ਨਾਲ ਸੋ ਇਸ ਕਰਕੇ ਇਹ ਮਤਲਬ ਹੈ ਬੜਾ ਖਤਰਨਾਕ ਤੇ ਗੰਭੀਰ ਮਾਮਲਾ ਸੀ ਸਾਫਟਵੇਅਰ ਸ਼ਿਕਾਰ ਦੀ ਈਮੇਲ SMS ਲੋਕੇਸ਼ਨ ਨੈਟਵਰਕ ਦੇ ਵੇਰਵੇ ਉਪਕਰਨ ਦੀਆਂ ਸੈਟਿੰਗਾਂ ਇੰਟਰਨੈਟ ਹਿਸਟਰੀ ਉਹ ਵੀ ਜਿਹੜੀ ਆ ਉਹ ਆਪਣੇ ਹੱਥਾਂ ਨੂੰ ਇਹ ਸਾਫਟਵੇਅਰ ਭੇਜ ਦਿੰਦਾ ਸੀ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਬਈ ਇਹ ਜਿਹੜਾ ਸਾਫਟਵੇਅਰ ਆ ਇਹ ਆਤਮਘਾਤੀ ਵੀ ਆ ਜਦੋਂ ਉਹਨੂੰ ਐ ਸ਼ੱਕ ਵੱਲੋਂ ਕਿਸੇ ਗਲਤ ਫੋਨ ਚ ਜਾ ਵੜਿਆ ਜਾਂ ਉਹਨੂੰ ਐ ਪਤਾ ਫੋਨ ਵਰਤਣ ਵਾਲੇ ਇਹ ਪਤਾ ਲੱਗ ਜਾਵੇ ਵੀ ਮੇਰੇ ਵਾਲੇ ਚ ਪੈਗਾਸਸ ਆ ਵੜਿਆ ਤੇ ਪੈਗਾਸਸ ਨੂੰ ਇਸ ਗੱਲ ਦਾ ਸ਼ੱਕ ਪੈ ਜੇ ਬਈ ਹੁਣ ਮੇਰੀ ਜਾਂਚ ਹੋ ਸਕਦੀ ਆ ਉਹ ਖੁਦ ਹੀ ਖਤਮ ਹੋ ਜਾਂਦਾ
ਉਹ ਆਪਣੇ ਆਪ ਨੂੰ ਆਤਮ ਹੱਤਿਆ ਕਰ ਲੈਂਦੇ ਇਹ ਇੱਥੋਂ ਤੱਕ ਇਹਦੇ ਚ ਇੰਤਜ਼ਾਮ ਤੇ ਹੈਰਾਨੀ ਦੀ ਗੱਲ ਇਹ ਵੀ ਬੈਟਰੀ ਦੀ ਬਹੁਤ ਘੱਟ ਵਰਤੋਂ ਕਰ ਇੰਟਰਨੈਟ ਦੀ ਵਰਤੋਂ ਬਹੁਤ ਘੱਟ ਕਰ ਤਾਂ ਕਿ ਕਿਸੇ ਵੀ ਜਿਹੜਾ ਉਹਦਾ ਸ਼ਿਕਾਰ ਬਣ ਗਿਆ ਉਹਨੂੰ ਕਿਤੇ ਸ਼ੱਕ ਨਾ ਪਵੇ ਵੀ ਮੇਰੇ ਫੋਨ ਚ ਕੋਈ ਗੜਬੜ ਆ ਤੇ ਇਹ ਵੀ ਦਾਵਾ ਕੀਤਾ ਵਾ ਵੀ ਇਹ ਸਾਫਟਵੇਅਰ ਬਲੈਕਬੇਰੀ ਆਈਫੋਨ ਐਂਡਰਾਇਡ ਸਿੰਬੀਅਨ ਉਹਨਾਂ ਤੇ ਵੀ ਕੰਮ ਕਰਦਾ ਤਕਨੀਕੀ ਤੌਰ ਤੇ ਪੈਗਾਸਸ ਜਿਹੜਾ ਵਾ ਕਿਸੇ ਵਿਅਕਤੀ ਦੇ ਫੋਨ ਚ ਕਿਸੇ ਵੀ ਵਿਅਕਤੀ ਦੇ ਫੋਨ ਭੇਜਿਆ ਜਾ ਸਕਦਾ ਉਹਨਾਂ ਦੀ ਕੱਲ ਵਾਲੇ ਅਦਾਲਤੀ ਫੈਸਲੇ ਤੋਂ ਬਾਅਦ ਰਾਹੁਲ ਗਾਂਧੀ ਨੇ ਕਿਹਾ ਵੀ ਅਸੀਂ ਪਹਿਲਾਂ ਵੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਦੇ ਉੱਤੇ ਰੌਲਾ ਪਾਉਂਦੇ ਰਹੇ ਹਾਂ ਤੇ ਹੁਣ ਵੀ ਇਹਨੂੰ ਅਸੀਂ ਬੰਦ ਨਹੀਂ ਕਰਾਂਗੇ ਇਹ ਅਸੀਂ ਪਾਰਲੀਮੈਂਟ ਦੇ ਪਲੇਟਫਾਰਮ ਦੇ ਉੱਤੇ ਮਾਮਲਾ ਫੇਰ ਚੁੱਕਾਂਗੇ ਤੇ ਜਦਕਿ ਜਿਹੜੇ ਪ੍ਰਸਿੱਧ ਵਕੀਲ ਪ੍ਰਸ਼ਾਂਤ ਭੂਸ਼ਣ ਆ ਉਹਨਾਂ ਨੇ ਅਦਾਲਤੀ ਫੈਸਲੇ ਦਾ ਖੁੱਲ ਕੇ ਸਵਾਗਤ ਕੀਤਾ ਟਵਾੜਾ ਜੀ ਤੇ ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਚ ਇਹ ਜਿਹੜੀ ਟੀਮ ਹੈ ਜਿਹੜੀ ਬਣਾਈ ਸਾਹਿਬ ਵੀ ਜਿਹੜੀ ਇਹ ਤਿੰਨ ਮੈਂਬਰੀ ਪੁਰਾਣੇ ਜੱਜਾਂ ਦੀ ਟੀਮ ਬਣਾਈ ਹੈ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿੰਨਾ ਸਮਾਂ ਦਿੱਤਾ ਤੁਹਾਨੂੰ ਦੱਸਿਆ ਵੀ 8 ਹਫ਼ਤੇ 2 ਮਹੀਨੇ 2 ਮਹੀਨੇ ਹਾਂ ਉਹੀ ਮੈਂ ਪੁੱਛਣਾ ਚਾਹੁੰਦਾ ਸੀ ਵੀ ਉਹਦੇ ਵਿੱਚ ਵੀ ਜਿਹੜੇ ਨੇ ਹਾਂਜੀ ਤੇ ਕਿਉਂਕਿ ਉਹੀ ਮੈਂ ਚਾਹੁੰਦਾ ਸੀ ਕਿੰਨਾ ਸਮਾਂ ਦਿੱਤਾ ਹਾਂਜੀ ਹਾਂਜੀ ਤੁਹਾਡੇ ਵੀ ਭਾਵੇਂ ਉਹ ਫਾਈਨਲ ਰਿਪੋਰਟ ਨੂੰ ਸਮਾਂ ਜ਼ਿਆਦਾ ਲੈ ਲੈਣ ਉਹਨਾਂ ਨੂੰ ਹੋਰ ਸਮਾਂ ਦਿੱਤਾ ਜਾ ਸਕਦਾ ਪਰ ਉਹਨਾਂ ਨੂੰ ਮੁੱਢਲੀ ਰਿਪੋਰਟ ਜਿਹੜੀ ਆ ਵੀ ਕੀ ਵਾਕਈ ਇਹਦੀ ਵਰਤੋਂ ਹੋਈ ਆ ਦੁਰਵਰਤੋਂ ਹੋਈ ਆ ਕਿੰਨੇ ਲੋਕ ਪੰਜ ਮੈਂਬਰੀ ਕਮੇਟੀ ਉਹਨਾਂ ਨੇ ਬਣਾਈ ਆ ਨਾ ਇਹ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਆ ਇਹ ਜਿਹੜੇ ਤਿੰਨ ਮੈਂਬਰਾਂ ਦਾ ਮੈਂ ਤੁਹਾਨੂੰ ਨਾਂ ਦੱਸਿਆ ਇਹਨਾਂ ਦੇ ਵਿੱਚ ਇੱਕ ਤਾਂ ਜੱਜ ਨੇ ਰਵਿੰਦਰਨ ਸਾਹਿਬ ਤੇ ਦੋ ਐਕਸਪਰਟ ਨੇ ਤੇ ਇਸ ਤੋਂ ਬਿਨਾਂ ਹੋਰ ਵੀ ਕਮੇਟੀ ਦੇ ਮੈਂਬਰ ਬਣਾਏ ਗਏ ਨੇ ਜਿਨ੍ਹਾਂ ਦੀ ਲਿਸਟ ਦੇਰ ਸ਼ਾਮ ਜਾਰੀ ਕਰ ਸਾਬਕਾ ਪੀਐਸ ਅਧਿਕਾਰੀ ਨੇ ਜਿਹਦੇ ਵਿੱਚ ਅਲੋਕ ਜੋਸ਼ੀ ਵਗੈਰਾ ਤਿੰਨ ਤਕਨੀਕੀ ਉਹਦੇ ਵਿੱਚ ਤੇ ਕੁਛ ਯੂਨੀਵਰਸਿਟੀਆਂ ਦੇ ਜਿਹੜੇ ਤਕਨੀਕੀ ਮਾਹਰ ਨੇ ਜਿਹੜੇ ਇਹਨਾਂ ਵਿਸ਼ਿਆਂ ਦੇ ਉੱਤੇ ਪ੍ਰੋਫੈਸਰ ਨੇ ਹੈਡ ਆਫ਼ ਦੀ ਡਿਪਾਰਟਮੈਂਟ ਰਹਿ ਚੁੱਕੇ ਨੇ ਉਹਨਾਂ ਨੂੰ ਵੀ ਸ਼ਾਮਲ ਕੀਤਾ ਗਿਆ ਜੀ ਤੁਹਾਡੇ ਜੀ ਬਿਲਕੁਲ ਸਹੀ ਗੱਲ ਹੈ ਪਰ ਜੇ ਰੱਬ ਕਰੇ ਏਦਾਂ ਦੇ ਫੈਸਲੇ ਸੁਪਰੀਮ ਕੋਰਟ ਵੱਲੋਂ ਜਾਂ ਜਿਹੜੀਆਂ ਕਮੇਟੀਆਂ ਇਹ ਬਣਦੀਆਂ ਨੇ ਇਹਨਾਂ ਦੇ ਵੱਲੋਂ ਲੋਕ ਪੱਖੀ ਇਹ ਫੈਸਲੇ ਆਉਣ ਤਾਂ ਬੜੀ ਆਸ ਵੱਜਦੀ ਹੈ ਤੇ ਬੜਾ ਇਸ ਗੱਲ ਦਾ ਖੁਸ਼ੀ ਵੀ ਹੁੰਦੀ ਹੈ ਵੀ ਸਾਡਾ ਜਿਹੜਾ ਡੈਮੋਕਰੇਟਿਕ ਸਿਸਟਮ ਹੈ ਉਹਦੇ ਚ ਇੱਕ ਭਰੋਸਾ ਵੱਜਦਾ ਗਿੱਲ ਸਾਹਿਬ ਹੋਣਾ ਵੀ ਏਦਾਂ ਹੀ ਚਾਹੀਦਾ ਤੇ ਗਿੱਲ ਸਾਹਿਬ ਇਹਦੇ ਨਾਲ ਹੀ ਜਿਹੜੀ ਆਪਾਂ ਅਗਲੀ ਗੱਲ ਕਰ ਲਈਏ ਉਹ ਬੰਗਲਾਦੇਸ਼ ਦੇ ਨਾਲ ਜੁੜੀ ਹੈ ਦੁਰਗਾ ਪੂਜਾ ਮੌਕੇ ਹਿੰਸਾ ਵਿਰੁੱਧ ਵਿਸ਼ਵ ਹਿੰਦੂ ਪਰਿਸ਼ਦ ਦੀ ਤ੍ਰਿਪੁਰਾ ਰੈਲੀ ਦੌਰਾਨ ਮਸਜਿਦ ਦੇ ਵਿਚ ਭੰਨ ਤੋੜ ਤੇ ਦੁਕਾਨਾਂ ਨੂੰ ਅੱਗ ਲਾਈ ਹੈ ਕਿਹਨੇ ਲਾਈ ਆ ਵਿਸ਼ਵ ਹਿੰਦੂ ਪਰਿਸ਼ਦ ਦੇ ਜੀ ਤਾਂ ਆਪ ਹੀ ਪੜਤੀ ਲਾਈ ਉਹ ਵਿਸ਼ਵ ਹਿੰਦੂ ਪਰਿਸ਼ਦ ਦੇਖੋ ਹੈਰਾਨੀ ਦੇਖੋ ਤੁਸੀਂ ਤੁਹਾਡਾ ਜੀ ਬਈ ਮਤਲਬ ਬਈ ਬੰਗਲਾਦੇਸ਼ ਦੇ ਵਿਚ ਹਿੰਸਾ ਹੋਈ ਆ ਉਹਦੇ ਖਿਲਾਫ਼ ਵਿਰੋਧ ਪ੍ਰਦਰਸ਼ਨ ਹੁੰਦਾ ਤੇ ਵਿਰੋਧ ਪ੍ਰਦਰਸ਼ਨ ਕਹਿਣਾ ਤਾਂ ਇਹ ਚਾਹੁੰਦੇ ਨੇ ਕਿ ਦੇਖੋ ਜੀ ਬੰਗਲਾਦੇਸ਼ ਦੇ ਵਿੱਚ ਲੋਕਾਂ ਦੀਆਂ ਸਾਡੇ ਧਾਰਮਿਕ ਭਾਵਨਾਵਾਂ ਨੂੰ ਫੇਸ ਪਟਾਈ ਆ ਸਾਡੇ ਮੰਦਰਾਂ ਦੀ ਭੰਨ ਤੋੜ ਕੀਤੀ ਆ ਉੱਥੇ ਲੋਕ 8 ਲੋਕ ਮਾਰੇ ਗਏ ਨੇ ਕਰਨਾ ਤਾਂ ਅਸੀਂ ਉਹਦੇ ਖਿਲਾਫ਼ ਰੋਸ ਪ੍ਰਦਰਸ਼ਨ ਤੇ ਕੰਮ ਇੱਥੇ ਹੋ ਸਕਦਾ ਇੱਥੇ ਵੀ ਹਿੰਸਾ ਕਰਦੀ ਹਿੰਸਾ ਦੇ ਵਿਰੋਧ ਦੇ ਵਿੱਚ ਹਿੰਸਾ ਇਹ ਬੜੀ ਹੈਰਾਨੀ ਦੀ ਗੱਲ ਆ ਬਿਲਕੁਲ ਵਿਸ਼ਵ ਹਿੰਦੂ ਪਰਿਸ਼ਦ ਨੇ ਤ੍ਰਿਪੁਰਾ ਦੇ ਵਿੱਚ ਦੁਆਰਾ ਜੀ ਪਰਸੋਂ ਇੱਕ ਵਿਰੋਧ ਪ੍ਰਦਰਸ਼ਨ ਰੈਲੀ ਕਹਿ ਲੋ ਕੀਤੀ ਸੀ ਉੱਤਰੀ ਤ੍ਰਿਪੁਰਾ ਦੇ ਪਾਣੀ ਸਾਗਰ ਤਹਿਸੀਲ ਦੇ ਰੇਵਾ ਬਾਜ਼ਾਰ ਦੇ ਵਿੱਚ ਰੈਲੀ ਦੌਰਾਨ ਤਿੰਨ ਮੁਸਲਿਮ ਘਰਾਂ ਨੂੰ ਤੇ ਕਈ ਦੁਕਾਨਾਂ ਨੂੰ ਫੂਕ ਦਿੱਤਾ ਤੇ ਇੱਕ ਮਸਜਿਦ ਦੇ ਵਿੱਚ ਵੀ ਭੰਨ ਤੋੜ ਕੀਤੀ ਹੈ ਪੁਲਿਸ ਨੇ ਕੇਸ ਵੀ ਦਰਜ ਕਰ ਲਿਆ ਤੇ ਹੁਣ ਪਤਾ ਲੱਗਿਆ ਵੀ ਨਾਜ਼ੁਕ ਥਾਵਾਂ ਉੱਪਰ ਸੁਰੱਖਿਆ ਬਲਾਂ ਨੂੰ ਵੀ ਤੈਨਾਤ ਕੀਤਾ ਗਿਆ ਐਸ ਪੀ ਭਾਲੂਪਾੜਾ ਚੱਕਰਵਰਤੀ ਨੇ ਦੱਸਿਆ ਬਈ ਮੁਸਲਮਾਨ ਪਰਿਵਾਰਾਂ ਦੇ ਤਿੰਨ ਘਰਾਂ ਤੇ ਕੁਝ ਦੁਕਾਨਾਂ ਨੂੰ ਹੁੱਲੜ ਬਾਜ਼ਾਂ ਨੇ ਅੱਗ ਲਾਈ ਹੈ ਚਮਤਿਲਾ ਦੀ ਮਸਜਿਦ ਉੱਪਰ ਪੱਥਰਬਾਜ਼ੀ ਕੀਤੀ ਚਮਤਿਲਾ ਇਲਾਕੇ ਦਾ ਨਾਂ ਹੈ ਤੁਹਾਡਾ ਜੀ ਉੱਥੇ ਜਿਹੜੀ ਮਸਜਿਦ ਸੀ ਉਹਦੇ ਉੱਤੇ ਪੱਥਰਬਾਜ਼ੀ ਕੀਤੀ ਆ ਜਿਹਦੇ ਚ ਉਹਦੇ ਦਰਵਾਜ਼ਿਆਂ ਨੂੰ ਤੇ ਅੰਦਰ ਵੀ ਕੁਝ ਨੁਕਸਾਨ ਜਿਹੜਾ ਉਹ ਪਹੁੰਚਾਇਆ ਗਿਆ ਪੁਲਿਸ ਦੇ ਅਫਸਰਾਂ ਨੇ ਦੱਸਿਆ ਵੀ ਰੈਲੀ ਚ 3500 ਦੇ ਕਰੀਬ ਲੋਕਾਂ ਨੇ ਹਿੱਸਾ ਲਿਆ ਤੇ ਬਜਰੰਗ ਦਲ ਦੇ ਨੇਤਾ ਨਾਰਾਇਣ ਦਾਸ ਨੇ ਖੁਦ ਦੀ ਪੁਸ਼ਟੀ ਕੀਤੀ ਆ ਵੀ ਹਾਂ ਅਸੀਂ ਜਦੋਂ ਪ੍ਰਦਰਸ਼ਨ ਕੀਤਾ ਹਿੰਸਾ ਹੋਈ ਆ
ਪਰ ਉਹਨੇ ਇਹਦਾ ਭਾਂਡਾ ਵੀ ਕੁਛ ਮੁਸਲਮਾਨ ਨੌਜਵਾਨਾਂ ਨੇ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਆ, ਜਿਹੜੀ ਕਿ ਕੋਰਾ ਝੂਠ ਹੈ। ਸੋਨਾ ਜੀ, ਇਹ ਨਰਾਇਣ ਦਾਸ ਕਹਿੰਦੇ ਬਈ ਕੁਛ ਨੌਜਵਾਨ ਮਸਜਿਦ ਮੂਹਰੇ ਖੜ ਕੇ ਗਾਲਾਂ ਕੱਢਦੇ ਸੀ ਤੇ ਹਥਿਆਰਾਂ ਨਾਲ ਉਹ ਲੈ ਸੀਗੇ ਤੇ ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਉਂਦੇ ਸੀ। ਪਰ ਤੁਸੀਂ ਮੰਨ ਸਕਦੇ ਹੋ ਇਹਨਾਂ ਬਈ ਜਿੱਥੇ ਘੱਟ ਗਿਣਤੀ ਚ ਹੋਣ ਹਿੰਦੂ ਉਹ ਤਾਂ ਬੇਚਾਰੇ ਸੋਰੀ ਮੁਸਲਮਾਨ ਉਹ ਤਾਂ ਹਰ ਹਰ ਕਰਕੇ ਅੱਲਾ ਅੱਲਾ ਕਰਕੇ ਦਿਨ ਕੱਟ ਰਹੇ ਨੇ ਤੇ ਤੁਸੀਂ ਕਹਿੰਦੇ ਹੋ ਵੀ ਜਦੋਂ 3500 ਬੰਦਾ ਹੋਵੇ ਮੂਹਰੇ ਤੇ ਪੰਜ ਜਾਣੇ ਉੱਥੇ ਖੜ ਕੇ ਨਾਰੇ ਲਾਉਣ ਲੱਗ ਜਾਣ, ਇਹ ਗੱਲ ਜੱਟਦੀ ਹੈ? ਕਿਸੇ ਦੇ ਗੱਲ ਤੋਂ ਥੱਲੇ ਉੱਪਰ ਜੂ ਵੀ ਕਿੰਨਾ ਵੱਡਾ ਝੂਠ ਹੈ। ਉਹ ਕਹਿੰਦੇ ਵੀ ਉਹ ਨੌਜਵਾਨ ਮਸਜਿਦ ਦੇ ਮੂਹਰੇ ਖੜੇ ਗਾਲਾਂ ਕੱਢਦੇ ਸੀ, ਹਥਿਆਰਾਂ ਨਾਲ ਲੈਸ ਸੀ, ਪਾਕਿਸਤਾਨ ਜਿੰਦਾਬਾਦ ਦੇ ਨਾਰੇ ਲਾਉਂਦੇ ਸੀ, ਪਰ ਪੁਲਿਸ ਨੇ ਅਜਿਹੀ ਕਿਸੇ ਗੱਲ ਦੀ ਪੁਸ਼ਟੀ ਨਹੀਂ। ਮੁਸਲਮਾਨਾਂ ਦੀ ਇੱਕ ਜਥੇਬੰਦੀ ਨੂੰ ਤਾਂ ਸਗੋਂ ਇੱਥੋਂ ਤੱਕ ਕਿਹਾ ਮੰਗ ਪੱਤਰ ਦੇ ਕੇ ਮੁੱਖ ਮੰਤਰੀ ਨੂੰ ਬਈ ਉਹਨਾਂ ਨੇ ਤਾਂ ਅਜਿਹੀ ਕਾਰਵਾਈ ਦਾ ਪਹਿਲਾਂ ਹੀ ਚੱਕ ਪ੍ਰਗਟ ਕੀਤਾ ਸੀ। ਉਹਨਾਂ ਨੇ ਤਾਂ 3 ਦਿਨ ਪਹਿਲਾਂ ਹੀ ਮੁੱਖ ਮੰਤਰੀ ਨੂੰ ਮੰਗ ਪੱਤਰ ਦੇ ਕੇ ਕਿਹਾ ਸੀ ਵੀ ਸਾਨੂੰ ਜੋ ਸੂਚਨਾਵਾਂ ਮਿਲ ਰਹੀਆਂ ਨੇ ਉਹਦੇ ਮੁਤਾਬਕ ਇੱਥੇ ਮੁਸਲਮਾਨਾਂ ਦੇ ਉੱਤੇ ਹਮਲੇ ਹੋ ਸਕਦੇ ਨੇ, ਸਾਡੀਆਂ ਮਸਜਿਦਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ, ਸਾਡੇ ਘਰਾਂ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਸੇ ਨੇ ਕੋਈ ਤਵੱਜੋ ਨਹੀਂ ਦਿੱਤੀ। ਤੇ ਉਧਰ ਸੀਪੀਐਮ ਦੇ ਉੱਥੇ ਪਹਿਲਾਂ ਸੀਪੀਐਮ ਦਾ ਰਾਜ ਰਿਹਾ ਟਵਾੜਾ ਜੀ, ਸੀਪੀਐਮ ਦੇ ਨੇਤਾਵਾਂ ਨੇ ਇਸ ਮਾਮਲੇ ਦੇ ਉੱਪਰ ਭਾਜਪਾ ਦੇ ਉੱਤੇ ਦੋਸ਼ ਲਾਇਆ ਵੀ ਉਹਨਾਂ ਨੇ ਜਾਣ ਬੁੱਝ ਕੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ, ਤੇ ਜਦਕਿ ਭਾਜਪਾ ਵਾਲੇ ਇਸ ਗੱਲ ਤੋਂ ਇਨਕਾਰ ਕਰੀ ਜਾਂਦੇ ਨੇ। ਪਰ ਇਹ ਗੱਲ ਕਿਸੇ ਨੂੰ ਭੁੱਲੀ ਨਹੀਂ ਹੋਈ ਬਈ ਆਰਐਸਐਸ ਹੋਵੇ, ਬਜਰੰਗ ਦਲ ਹੋਵੇ, ਭਾਜਪਾ ਹੋਵੇ, ਹੈ ਇਹ ਸਾਰੇ ਆਰਐਸਐਸ ਦੇ ਮਗਨ ਬੱਚੇ। ਸੋ ਇਸ ਕਰਕੇ ਇਹਦੇ ਬਾਰੇ ਕਿਸੇ ਨੂੰ ਕੋਈ ਭੁਲੇਖਾ ਰਹਿਣਾ ਨਹੀਂ ਚਾਹੀਦਾ। ਤੇ ਇਹ ਜਿਹੜਾ ਹਿੰਸਾ ਦੇ ਬਦਲੇ ਚ ਹਿੰਸਾ ਕਰਨੀ, ਇਹ ਜਿਹੜੇ ਸਰਹੱਦੀ ਸੂਬੇ ਨੇ ਜਿਹੜੇ ਬੰਗਲਾਦੇਸ਼ ਵਾਲੇ ਪਾਸੇ ਨਾਲ ਲੱਗਦੇ, ਕਹਿੰਦੇ ਵੀ ਤ੍ਰਿਪੁਰਾ ਤੋਂ ਬੰਗਲਾਦੇਸ਼ ਦਾ ਬਾਰਡਰ ਬਿਲਕੁਲ ਨਾਲ ਲੱਗਦਾ ਤੇ ਉੱਥੇ ਰਾਮ ਨਾਲ ਤੁਸੀਂ ਜਾ ਸਕਦੇ, ਅਸੀਂ ਖੁਦ ਉੱਥੇ ਗਏ ਹਾਂ ਤੇ ਉੱਥੇ ਕੋਈ ਬਹੁਤੀ ਰੋਕ ਟੋਕ ਵੀ ਹੈਗੀ। ਸ਼ਾਮ ਨੂੰ ਤੇ ਸਵੇਰੇ ਉੱਥੇ ਇੰਨੀ ਭੀੜ ਹੁੰਦੀ ਆ ਵੀ ਭਾਰਤ ਵਾਲੇ ਪਾਸਿਓ ਦਿਹਾੜੀ ਦੱਪਾ ਕਰਨ ਲੋਕ ਬੰਗਲਾਦੇਸ਼ ਵਾਲੇ ਪਾਸੇ ਚਲੇ ਜਾਂਦੇ ਨੇ ਸਾਈਕਲ ਉੱਥੇ ਖੜਾ ਕਰਕੇ ਤੇ ਉਧਰੋਂ ਇੱਧਰ ਆ ਜਾਂਦੇ ਨੇ ਤੇ ਉੱਥੇ ਸ਼ਾਮ ਨੂੰ ਤੇ ਸਵੇਰੇ ਬਹੁਤ ਰਸ਼ ਹੁੰਦਾ। ਹਾਂ, 1997 ਦੇ ਵਿੱਚ ਅਸੀਂ ਉੱਥੇ ਗਏ ਸੀ, ਹੁਣ ਤਾਂ ਚਲੋ ਹਾਲਾਤ ਹੋਰ ਨੇ, 1997 ਚ ਗਏ ਸੀ, ਮੇਰਾ ਬੇਟਾ ਉਦੋਂ 10 ਸਾਲ ਦਾ ਸੀ ਤੇ ਜਦੋਂ ਅਸੀਂ ਉੱਥੇ ਗਏ ਤਾਂ ਅਸੀਂ ਥੋੜਾ ਲੇਟ ਹੋ ਗਏ, ਉਹ ਜਿਹੜੀ ਸੈਰੇਮਨੀ ਹੁੰਦੀ ਆ ਉਹ ਅਸੀਂ ਦੇਖ ਨਹੀਂ ਸੀ ਸਕੇ ਜਿਹੜੀ ਬਾਰਡਰ ਦੇ ਉੱਤੇ, ਤਾਂ ਮੇਰੇ ਬੇਟੇ ਨੂੰ ਬੱਚਾ ਸੀ 10 ਸਾਲ ਦਾ, ਉਹਨੇ ਜਿੱਦ ਕੀਤੀ, ਅਸੀਂ ਉਹਨੂੰ ਜੋ ਦੱਸਿਆ ਗਿਆ ਉਹਦੇ ਸਾਹਮਣੇ ਉਹਦੀ ਲਕੀਰ ਆ ਨਾ, ਇਦੂ ਬਾਅਦ ਦੂਜਾ ਦੇਸ਼ ਸ਼ੁਰੂ ਹੋ ਜਾਂਦਾ ਤੇ ਉਹ ਜਵਾਕਾਂ ਨੂੰ ਜਿੱਦ ਕਰਨ ਲੱਗ ਗਿਆ, ਕਹਿੰਦਾ ਮੈਂ ਵੀ ਦੂਜੇ ਦੇਸ਼ ਚ ਜਾ ਕੇ ਆਉਣਾ। ਉਹ ਜਦੋਂ ਜਿੱਦ ਕਰਦਾ ਸੀ ਉਹਨੂੰ ਸਮਝਾਇਆ ਵੀ ਇੱਥੇ ਆਏ ਨੀ ਜਾ ਸਕਦੇ, ਪਰ ਜਿਹੜੇ ਉੱਥੇ BSF ਦੇ ਤੇ ਬੰਗਲਾਦੇਸ਼ ਦੀ ਸਿਕਿਉਰਿਟੀ ਫੋਰਸ ਦੇ ਅਫਸਰ ਸੀ ਉਹਨਾਂ ਨੇ ਕਿਹਾ ਕੋਈ ਗੱਲ ਨੀ ਬੱਚੇ ਨੂੰ ਘੂਰੋ ਨਾ, ਲਿਆਓ ਅਸੀਂ ਇਹਨੂੰ ਬਿਠਾ ਦੇਣ, ਤੇ ਗੋਰਕੀ ਨੂੰ ਉਹ ਕਰਕੇ ਬਾਹੋ ਉਹ ਦੂਜੇ ਪਾਸੇ ਲੈ ਗਏ ਤੇ ਉਧਰ ਗੇੜਾ ਦੇ ਕੇ ਉਹ ਬੁੜਿਆ ਆ ਤੇ ਮੈਂ ਉਹਨੂੰ ਹੱਥਣ ਲੱਗ ਗਿਆ, ਮੈਂ ਦੇਖ ਲਾ ਬਿਨਾਂ ਪਾਸ ਤੋਂ ਅਸੀਂ ਦੂਜੇ ਦੇਸ਼ ਦੀ ਸੈਰ ਕਰ ਲਈ। ਸੋ ਕਿਸੇ ਵੇਲੇ ਉੱਥੇ ਬੜਾ ਚੰਗਾ ਮਾਹੌਲ ਸੀ, ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਕਰਤੇ ਨੇ ਦੋਨੋਂ ਦੇਸ਼ਾਂ ਦੇ ਜਿਹੜੇ ਸਰਹੱਦੀ ਇਲਾਕੇ ਨੇ ਤੁਹਾਡਾ ਵੀ ਉੱਥੇ ਘੱਟ ਗਿਣਤੀਆਂ, ਸਾਡੇ ਵਾਲੇ ਪਾਸੇ ਮੁਸਲਮਾਨ ਤੇ ਬੰਗਲਾਦੇਸ਼ ਵਾਲੇ ਪਾਸੇ ਹਿੰਦੂ ਜਿਹੜੇ ਨੇ, ਉਹਨਾਂ ਦੀ ਜਾਨ ਭੜਕੀ ਚ ਉਹ ਵਿਚਾਰੇ ਉਧਰ ਅੱਲਾ ਅੱਲਾ ਕਰਦੇ ਨੇ ਤੇ ਇੱਧਰ ਉਹ ਰਾਮ ਰਾਮ ਕਰਕੇ ਆਪਣਾ ਦਿਨ ਕੱਟਦੇ ਨੇ, ਪਤਾ ਨੀ ਕਦੋਂ ਕਿਸੇ ਨੇ ਕਿਹਦੇ ਘਰ ਨੂੰ ਅੱਗ ਲਾ ਦੇਣੀ ਹੈ, ਇਸ ਤਰ੍ਹਾਂ ਦੇ ਹਾਲਾਤ ਬਣਾ ਦਿੱਤੇ ਗਏ ਜੀ। ਬਿਲਕੁਲ ਗੱਲ ਸਾਹਿਬ, ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਮਾਰੋ ਫਿਰ ਆਉਂਦੇ ਹਾਂ ਅਗਲੇ ਮੁੱਦੇ ਵੱਲ। ਸਤਿ ਸ੍ਰੀ ਅਕਾਲ ਭਾਬੀ ਜੀ, ਕੀ ਹਾਲ ਹੈ ਜਗਜੀਤ ਦਾ? ਹੁਣ ਕੁਝ ਫਰਕ ਤਾਂ ਹੈ, ਪਰ ਕਰਜ਼ੇ ਦੀ ਚਿੰਤਾ ਨੇ ਉਹਨਾਂ ਨੂੰ ਅੱਧਾ ਕਰਤਾ। ਉਹ ਮੈਂ ਤਾਂ ਇਹਨੂੰ ਕਿੰਨੀ ਵਾਰੀ ਦੱਸਿਆ ਊੜਾ ਵਾਲਿਆਂ ਬਾਰੇ, ਪਰ ਗੱਲ ਤਾਂ ਸੁਣਦਾ ਨੀ, ਘੋੜ ਜੀ ਕਰੀ ਜਾਂਦਾ। ਹੁਣ ਤੁਸੀਂ ਦੇਖ ਲੋ ਕੀ ਹਾਲ ਬਣਾ ਕੇ ਰੱਖਿਆ ਨੇ ਊੜਾ। ਓਏ ਹਾਂ ਭਾਬੀ ਜੀ, ਹਲੇ ਵੀ ਦੇਰ ਨੀ ਹੋਈ, ਨੰਬਰ ਨੋਟ ਕਰੋ ਤੇ ਕਰਜ਼ੇ ਦੀ ਸਮੱਸਿਆ ਦਾ ਹੱਲ ਕਰਾਓ। ਜੀ ਹਾਂ, ਪਰੇਸ਼ਾਨੀ ਨੂੰ ਕਰੋ ਅਲਵਿਦਾ ਤੇ ਕਾਲ ਕਰੋ ਊੜਾ ਵਾਲਿਆਂ ਨੂੰ ਤੇ ਬਚਾਓ $1,000 ਤੇ ਆਪਣੇ ਕਰਜ਼ੇ ਨੂੰ 7% ਤੱਕ ਮੁਆਫ ਕਰਵਾਓ। ਬੈਂਕਰਪਸੀ ਤੇ ਕਲੈਕਸ਼ਨ ਕੌਨ ਤੋਂ ਬਚੋ? ਅਸੀਂ USA, ਕੈਨੇਡਾ ਤੇ ਆਸਟ੍ਰੇਲੀਆ ਦੇ ਵਿੱਚ ਕੰਮ ਕਰਦੇ ਹਾਂ ਜੀ। ਕੈਨੇਡਾ ਤੇ ਅਮਰੀਕਾ ਵਾਲੇ ਕਾਲ ਕਰ ਸਕਦੇ ਨੇ 888-888-9914, 888-888-9914। ਜਦੋਂ ਤੱਕ ਤੁਹਾਡਾ ਕਰਜ਼ਾ ਮੁਆਫ ਨਹੀਂ ਹੋ ਜਾਂਦਾ ਉਦੋਂ ਤੱਕ ਤੁਹਾਡੇ ਤੋਂ ਕੋਈ ਫੀਸ ਨਹੀਂ ਲਈ ਜਾਏਗੀ ਜੀ। ਕਾਲੇ ਕੀ ਕਰਦਾ, ਕੱਲ ਨੂੰ ਬੱਚਿਆਂ ਨੂੰ ਘੁਮਾ ਲਈਏ।
ਬਈ ਓਹੀ ਟਰੱਕ ਦੀ ਰਿਪੇਅਰ ਜਿੰਨੇ ਕਮਾਉਣੇ ਆ ਓਨੇ ਹੀ ਲੱਗ ਜਾਂਦੇ ਆ। ਉਹ ਬਾਹਲੇ ਚੱਕਰਾਂ ਚ ਪਿਆ ਫਿਰਦਾ, ਤੂੰ ਪਿਛਲੇ ਹਫਤੇ ਵੀ ਸਰਵਿਸ ਕਰਾਈ ਜਾਂਦਾ ਸੀ। ਜਿੰਨੇ ਗੇੜੇ ਓਨੀ ਵਾਰ ਰਿਪੇਅਰ, ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਦੀ। ਮੇਰੀ ਮਨ ਤੂੰ ਅਕਾਲ ਟਰੱਕ ਐਂਡ ਟ੍ਰੇਲਰ ਆਲੇ ਕੋਲ ਜਾ, ਨਾਲੇ ਰੇਟ ਵਾਜਬ ਲਾਉਂਦੇ ਨੇ, ਨਾਲੇ ਤਸੱਲੀ ਬਖਸ਼ ਕੰਮ ਕਰਦੇ ਨੇ, ਤੈਨੂੰ ਬਾਰ ਬਾਰ ਗੇੜੇ ਮਾਰਨ ਦੀ ਲੋੜ ਨੀ ਪੈਣੀ। ਫੇਰ ਤਾਂ ਬਾਈ ਮੈਂ ਹੁਣ ਹੀ ਜਾਣਾ ਹੈ, ਤੇ ਮੇਰਾ ਵੀ ਕੱਲ ਦਾ ਪੱਕਾ ਰੱਖ। ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ, ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ, ਡੀਓਟੀ ਸੇਫਟੀ ਇੰਸਪੈਕਸ਼ਨ ਕਰਦੇ ਹੈ। ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ, ਟਾਇਰ ਇੰਸਟਾਲੇਸ਼ਨ, ਇਲੈਕਟ੍ਰਿਕ ਐਂਡ ਡਾਇਗਨੋਸ, ਰੀਬਿਲਡ ਟ੍ਰਾਂਸਮਿਸ਼ਨ, ਡਿਫਰੈਂਸ਼ੀਅਲ ਤੇ ਕਲਚ ਜੋਬਸ, ਆਇਲ ਚੇਂਜ, ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ। ਇਹ MPI ਅਪਰੂਵਡ ਨੇ, ਔਰ ਹਾਂ, ਇਹ ਸੀਜ਼ਨਲ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਹੈ। 24 ਘੰਟੇ 7 ਦਿਨ ਦੀ ਸਰਵਿਸਿਜ਼ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-409-2000 ਜਾਂ ਫਿਰ ਕਾਲ ਕਰੋ 204-770-0460। 82 ਰੀਨਲ ਡਰਾਈਵ, ਵਿਨੀਪੈਗ, ਮਿਨੀਟੋਬਾ, ਜੋ ਕਿ ਹੈ ਰੂਟ ਨੰਬਰ 90 ਤੇ ਫਾਰਮਰ ਦੇ ਬਿਲਕੁਲ ਕਾਰਨਰ ਤੇ। ਇੱਥੇ ਟਰੱਕ ਵਾਸ਼ਿੰਗ ਤੇ ਪਾਰਕਿੰਗ ਸਪੋਟ ਵੀ ਅਵੇਲੇਬਲ ਹੈ। ਰੇਡੀਓ ਚੰਨ ਪਰਦੇਸੀ ਦਾ ਨਾਮ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ। ਗਿੱਲ ਸਾਹਿਬ ਜੀ, ਆਪਾਂ ਅਗਲੀ ਗੱਲ ਕਰੀਏ। ਪਿੱਛੇ ਜੇ ਰੌਲਾ ਪਿਆ ਸੀ, ਸਟਿਲ ਚੱਲ ਰਿਹਾ, ਜਮਾਨਤ ਨਹੀਂ ਹੋਈ ਆਰੀਅਨ ਦੀ, ਸ਼ਾਹਰੁਖ ਖਾਨ ਦਾ ਸਪੁੱਤਰ ਆਰੀਅਨ ਖਾਨ, ਹੁਣ ਪਤਾ ਇਹ ਲੱਗਿਆ ਵੀ ਤੁਸੀਂ ਜਿਹੜੀ ਪਹਿਲੀ ਗੱਲ ਕੀਤੀ ਸੀ ਨਾ ਪੈਗਾਸਸ ਦੀ, ਆ ਜਿਹੜੀ ਭਾਰਤ ਦੇ ਵਿੱਚ ਇੱਕ ਪੈਗਾਸਸ ਭਾਰਤ ਵੱਲੋਂ ਚਲਾਈ ਜਾ ਰਹੀ ਹੈ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ, ਜਿਹਦਾ ਖੁਲਾਸਾ ਜਿਹੜਾ ਕਿ ਆਪਣੇ ਨਵਾਬ ਮਲਿਕ ਜੀ ਨੇ ਗੱਲ ਕੀਤੀ ਹੈ, ਮੰਤਰੀ ਨੇ ਮੇਰਾ ਖਿਆਲ ਮਹਾਰਾਸ਼ਟਰ ਸਰਕਾਰ ਦੇ ਵਿਚ, ਉਨ੍ਹਾਂ ਨੇ ਹੁਣ ਵਾਨਖੇੜਾ ਜਿਹੜਾ ਨਾਰਕੋਟਿਕ ਜਿਹੜੇ ਹੈਗੀ ਆਪਣੀ ਕੰਟਰੋਲ ਬਿਊਰੋ ਦੇ ਅਫਸਰ ਸ਼ਮੀਰ ਵਾਨਖੇੜਾ, ਉਨ੍ਹਾਂ ਦੇ ਖਿਲਾਫ ਮੰਤਰੀ ਨਵਾਬ ਮਲਿਕ ਦਾ ਇਕ ਧਮਾਕਾ ਉਨ੍ਹਾਂ ਨੇ ਪੇਸ਼ ਕੀਤਾ। ਅੱਜ ਤਾਂ ਇਕੋ ਹੀ ਧਮਾਕਾ ਮੀਡੀਆ ਦੇ ਆ ਕੇ ਕਹਿੰਦੇ, ਅੱਜ ਤਾਂ ਆਏ, ਕੱਲ ਨੂੰ ਦੂਜਾ, ਪਰਸੋਂ ਨੂੰ ਤੀਜਾ। ਉਹਨੇ ਉਹਦਾ ਨਕਾਹਨਾਮਾ ਪੇਸ਼ ਕੀਤਾ ਵੀ ਪਹਿਲਾਂ ਇਹਨੇ ਕਿਵੇਂ ਮੁਸਲਮਾਨ ਸੀ, ਮੁਸਲਮਾਨ ਹੋ ਕੇ ਇੱਕ ਮੁਸਲਮਾਨ ਕੁੜੀ ਨਾਲ ਵਿਆਹ ਕਰਾਇਆ, ਫਿਰ ਇਹ ਹੁਣ ਹਿੰਦੂ ਬਣ ਗਿਆ, ਤੇ ਹੁਣ ਕਿਵੇਂ ਪਤਾ ਨਹੀਂ ਉਹ ਹਿੰਦੂ ਕੁੜੀ ਨਾਲ ਵਿਆਹ ਕਰਾਈ ਫਿਰਦਾ, ਤੇ ਬੜਾ ਕੁਛ ਹੈ ਇਹਦੇ ਪਿੱਛੇ। ਪਰ ਉਹਨੇ ਇੱਕ ਗੱਲ ਜ਼ਰੂਰ ਕੀਤੀ ਹੈ, ਉਹ ਕਹਿੰਦਾ ਜੀ ਜੋ ਕੁਛ ਅੱਜ ਕੱਲ੍ਹ ਮਹਾਰਾਸ਼ਟਰ ਦੇ ਵਿੱਚ ਚੱਲ ਰਿਹਾ ਜਾਂ ਭਾਰਤ 'ਚ ਚੱਲ ਰਿਹਾ, ਇਹ ਜਿਹੜਾ ਮਾਨਖੇੜਾ ਇੱਕ ਵੱਡਾ ਅਫਸਰ ਹੈ ਮੁੰਡਾ, ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਡਰੱਗ ਦੇ ਉੱਤੇ ਵੀ ਰੋਕਣਾ ਹੈ, ਡਰੱਗ ਨੂੰ ਮੈਂ ਉਹਦੇ ਪਿੱਛੇ ਲੱਗਿਆ ਹੋਇਆ, ਪਰ ਐਕਚੁਅਲੀ ਇਹ ਬੰਦਾ ਤੁਹਾਡੀਆਂ ਜਿਹੜੀਆਂ ਨੇ ਫੋਨ ਕਾਲਾਂ ਟੈਪ ਕਰਦਾ ਹੈ ਹਰ ਇੱਕ ਬੰਦੇ ਦੀਆਂ ਹਰ ਇੱਕ ਜਗ੍ਹਾ ਦੇ ਉੱਤੇ, ਫਿਰ ਉਹਨਾਂ ਬੰਦਿਆਂ ਦੇ ਉੱਤੇ ਇਹ ਜਿਹੜੇ ਚਾਹੇ ਕੋਈ ਚੰਗੇ ਤਕੜੇ ਜਿਵੇਂ ਕਿ ਆਪਾਂ ਕਹਿ ਲਈਏ ਘੱਟ ਗਿਣਤੀ ਵਾਲੇ ਬੰਬੇ ਦੇ ਵਿੱਚ ਆਪਣੀ ਫਿਲਮ ਇੰਡਸਟਰੀ ਦੇ ਵਿੱਚ ਵੀ ਨੇ, ਹੈ ਘੱਟ ਗਿਣਤੀ ਵਾਲੇ ਉਹ, ਜਾਂ ਕੋਈ ਸਰਕਾਰ ਦੇ ਵਿੱਚ ਚਾਹੇ ਵਿਰੋਧੀ ਪਾਰਟੀ ਸਰਕਾਰ ਹੈ ਉਹਦੇ ਵਿੱਚ ਕੋਈ ਮੰਤਰੀ ਨੇ ਜਾਂ ਵੱਡੇ ਵੱਡੇ ਲੋਕ ਨੇ, ਉਹਨਾਂ ਦੀ ਜਸੂਸੀ ਇਹ ਖੁਦ ਕਰਾ ਕੇ ਉਹਨਾਂ ਫਿਰ ਕਿਵੇਂ ਜਾਲ ਦੇ ਵਿੱਚ ਫਸਾਉਂਦੇ ਨੇ। ਇਹ ਮਲਿਕ ਜੀ ਦਾ ਵੱਡਾ ਜਿਹੜਾ ਬਿਆਨ ਆ ਰਿਹਾ ਲਗਾਤਾਰ ਮੀਡੀਆ ਦੇ ਵਿੱਚ ਜੀ। ਤੁਹਾਡਾ ਜੀ ਕੋਈ ਹਿੰਦੂ ਮੁੰਡਾ ਮੁਸਲਮਾਨਾਂ ਦੀ ਕੁੜੀ ਨਾਲ ਵਿਆਹ ਕਰਾਵੇ ਤੇ ਕੋਈ ਮੁਸਲਮਾਨਾਂ ਦਾ ਮੁੰਡਾ ਹਿੰਦੂਆਂ ਦੀ ਕੁੜੀ ਨਾਲ ਵਿਆਹ ਕਰਾਵੇ, ਇਹਦੇ ਨਾਲ ਫਰਕ ਤਾਂ ਕੋਈ ਨੀ ਪੈਂਦਾ। ਇਹ ਜਿਹੜਾ ਨਕਾਹਨਾਮੇ ਵਾਲਾ ਧਮਾਕਾ ਕੀਤਾ ਨਾ ਨਵਾਬ ਮਲਿਕ ਸਾਹਿਬ ਨੇ, ਜਿਹੜੇ ਮੰਤਰੀ ਨੇ, ਅਸਲ ਚ ਉਹ ਕਹਿਣਾ ਇਹ ਚਾਹੁੰਦੇ ਨੇ ਤੁਹਾਡਾ ਜੀ, ਤੁਹਾਨੂੰ ਯਾਦ ਹੋਣਾ ਵੀ ਇਹ ਜਿਹੜਾ ਮੁਹੰਮਦ ਸਦੀਕ ਹੈ ਇਹ ਮੁਸਲਿਮ ਪਰਿਵਾਰ ਚੋਂ ਆ, ਤੇ ਇਹ ਪੰਜਕ ਨੂੰ ਆਪਾਂ ਕਹਿੰਦੇ ਆ ਬਈ ਬਾਬੇ ਨਾਨਕ ਦੇ ਨਾਲ ਜਿਹੜਾ ਮਰਦਾਨਾ ਸੀ ਇਹ ਮਰਦਾਨੇ ਖੇਲਾਣੇ ਚੋਂ ਆ ਸਦੀਕ ਸਾਹਿਬ, ਤੇ ਹਾਂ ਉਂਝ ਮੁਸਲਮਾਨਾਂ ਦੇ ਵਿੱਚ ਤੁਹਾਡਾ ਜੀ ਜਾਤੀ ਪ੍ਰਥਾ ਨਹੀਂ ਹੁੰਦੀ, ਉਹਨਾਂ ਦੇ ਵਿੱਚ ਜਾਤ ਪਾਤ ਨਹੀਂ ਹੈ। ਜਿਵੇਂ ਸਿੱਖ ਧਰਮ ਦੇ ਵਿੱਚ ਜਾਤ ਪਾਤ ਲਈ ਕੋਈ ਥਾਂ ਨਹੀਂ, ਇਹ ਵੱਖਰੀ ਗੱਲ, ਉਹਨਾਂ ਚ ਇੱਕ ਫਿਰਕਾ ਜ਼ਰੂਰ ਹੈ, ਫਿਰਕਾ ਜ਼ਰੂਰ ਆ ਉਹਨਾਂ ਦੇ ਵਿੱਚ ਜਿਵੇਂ ਸੁੰਨੀ ਤੇ ਸ਼ੀਆ ਦਾ, ਹਾਂ ਉਹ ਹੈਗਾ। ਤੇ ਜਿਵੇਂ ਸਿੱਖ ਜਿਹੜੇ ਨੇ ਦਾਵਾ ਤਾਂ ਕਰਦੇ ਨੇ ਵੀ ਸਾਡੇ ਗੁਰੂਆਂ ਨੇ ਜਾਤ ਪਾਤ ਖਤਮ ਕਰਤੀ, ਪਰ ਹਾਲੇ ਵੀ ਨੇ ਉਦਾਸੀਆਂ ਸਿੱਖ, ਮਜ਼ਹਬੀ ਸਿੱਖ, ਨਾਈ ਸਿੱਖ ਤੇ ਪਤਾ ਨੀ ਹੋਰ ਕਿਹੜੇ ਕਿਹੜੇ ਸਿੱਖ, ਗਾਂਧੀ ਜੀ ਅਸੀਂ ਅਜੇ ਪੂਛ ਨਾਲ ਬੰਨੀ ਹੋਈ ਆ, ਅਜੇ ਬੰਨੀ ਹੋਈ ਆ। ਪਰ ਮੁਸਲਿਮ ਭਾਈਚਾਰੇ ਦੇ ਵਿੱਚ ਜਾਤੀ ਪ੍ਰਥਾ ਲਈ ਕੋਈ ਥਾਂ ਨੀ ਹੈ, ਤੇ ਜਦੋਂ ਜਾਤੀ ਪ੍ਰਥਾ ਮੁਸਲਮਾਨਾਂ ਚ ਹੈ ਨੀ ਚਵਾੜਾ ਜੀ, ਤਾਂ ਫਿਰ ਅਨੁਸੂਚਿਤ ਜਾਤੀ ਕਿੱਥੋਂ ਆਉਂਦੀ?
ਨਵਾਬ ਮਲਿਕ ਸਾਹਿਬ ਨੇ ਕੇਸਗੜ੍ਹ ਤੇ ਇਤਰਾਜ਼ ਨਹੀਂ ਕੀਤਾ ਵੀ ਉਹਦੇ ਹਿੰਦੂ ਹੁੰਦੇ ਹੋਏ ਜਾਂ ਮੁਸਲਮਾਨ ਹੁੰਦੇ ਹੋਏ ਹਿੰਦੂਆਂ ਦੀ ਕੁੜੀ ਨਾਲ ਵਿਆਹ ਕਿਉਂ ਕੀਤਾ ਤੇ ਮੁਸਲਮਾਨਾਂ ਦੀ ਕੁੜੀ ਨਾਲ ਵਿਆਹ ਕਿਉਂ ਕੀਤਾ। ਉਹ ਇਹ ਕਹਿੰਦੇ ਨੇ ਨਵਾਬ ਮਲਿਕ ਸਾਹਿਬ, ਉਹ ਕਹਿੰਦੇ ਵੀ ਮੁਸਲਮਾਨਾਂ ਦੇ ਵਿੱਚ ਅਨੁਸੂਚਿਤ ਜਾਤੀ ਹੁੰਦੀ ਹੋਈ ਨੀਗੀ, ਜਦੋਂ ਉੱਥੇ ਅਨੁਸੂਚਿਤ ਜਾਤੀ ਹੁੰਦੀ ਨੀਗੀ ਇਹ ਤਾਂ ਹਿੰਦੂਆਂ ਦੀ ਜਾਤੀ ਪ੍ਰਥਾ ਤਾਂ ਹਿੰਦੂਆਂ ਦੇ ਵਿੱਚ, ਤਾਂ ਫੇਰ ਇਹਨੇ ਐਸੀ ਸਰਟੀਫਿਕੇਟ ਦੇ ਆਧਾਰ ਤੇ ਨੌਕਰੀ ਕਿਵੇਂ ਲੈ ਲਈ? ਰੌਲਾ ਤਾਂ ਆ ਜੀ। ਹਾਂ, ਉਹ ਕਹਿੰਦੇ ਵੀ ਇਹਨੇ ਕਿਸੇ ਅਨੁਸੂਚਿਤ ਜਾਤੀ ਦੇ ਗਰੀਬ ਦਾ ਹੱਕ ਮਾਰ ਕੇ ਇਹਨੇ ਆਹ ਨੌਕਰੀ ਲਈ ਆ IRS ਇੰਡੀਅਨ ਰੈਵਨਿਊ ਸਰਵਿਸ, ਜਿਹੜੀ ਜਿਵੇਂ IAS ITC IRS ISS ਕਈ ਸ਼ਾਖਾਵਾਂ ਨੇ, ਫੋਰਨ ਸਰਵਿਸ ਆ ਜਿਹੜੀ ਇੰਡੀਅਨ ਫੋਰਨ ਸਰਵਿਸ, ਨਾਰਕੋਟਿਕ ਕੰਟਰੋਲ ਬਿਊਰੋ ਤਾਂ ਜਿਹੜੇ ਹੁੰਦੇ ਆ ਜਿਹੜੇ ਸਕੰਜਾ ਕੱਸਦੀ ਆ ਜਾਣੀ ਡਰੱਗ ਦੇ ਉੱਤੇ, ਫੀਮ ਦੇ ਉੱਤੇ, ਹੋਰਾਂ ਚੀਜ਼ਾਂ ਦੇ ਉੱਤੇ, ਟੈਕਸਾਂ ਦੇ ਉੱਤੇ ਜੀ। ਇਹ ਰੈਵਨਿਊ, ਹਾਂਜੀ, ਇਹ ਰੈਵਨਿਊ ਨਾਲ ਸੰਬੰਧਿਤ ਮਾਮਲਾ ਵਾ ਤੇ ਉਹਦੇ ਚ ਇਹ ਹੁਣ ਨਾਰਕੋਟਿਕ ਕੰਟਰੋਲ ਬਿਊਰੋ ਦੇ ਬੱਚੇ ਨੂੰ ਅੱਜਕੱਲ ਡਿਊਟੀ ਮਿਲੀ ਹੋਈ ਆ ਤੇ ਉੱਥੇ ਡਿਪਟੀ ਡਾਇਰੈਕਟਰ ਨੇ। ਤੁਹਾਡਾ ਜੀ ਹੁਣ ਜਿਹੜਾ ਜਿਵੇਂ ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਵੀ ਕਰੂਜ਼ ਡਰੱਗ ਮਾਮਲੇ ਚ ਸ਼ਾਹਰੁਖ ਖਾਨ ਦੇ ਪੁੱਤਰ ਆਰੀਅਨ ਨੂੰ ਘੇਰਨ ਵਾਲੇ ਬਾਨਖੇੜੇ ਜਿਹੜੇ ਨੇ ਇਹਨਾਂ ਦੇ ਵਿਰੁੱਧ ਨਵਾਬ ਮਲਿਕ ਸਾਹਿਬ ਨੇ ਮੋਰਚਾ ਖੋਲ ਰੱਖਿਆ ਤੇ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਵੀ ਨਵਾਬ ਮਲਿਕ ਦਾ ਜਵਾਈ ਆ ਜਿਹੜਾ ਉਹਨੂੰ ਵੀ ਨਸ਼ਾ ਤਸਕਰੀ ਦੇ ਮਾਮਲੇ ਚ ਬਾਨਖੇੜੇ ਨੇ 8 ਮਹੀਨੇ ਜੇਲ੍ਹ ਤੋਂ ਬਾਹਰ ਨਿਕਲਿਆ, ਉਹਨੂੰ ਵੀ ਜੇਲ੍ਹ ਚ ਰੱਖਿਆ ਉਹਦੇ ਜਵਾਈ ਨੇ। ਉਹ ਵੱਖਰੀ ਗੱਲ ਆ ਵੀ ਜਿਸ ਨਸ਼ੀਲੇ ਪਦਾਰਥ ਨੂੰ ਬਾਨਖੇੜੇ ਨੇ ਗਲਜਾ ਕਹਿ ਕੇ ਉਹਨੂੰ ਜੇਲ੍ਹ ਭੇਜਿਆ ਸੀ, ਬਾਅਦ ਚ ਜਦੋਂ ਟੈਸਟ ਹੋਇਆ ਪਤਾ ਲੱਗਿਆ ਉਹ ਤੰਬਾਕੂ ਆ ਤੇ ਉਹਦੇ ਉੱਤੇ ਪਾਬੰਦੀ ਨੀ ਹੈ ਤੇ ਫੇਰ ਉਹ ਬਾਹਰ ਰੱਖਿਆ। ਨਵਾਬ ਮਲਿਕ ਸਾਹਿਬ ਨੇ ਦੋਸ਼ ਲਾਇਆ ਕਿ ਬਾਨਖੇੜੇ ਨੇ ਖੁਦ ਨੂੰ ਅਨੁਸੂਚਿਤ ਜਾਤੀ ਕਹਿ ਕੇ ਨੌਕਰੀ ਲਈ ਆ ਜਦਕਿ ਉਹ ਮੁਸਲਮਾਨ ਆ। ਮਲਿਕ ਨੇ ਇੱਕ ਨਿਕਾਹਨਾਮਾ ਮੀਡੀਆ ਸਾਹਮਣੇ ਪੇਸ਼ ਕਰਕੇ ਇਹ ਧਮਾਕਾ ਕੀਤਾ ਕਿਉਂਕਿ 2006 ਦੇ ਵਿੱਚ ਨਿਕਾਹ ਹੋਇਆ, ਨਿਕਾਹ ਭਰਾਉਣ ਵਾਲਾ ਕਾਜ਼ੀ ਵੀ ਹੁਣ ਸਾਹਮਣੇ ਆ। ਉਹ ਹਾਂ, ਉਹ ਮੰਨਿਆ ਜੀ ਟੀਵੀ ਦੇ ਉੱਤੇ ਦੇਖਿਆ ਮੈਂ, ਸੁਣਿਆ ਉਹਦੀਆਂ ਗੱਲਾਂ ਜੀ। ਬਜ਼ੁਰਗ ਮੁਜ਼ਮਿਲ ਅਹਿਮਦ ਜਿਹੜਾ ਕਾਜ਼ੀ ਆ ਉਹਨੇ ਵੀ ਆ ਕੇ ਕਿਹਾ ਕਿ ਹਾਂਜੀ ਇਨਸਾਨ ਨਹੀਂ ਪੜਾਇਆ, ਨਹੀਂ ਜ਼ਿੰਮੇਵਾਰ ਹੈ ਇਹਦੇ ਲਈ। ਨਾਲ ਉਹਨੇ ਇਹ ਵੀ ਕਿਹਾ ਬਈ ਅਸੀਂ ਜੀ ਹਾਂਜੀ ਕੀ ਕਹਿ ਰਹੇ ਮੈਂ ਇਹ ਕਹਿਣ ਲੱਗਾ ਸੀ, ਨਾਲ ਉਹਨੇ ਇਹ ਗੱਲ ਜ਼ਰੂਰ ਕਹੀ ਹੈ ਵੀ ਜੇ ਦੋਵੇਂ ਬੰਦੇ ਕੁੜੀ ਤੇ ਮੁੰਡਾ ਜੇ ਮੁਸਲਮਾਨ ਨਹੀਂ ਅਸੀਂ ਨਿਕਾਹ ਨਹੀਂ ਕਰਦੇ। ਉਹਨੇ ਕਿਹਾ ਸ਼ਰੀਅਤ ਜਿਹੜੀ ਆ, ਮੈਂ ਉਹ ਕਹਿਣ ਲੱਗਾ ਕਿ ਸ਼ਰੀਅਤ ਮੁਤਾਬਕ ਜੇ ਮੁੰਡਾ ਕੁੜੀ ਦੋਨੋਂ ਮੁਸਲਮਾਨ ਨਹੀਂ ਹੈ ਤਾਂ ਅਸੀਂ ਉਹਦਾ ਨਿਕਾਹ ਨਹੀਂ ਪੜਾਉਂਦੇ ਨਹੀਂ ਪੜਾਉਂਦੇ। ਤਾਂ ਤੁਹਾਡਾ ਜੀ ਜੇਕਰ ਇਹੋ ਜਿਹੀ ਗੱਲ ਹੁੰਦੀ ਆ ਤਾਂ ਜਿਵੇਂ ਦੋ ਅੱਡ ਅੱਡ ਨੇਸ਼ਨ ਜਿਵੇਂ ਕੋਈ ਮੁੰਡਾ ਕੈਨੇਡਾ ਦਾ ਹੋਵੇ ਤੇ ਕੁੜੀ ਭਾਰਤ ਦੀ ਹੋਵੇ ਤੇ ਫਿਰ ਉਹਨਾਂ ਦਾ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਵਿਆਹ ਹੁੰਦਾ। ਇਹ ਨਹੀਂ ਜੇ ਮੁੰਡਾ ਮੁਸਲਮਾਨ ਆ ਕੁੜੀ ਹਿੰਦੂ ਆ ਤਾਂ ਵੀ ਉਹਨਾਂ ਦਾ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਵਿਆਹ ਹੁੰਦਾ ਤਾਂ ਉਹਨਾਂ ਨੂੰ ਫਿਰ ਨਾ ਤਾਂ ਹਿੰਦੂ ਮੈਰਿਜ ਚੱਲਦਾ ਤੇ ਨਾ ਉਹਨਾਂ ਨੂੰ ਮੁਸਲਿਮ ਮੈਰਿਜ ਐਕਟ ਜਿਹੜਾ ਉਹ ਚੱਲਦਾ। ਤੇ ਉਹ ਕਹਿੰਦੇ ਵੀ ਇਹ ਵਿਆਹ ਜਿਹੜਾ ਸੀਗਾ ਨਿਕਾਹ ਹੋਇਆ ਸੀ, ਮੈਂ ਹੀ ਨਿਕਾਹ ਕਰਾਇਆ ਸੀ ਤੇ ਕਿਸੇ ਸ਼ਰੀਅਤ ਮੁਤਾਬਕ ਅਸੀਂ ਕਿਸੇ ਗੈਰ ਮੁਸਲਿਮ ਦਾ ਨਿਕਾਹ ਕਰਦੇ ਨੀਗੇ। ਤੇ ਕਾਜ਼ੀ ਸਾਹਿਬ ਨੇ ਇਹ ਵੀ ਗੱਲ ਕਹੀ ਬਈ ਸ਼ਮੀਰ ਬਾਨਖੇੜੇ ਦਾ ਸਾਰਾ ਪਰਿਵਾਰ ਮੁਸਲਮਾਨ ਸੀ, ਨਿਕਾਹਨਾਮੇ ਉੱਪਰ ਸ਼ਮੀਰ ਦੇ ਦਸਤਖਤ ਵੀ ਨੇ, ਉਧਰ ਬਾਨਖੇੜੇ ਦਾ ਪਿਤਾ ਵੀ ਆਪਦੇ ਪੁੱਤ ਦੇ ਹੱਕ ਚ ਉਤਰਿਆ। ਉਹ ਕਹਿੰਦਾ ਯਾਰ ਮੇਰਾ ਨਾਮ ਤਾਂ ਗਿਆਨ ਦੇ ਬਾਨਖੇੜਾ ਤੇ ਮੈਂ ਤਾਂ ਕਦੇ ਧਰਮ ਬਦਲਿਆ ਨੀਗਾ, ਪਰ ਉਹਨੇ ਇਹ ਗੱਲ ਜ਼ਰੂਰ ਮੰਨੀ ਹੈ ਬਈ ਮੇਰਾ ਅੰਤਰ ਜਾਤੀ ਵਿਆਹ, ਜਦਕਿ ਉਹ ਅੰਤਰ ਜਾਤੀ ਨੀ ਅੰਤਰ ਰਿਲੀਜਨ ਦੋ ਅੱਡ ਅੱਡ ਧਰਮਾਂ ਦਾ ਤੇ ਉਹਦੀ ਪਤਨੀ ਦਾ ਉਹਦੇ ਹਲਸਿਆ ਬਿਆਨ ਵੀ ਦਿਖਾਇਆ ਆਪ ਜੀ ਦਾ ਵੀ ਮੇਰੀ ਪਤਨੀ ਦਾ ਹਲਸਿਆ ਬਿਆਨ, ਹਾਲਾਂਕਿ ਉਹਦੀ ਪਤਨੀ ਮਰ ਚੁੱਕੀ ਆ ਹੁਣ ਤੇ ਉਹ ਵੀ ਮੇਰਾ ਖਿਆਲ ਮੁਸਲਿਮ ਧਰਮ ਤੋਂ ਸੀ ਨਾ, ਮੇਰਾ ਖਿਆਲ ਉਹਦੀ ਪਤਨੀ ਜਿਹੜੀ ਬਾਨਖੇੜੇ ਦੀ ਮਾਂ, ਇਹੀ ਕਿਹਾ ਜਾ ਰਿਹਾ ਬਈ ਜਿਹੜੀ ਬਾਨਖੇੜੇ ਦੀ ਮਾਂ ਹੈ ਉਹ ਮੁਸਲਮਾਨ ਤੇ ਹੁਣ ਜਿਹੜਾ ਬਾਨਖੇੜੇ ਸਮੀਰ ਹੈ ਉਹਨੇ ਇਹ ਗੱਲ ਮੰਨ ਵੀ ਲਈ ਹੈ, ਉਹਨੇ ਗੱਲ ਮੰਨ ਲਈ ਆ ਬਈ ਮੇਰੀ ਮਾਂ ਦੇ ਇੱਛਾ ਕਰਕੇ ਮੈਂ ਉਹ ਮੁਸਲਿਮ ਰੀਤੀ ਰਿਵਾਜ ਅਨੁਸਾਰ ਵਿਆਹ ਕਰਾਇਆ ਸੀ, ਜਦਕਿ ਉਹ ਕਹਿੰਦਾ ਬਈ ਉਹਨੇ ਇੱਕ ਮੈਰਿਜ ਸਰਟੀਫਿਕੇਟ ਵੀ ਪੇਸ਼ ਕੀਤਾ ਜਿਹਦੇ ਚ ਉਹ ਕਹਿੰਦਾ ਬਈ ਅਸੀਂ ਸਪੈਸ਼ਲ ਮੈਰਿਜ ਐਕਟ ਦੇ ਵਿੱਚ ਵਿਆਹ ਕਰਾਇਆ ਸੀ, ਮੈਂ ਕਦੇ ਧਰਮ ਨਹੀਂ ਬਦਲਿਆ। ਤੇ ਸ਼ਮੀਰ ਇਹ ਵੀ ਕਹਿੰਦਾ ਵੀ ਮੈਂ ਜਨਮ ਜਾਤ ਹਿੰਦੂ ਆ
ਤੇ ਹਾਂ ਕਹਿੰਦਾ ਇਹ ਜ਼ਰੂਰ ਗੱਲ ਆ ਵੀ ਮੈਂ ਪਹਿਲਾਂ ਮੁਸਲਮਾਨ ਕੁੜੀ ਨਾਲ ਵਿਆਹ ਕਰਾਇਆ ਪਰ ਉਹ ਵਿਆਹ ਦਾ ਤਲਾਕ ਹੈ ਦੋ ਹਜ਼ਾਰ ਸੋਲਾਂ ਚ ਹੋ ਗਿਆ ਤੇ ਸਮੀਰ ਦੇ ਪਿਤਾ ਨੇ ਵੀ ਇੱਕ ਮੁਸਲਮਾਨ ਔਰਤ ਨਾਲ ਵਿਆਹ ਕਰਾਇਆ ਪਰ ਉਹ ਹੁਣ ਇਸ ਵੇਲੇ ਦੁਨੀਆਂ ਚ ਨਹੀਂ ਹੈ ਉਹਦੀ ਮੌਤ ਹੋ ਚੁੱਕੀ ਹੈ ਤੇ ਥੋੜਾ ਜੀ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਜਿਹੜੀ ਸਮੀਰ ਦੀ ਹੁਣ ਪਤਨੀ ਹੈ ਨਾ ਜਿਹੜੀ ਇਸ ਵੇਲੇ ਇਹ ਕੁੜੀ ਇੱਕ ਕਲਾਕਾਰ ਹੈ ਤੇ ਕ੍ਰਾਂਤੀ ਇਹਦਾ ਨਾਂ ਹੈ ਉਹਨੇ ਕਿਹਾ ਵੀ ਜੇ ਮਤਲਬ ਸਾਨੂੰ ਤਾਂ ਆਕੇ ਵੀ ਧਮਕੀਆਂ ਮਿਲ ਰਹੀਆਂ ਨੇ ਕਹਿੰਦੀ ਮੇਰੇ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ ਮੇਰੇ ਘਰ ਵਾਲਾ ਬਹੁਤ ਇਮਾਨਦਾਰ ਆ ਉਹ ਕਦੇ ਕਿਸੇ ਦੇ ਮੂਹਰੇ ਝੁਕਿਆ ਨੀ ਹੈ ਜੇ ਮੇਰਾ ਘਰ ਵਾਲਾ ਰਿਸ਼ਵਤ ਖੋਰ ਹੁੰਦਾ ਜਿੰਨੀਆਂ ਜਿੰਨੇ ਦੋਸ਼ ਲਾਏ ਜਾ ਰਹੇ ਨੇ ਤਾਂ ਕਹਿੰਦੀ ਹੁਣ ਨੂੰ ਅਸੀਂ ਵੀ ਮਹਿਲਾਂ ਚ ਰਹਿੰਦੇ ਹੁੰਦੇ ਅਸੀਂ ਤਾਂ ਕਹਿੰਦੀ ਅਸੀਂ ਹਜੇ ਵੀ ਫਲੈਟਾਂ ਦੇ ਵਿੱਚ ਰਹਿੰਦੇ ਤੇ ਉਹ ਕਹਿੰਦੀ ਵੀ ਮੇਰੇ ਪਰਿਵਾਰ ਨੂੰ ਵੱਢ ਕੇ ਚੌਂਕ ਚ ਤੰਗ ਦੇਣ ਦੀਆਂ ਧਮਕੀਆਂ ਵੀ ਮਿਲ ਰਹੀਆਂ ਨੇ ਇਹ ਸਾਰੀਆਂ ਗੱਲਾਂ ਦੇ ਚੱਲਦਿਆਂ ਚੱਲਦਿਆਂ ਤੁਹਾਡਾ ਜੀ ਨਵਾਬ ਮਲਿਕ ਸਾਹਿਬ ਨੇ ਇੱਕ ਹੋਰ ਤੀਰ ਛੱਡਤਾ ਉਹ ਕਹਿੰਦੇ ਵੀ ਕਰੂਜ਼ ਦੇ ਉੱਤੇ ਇੱਕ ਦਾੜੀ ਵਾਲਾ ਬੰਦਾ ਤੁਰਿਆ ਫਿਰਦਾ ਸੀ ਕਹਿੰਦੇ ਮੈਂ ਉਹ ਵੀਡੀਓ ਦੇਖੀ ਬਿਲਕੁਲ ਬਿਲਕੁਲ ਉਹ ਕੌਣ ਸੀ ਕਹਿੰਦੇ ਵੀ ਹਾਂ ਉਹ ਕਹਿੰਦੇ ਵੀ ਆ ਕਹਿ ਕੇ ਨਵਾਬ ਮਲਿਕ ਸਾਹਿਬ ਨੇ ਨਵੀਂ ਸੰਤਨੀ ਪੈਦਾ ਕਰਤੀ ਉਹ ਕਹਿੰਦੇ ਵੀ ਜਿਹੜਾ ਉਹ ਬੰਦਾ ਦਾੜੀ ਵਾਲਾ ਦਿਖਾਈ ਦਿੰਦਾ ਸੀ ਨਾ ਕੁਛ ਚਿਰ ਪਹਿਲਾਂ ਤਿਉਹਾਰ ਜਿਹੜੇ ਦੇ ਵਿੱਚੋਂ ਨਿਕਲ ਕੇ ਆਇਆ ਨਵਾਬ ਮਲਿਕ ਡਰੱਗ ਤਸਕਰਾ ਜੀ ਹਾਂ ਕਹਿੰਦੇ ਉਹ ਕੱਲੀ ਤਿਉਹਾਰ ਜੇ ਸੀ ਸੈਰ ਨੀ ਕਰਕੇ ਆਇਆ ਉਹ ਰਾਜਸਥਾਨ ਦੀ ਜੇਲ ਚ ਵੀ ਰਹਿ ਕੇ ਆਇਆ ਉਹ ਕਹਿੰਦੇ ਵੀ ਜਿਹੜੀ ਜਾਂਚ ਟੀਮ ਹੁਣ ਆਈ ਆ ਤੇ ਸ਼ਮੀਰ ਵਾਨਖੇੜੇ ਦੀ ਜਾਂਚ ਕਰਨ ਵਾਸਤੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦਾ ਤੇ ਇੱਕ ਤਾਂ ਉਹ ਕਰੂਜ਼ ਦੀ ਸੀਸੀਟੀਵੀ ਫੁਟੇਜ ਜ਼ਰੂਰ ਦੇਖਣ ਨਹੀਂ ਕਹਿੰਦਾ ਹੈਗੀ ਮੈਂ ਦੇ ਦੂੰਗਾ ਉਹਨੇ ਵੀ ਕਹਿ ਨਹੀਂ ਹੈਗੀ ਕਿਤੇ ਲੱਭਦੀ ਮੈਂ ਦੇ ਵੀ ਦਊ ਉਹ ਕਹਿੰਦਾ ਵੀ ਜਿਹੜਾ ਇਹ ਬੰਦਾ ਇਹ ਡਰੱਗ ਤਸਕਰ ਤੇ ਇਹ ਆਜ਼ਾਦ ਕਿਵੇਂ ਘੁੰਮ ਰਿਹਾ ਵਾਨਖੇੜੇ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਨੇ ਮੈਂ ਤਾਂ ਸ਼ੇਖ ਰਾਮ ਵਾਲੇ ਨੂੰ ਵੀ ਨਹੀਂ ਛੱਡਦਾ ਤੇ ਜੇ ਉਹ ਸ਼ੇਖ ਰਾਮ ਵਾਲੇ ਨੂੰ ਵੀ ਨਹੀਂ ਛੱਡਦੇ ਤੇ ਦਾੜੀ ਵਾਲਾ ਖੁੱਲਾ ਕਿਵੇਂ ਕਰਦਾ ਤੁਰਿਆ ਕਿਵੇਂ ਫਿਰਦਾ ਕੌਣ ਹੈ ਠੀਕ ਹੈ ਨਾ ਜੀ ਹਾਂ ਇਹ ਕਿਵੇਂ ਤੁਰਿਆ ਫਿਰਦਾ ਉੱਥੇ ਵਾਨਖੇੜੇ ਸਾਹਿਬ ਕਿੱਥੇ ਨੇ ਫਿਰ ਉਹਨਾਂ ਨੇ ਇਹ ਵੀ ਕਿਹਾ ਮਲਿਕ ਸਾਹਿਬ ਨੇ ਇੱਕ ਨਵੀਂ ਗੱਲ ਜਾਂਚ ਨੂੰ ਸੁਝਾਅ ਦਿੱਤਾ ਵੀ ਸਮੀਰ ਵਾਨਖੇੜੇ ਗਵਾਹ ਕੇਪੀ ਗੋਸਵਾਮੀ ਗਵਾਹ ਪ੍ਰਭਾਕਰ ਸਿੰਘ ਤੇ ਵਾਨਖੇੜੇ ਦਾ ਡਰਾਈਵਰ ਕੇ ਮਾਣੇ ਕਹਿੰਦਾ ਇਹਨਾਂ ਦੇ ਨਿੱਜੀ ਫੋਨ ਚੈੱਕ ਕਰਨੇ ਚਾਹੀਦੇ ਤੇ ਇਹਨਾਂ ਦੀ ਚਾਲ ਡਿਟੇਲ ਕਢਾਈ ਜਾਣੀ ਚਾਹੀਦੀ ਉਹ ਕਹਿੰਦਾ ਕਿਸੇ ਦੇ ਬਿਆਨਾਂ ਦੀ ਲੋੜ ਹੀ ਨੀ ਪੈਣੀ ਕਹਿੰਦਾ ਸੀਸੀਟੀਵੀ ਫੁਟੇਜ ਦੇਖ ਲੋ ਇਹਨਾਂ ਦੇ ਸਾਰਿਆਂ ਦੇ ਜਿਹੜੇ ਨਿੱਜੀ ਫੋਨ ਨੇ ਉਹਨਾਂ ਦੇ ਉੱਤੋਂ ਆਈਆਂ ਕਾਲਾਂ ਦੀ ਡਿਟੇਲ ਕਢਾ ਲੋ ਕਿਸੇ ਦੇ ਬਿਆਨ ਲੈਣ ਦੀ ਲੋੜ ਨੀ ਕਹਿੰਦਾ ਸਾਰਾ ਕੁਛ ਆਪਣੇ ਸਾਹਮਣੇ ਆ ਜਾਣਾ ਕਿਆ ਬਾਤ ਹੈ ਬਹੁਤ ਵੱਡੀ ਗੱਲ ਤੇ ਤੁਹਾਡਾ ਜੀ ਕੱਲ ਕੱਲ ਜਿਹੜੀ ਜਾਂਚ ਟੀਮ ਨੇ ਕੱਲ ਜਿੱਥੇ ਉਹ ਗਵਾਹਾਂ ਨੂੰ ਸੰਮਨ ਕਰਕੇ ਬੁਲਾਇਆ ਵੀ ਆਓ ਭਾਈ ਬਿਆਨ ਦਿਓ ਤੇ ਆ ਕੇ ਜਾਂਚ ਦੇ ਵਿੱਚ ਹਿੱਸਾ ਲਓ ਤੇ ਵਾਨਖੇੜੇ ਨੂੰ ਖੁਦ ਵੀ ਬੁਲਾਇਆ ਗਿਆ ਸੀ ਤੇ ਕੱਲ ਚਾਰ ਘੰਟੇ ਵਾਨਖੇੜੇ ਦੀ ਲੰਬੀ ਪ੍ਰੋਸੈਸ ਹੋਈ ਤੇ ਉਹਨਾਂ ਦਾ ਇੱਕ ਬਿਆਨ ਵੀ ਨਿਕਲਿਆ ਹਾਂ ਤੇ ਗਵਾਹ ਪ੍ਰਭਾਕਰ ਸਿੰਘ ਦੇ ਖੁਲਾਸੇ ਬਾਅਦ ਇਹ ਜਾਂਚ ਸ਼ੁਰੂ ਹੋਈ ਹੈ ਤੁਹਾਡਾ ਤੇ ਸ਼ਾਹਰੁਖ ਖਾਨ ਦੀ ਫੈਕਟਰੀ ਤੋਂ 25 ਕਰੋੜ ਰੁਪਈਏ ਪ੍ਰਾਪਤੀ ਬਣਨ ਦਾ ਮਾਮਲਾ ਇਹਦੇ ਨਾਲ ਜੁੜਿਆ ਹੋਇਆ ਸੋ ਇਸ ਕਰਕੇ ਜਿਹੜੇ ਇਹ ਜਾਂਚ ਅਧਿਕਾਰੀ ਨੇ ਕੱਲ ਉਹਨਾਂ ਨੂੰ ਵੀ ਪੱਤਰਕਾਰਾਂ ਨੇ ਘੇਰਿਆ ਕਈ ਸਵਾਲ ਪੁੱਛੇ ਪਰ ਉਹਨਾਂ ਨੇ ਹਾਲੇ ਇਹ ਕਹਿ ਕੇ ਪਾਸਾ ਰੱਖ ਲਿਆ ਵੀ ਦੇਖੋ ਜੀ ਜਿਹੜੀ ਉਹ ਜਾਂਚ ਹੈ ਆਰੀਅਨ ਖਾਨ ਵਾਲੀ ਉਹਦੇ ਨਾਲ ਸਾਡਾ ਕੋਈ ਸਰੋਕਾਰ ਨੀ ਉਹ ਜਾਂਚ ਆਲਰੇਡੀ ਚੱਲਦੀ ਹੈ ਸਾਡਾ ਉਹਦੇ ਚ ਕੋਈ ਦਖਲ ਨੀ ਕੋਈ ਕੁਛ ਨੀ ਲੈਣਾ ਦੇਣਾ ਨੀ ਸਾਡੀ ਤਾਂ ਜਾਂਚ ਸਿਰਫ ਉੱਥੇ ਤੱਕ ਕੀਮਤ ਹੈ ਵੀ ਜਿਹੜਾ ਆਹ 25 ਕਰੋੜ ਰੁਪਇਆ ਲੈਣ ਦਾ ਦਾਵਾ ਕੀਤਾ ਗਿਆ ਤੇ ਹੋਰ ਕੁਛ ਸਵਾਲ ਵਾਨਖੇੜੇ ਦੇ ਉੱਤੇ ਉਠਾਏ ਗਏ ਨੇ ਅਸੀਂ ਤਾਂ ਵਾਨਖੇੜੇ ਦੀ ਜਿਹੜੇ ਦੀ ਕਹਿਣ ਦਾ ਮਤਲਬ ਵਾਨਖੇੜੇ ਆਰੀਅਨ ਖਾਨ ਦੀ ਜਾਂਚ ਕਰਦਾ ਤੇ ਜਾਂਚ ਕਰਨ ਵਾਲੇ ਦੀ ਜਾਂਚ ਕਰਨ ਅਸੀਂ ਆਏ ਹੋਏ ਸੋ ਇਸ ਕਰਕੇ ਉਹ ਜਿਹੜੀ ਜਾਂਚ ਹੈ ਸੰਤ ਵਾਲਾ ਸੀ ਚੱਲ ਰਹੀ ਆ ਪਰ ਉਹਨਾਂ ਨੇ ਕਿਹਾ ਵੀ ਹਾਲੇ ਅਸੀਂ ਮੂੰਹ ਨੀ ਖੋਲ ਸਕਦੇ ਕਿਉਂਕਿ ਹਜੇ ਤਾਂ ਅਸੀਂ ਬਿਆਨ ਲੈ ਰਹੇ ਹਾਂ ਅਜੇ ਤਾਂ ਅਸੀਂ ਉਹਨਾਂ ਨੂੰ ਮਿਲ ਰਹੇ ਹਾਂ ਤੇ ਇੱਕ ਤੁਹਾਡੀ ਹੋਰ ਗੱਲ ਸਾਹਮਣੇ ਆਈ ਹੈ ਜਿਹੜੀ ਉਹ ਇਹ ਜਿਹੜਾ ਉਹ ਪ੍ਰਭਾਕਰ ਸਿੰਘ ਨਾ ਜਿਹੜਾ ਗਵਾਹ ਖੜਾ ਕੀਤਾ ਸੀ ਇਹਨਾਂ ਨੇ ਉਹ ਕਹਿੰਦਾ ਮਲਿਕ ਸਾਹਿਬ ਨੇ ਇਹ ਖੁਲਾਸਾ ਕੀਤਾ ਉਹ ਕਹਿੰਦੇ ਵੀ ਜਿਹੜਾ ਪ੍ਰਭਾਕਰ ਹੈ ਪ੍ਰਭਾਕਰ ਨੂੰ ਇੱਕ 12-13 ਬੰਦਿਆਂ ਦੀ ਫੋਟੋ ਭੇਜੀ ਆ ਵਾਨਖੇੜੇ ਸਾਹਿਬ ਨੇ ਆਪਣੇ ਫੋਨ ਤੋਂ ਤੇ ਇਹ ਕਿਹਾ ਵੀ ਇਹਨਾਂ ਨੂੰ ਪਛਾਣਨਾ ਤੇ ਉੱਥੇ ਅੱਛਾ ਇਹਦਾ ਮਤਲਬ ਹੈ ਜਦੋਂ ਇਹ
ਜਦੋਂ ਇਹ ਡਰੱਗ ਬਰਾਮਦ ਹੋਈ ਆ ਜਾਂ ਜਦੋਂ ਜੋ ਵੀ ਉੱਥੇ ਹੋਇਆ ਉਸ ਵੇਲੇ ਇਹਦਾ ਮਤਲਬ ਆ ਪ੍ਰਭਾਕਰ ਉੱਥੇ ਮੌਜੂਦ ਨਹੀਂ ਸੀ ਤੇ ਜੇ ਪ੍ਰਭਾਕਰ ਉੱਥੇ ਮੌਜੂਦ ਨਹੀਂ ਸੀ ਥੋੜਾ ਜੀ ਫੋਟੋਆਂ ਦੇਖ ਕੇ ਫਿਰ ਉੱਥੇ ਤਾਂ ਸੀਸੀਟੀਵੀ ਲੱਗੇ ਨੇ ਹੋਰ ਸਾਰਾ ਕੁਛ ਹੈ ਤਾਂ ਕੱਲ ਨੂੰ ਫਿਰ ਇਹ ਸਵਾਲ ਤਾਂ ਉੱਠਣਾ ਹੀ ਆ ਤੇ ਆਪਾਂ ਪਹਿਲਾਂ ਉਹ ਦੇਖ ਹੀ ਚੁੱਕੇ ਆ ਉਹ ਜਿਹੜੀ ਕੁੜੀ ਜਿਹੜਾ ਸੁਸ਼ਾਂਤ ਸਿੰਘ ਵਾਲੇ ਮਾਮਲੇ ਚ ਕਿਹਨੇ ਉਹਨੂੰ ਰਿਹਾ ਕੀਤਾ ਤੇ ਸਾਲ ਤੋਂ ਉੱਤੇ ਹੋ ਗਿਆ ਰਿਆ ਚੱਕਰਵਰਤੀ ਤੇ ਅੱਜ ਕਿੱਥੇ ਗਿਆ ਉਹ ਮਾਮਲਾ ਕਿੱਥੇ ਗਿਆ ਤੇ ਇਹ ਜਿਹੜਾ ਨਾਰਕੋਟਿਕ ਬਿਊਰੋ ਆ ਇਹ ਕਿਵੇਂ ਲੋਕਾਂ ਨੂੰ ਠਿੱਕ ਕਰਨ ਤੇ ਲੱਗਿਆ ਹੋਇਆ ਇਹੀ ਸਵਾਲ ਵੱਡਾ ਉੱਠਿਆ ਬਈ ਇੱਕ ਪਾਸੇ ਜਿਹੜੀ ਆ 3000 ਕਿਲੋ ਤੇ ਇੱਕ ਪਾਸੇ ਉਦੋ ਪਹਿਲਾਂ ਇਦੋਂ ਵੀ ਜਾਵੇ ਜਿਹੜੀ ਹਜ਼ਾਰਾਂ ਕਿਲੋ ਉਹ ਆਈ ਆ ਸਾਹਮਣੇ ਤਾਂ ਉਹਦੇ ਚ ਤਾਂ ਨਾਰਕੋਟਿਕ ਬਿਊਰੋ ਕੁਛ ਨੀ ਕਰਦੀ ਉੱਥੇ ਤਾਂ ਨਾਰਕੋਟਿਕ ਬਿਊਰੋ ਚੁੱਪ ਕਰੀ ਬੈਠੀ ਆ ਤੇ ਇਹ ਜਿਹੜਾ ਆ 6-6 ਗ੍ਰਾਮ ਵਾਲਾ ਮਾਮਲਾ ਉਹ ਕਹਿੰਦੇ ਇਹਦੇ ਵਾਸਤੇ ਤਾਂ ਬੰਬੇ ਦੀ ਪੁਲਿਸ ਰੋਜ਼ ਹੀ ਪੜਦੀ ਆ ਇਹਦੇ ਬੰਦੇ ਰੋਜ਼ ਪੰਜਾਂ ਦਾ ਐਫ ਆਈ ਆਰ ਹੁੰਦੀਆਂ ਨੇ ਅੱਛਾ ਦੋ ਸਵਾਲ ਉਹਨਾਂ ਨੇ ਤਾਂ ਕਦੇ ਮੀਡੀਆ ਚ ਚਰਚਾ ਨੀ ਹੋਈ ਅੱਛਾ ਦੋ ਸਵਾਲ ਉਹਨਾਂ ਨੇ ਤਾਂ ਕਦੇ ਮੀਡੀਆ ਚ ਚਰਚਾ ਨੀ ਹੋਈ ਤੁਹਾਨੂੰ ਚੇਤਾ ਹੋਣਾ ਗਿੱਲ ਸਾਹਿਬ ਅੱਛਾ 1 ਮਹੀਨੇ ਪਹਿਲਾਂ ਦੀ ਗੱਲ ਹੈ ਇਹ ਰੌਲਾ ਪਿਆ ਸੀ ਯੂਪੀ ਸਰਕਾਰ ਦੇ ਵੱਲੋਂ ਜੋਗੀ ਦੇ ਵੱਲੋਂ ਇਹ ਕਿਹਾ ਗਿਆ ਸੀ ਜੀ ਅਸੀਂ ਜਿਹੜਾ ਨਵਾਂ ਬਾਲੀਵੁੱਡ ਬਣਾ ਦਾਂਗੇ ਯੂਪੀ ਦੇ ਵਿੱਚ ਹਰ ਹਿੱਲੇ ਜਿਹੜਾ ਬਾਲੀਵੁੱਡ ਆ ਮਹਾਰਾਸ਼ਟਰ ਵਾਲਾ ਉਹਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਜਾਂ ਹੋਰ ਕੋਈ ਵਾਸਤਾ ਨਹੀਂ ਚੱਲਿਆ ਹੋਰ ਕੋਈ ਰਾਹ ਨਹੀਂ ਲੱਭਿਆ ਫਿਰ ਆਹ ਲੱਭ ਲਿਆ ਰਾਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਵੱਡੇ ਵੱਡੇ ਜਿਹੜੇ ਫਿਲਮ ਸਟਾਰ ਹੈਗੇ ਨੇ ਉਹਨਾਂ ਨੂੰ ਕਿਉਂ ਨਾ ਘੇਰਿਆ ਜਾਵੇ ਉਹਨਾਂ ਦੀਆਂ ਲਾਦਾਂ ਨੂੰ ਕਿਉਂ ਨਾ ਘੇਰਿਆ ਜਾਵੇ ਵੀ ਇਹ ਜਿਹੜੀ ਫਿਲਮ ਇੰਡਸਟਰੀ ਆ ਉਥੋਂ ਖਤਮ ਕੀਤੀ ਜਾਵੇ ਵੀ ਉੱਥੇ ਤਾਂ ਭਾਈ ਆਹ ਕੁਛ ਹੋ ਰਿਹਾ ਇਹਨੂੰ ਚੱਕ ਕੇ ਇੱਧਰ ਲਿਆਈਏ ਦੂਜੀ ਗੱਲ ਸਾਹਿਬ ਇੱਕ ਦੂਜਾ ਸਵਾਲ ਇਹ ਜਿਹੜੇ ਹਿੰਦੂ ਪ੍ਰੀਸ਼ਦ ਵਾਲੇ ਆਰ ਐਸ ਐਸ ਵਾਲੇ ਇਹ ਕਹਿੰਦੇ ਨੇ ਹਮੇਸ਼ਾ ਹੀ ਇਹ ਕਹਿੰਦੇ ਹੁੰਦੇ ਨੇ ਵੀ ਵੱਢਦੇ ਆਗੇ ਜਿਹੜੇ ਬੰਦੇ ਨੇ ਵੀ ਮੁਸਲਮ ਮੁੰਡੇ ਨੇ ਹਿੰਦੂ ਕੁੜੀ ਨਾਲ ਵਿਆਹ ਕਰਾਇਆ ਧਰਮ ਪਰਿਵਰਤਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ ਆਹਵਾਨ ਖੜੇ ਨੇ ਕਿਹੜਾ ਧਰਮ ਪਰਿਵਰਤਨ ਨਹੀਂ ਕੀਤਾ ਇਸ ਕੁੜੀ ਦਾ ਭਾਵੇਂ ਕੁੜੀ ਮੰਨਦੀ ਆ ਚਾਹੇ ਨਹੀਂ ਮੰਨਦੀ ਇਹ ਵੀ ਤਾਂ ਸਾਰਾ ਕੁਛ ਉਹਨੇ ਹੀ ਕੀਤਾ ਹੁਣ ਕਿਉਂ ਨੀ ਇਹਨੂੰ ਵੱਢਿਆ ਜਾਂਦਾ ਬਿਲਕੁਲ ਉਹਦੇ ਹੱਕ ਚ ਉਲਟਾ ਹਾਂ ਵਾਨਖੇੜੇ ਦੇ ਹੱਕ ਚ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਹੋਰ ਪਤਾ ਨੀ ਕਿਹੜੇ ਕਿਹੜੇ ਦਲ ਤੁਰੇ ਫਿਰਦੇ ਨੇ ਪੋਸਟਰ ਚੱਕੇ ਨਜ਼ਾਰੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਬੰਬੇ ਦੇ ਵਿੱਚ ਜੀ ਬਿਲਕੁਲ ਮੁਸਲਮਾਨਾਂ ਦੀ ਖੇਡ ਕਹਿ ਕੇ ਪ੍ਰਚਾਰਿਆ ਜਾ ਰਿਹਾ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹਦੀ ਕੋਈ ਸ਼ੱਕ ਨਹੀਂ ਤਾਂ ਹੁਣ ਆਉਣ ਵਾਲਾ ਸਮੇਂ ਦੱਸੂਗਾ ਜੇ ਨਵਾਬ ਮਲਿਕ ਜੀ ਵਰਗੇ ਮੈਂ ਕਹਿੰਦਾ ਕੋਈ ਹੌਸਲੇ ਵਾਲੇ ਬੰਦੇ ਭਾਵੇਂ ਮੰਤਰੀ ਨੇ ਵੀ ਨਹੀਂ ਏਡਾ ਵੱਡਾ ਸਟੈਂਡ ਲੈਂਦੇ ਸ਼ਾਇਦ ਇਹ ਕਾਲਾ ਮਾਲਾ ਏਦਾਂ ਹੀ ਚੱਲੀ ਜਾਣਾ ਸੀ ਹੋਰ ਪਤਾ ਨੀ ਕਿਹਦੇ ਕਿਤੇ ਤੇ ਗਾਜਾਂ ਗਿਰਦੀਆਂ ਰਹਿਣਗੀਆਂ ਹੁਣ ਥੋੜੀ ਜਿਹੀ ਬ੍ਰੇਕ ਸ਼ਾਇਦ ਲੱਗੂਗੀ ਹੁਣ ਥੋੜਾ ਜਿਹਾ ਪੰਗਾ ਜ਼ਰੂਰ ਵਧੂਗਾ ਕਿਉਂਕਿ ਨਵਾਬ ਮਲਿਕ ਦਾ ਆਪਣਾ ਜਵਾਈ ਇਹਦੇ ਵਿੱਚ ਫਸਿਆ ਹੋਇਆ ਉਹ ਕਹਿੰਦਾ ਵੀ ਉਹ ਤੰਬਾਕੂ ਦਾ ਵਪਾਰੀ ਆ ਵਪਾਰ ਕਰਦਾ ਤੇ ਤੰਬਾਕੂ ਨੂੰ ਗਾਂਜਾ ਕਹਿ ਕੇ ਉਹਨੂੰ 8 ਮਹੀਨੇ ਜੇਲ੍ਹ ਚਲਵਾ ਕੇ ਕੀ ਗੱਲ ਮੈਂ ਚੁੱਪ ਵੀ ਕਰ ਰਿਹਾ ਜੀ ਬਿਲਕੁਲ ਸਹੀ ਗੱਲ ਹੈ ਗਿੱਲ ਸਾਹਿਬ ਜੇ ਆਪਾਂ ਇਸ ਗੱਲ ਨੂੰ ਅੱਗੇ ਚਾਲੂ ਰੱਖੀਏ ਹਰਿਆਣਾ ਦੇ ਮੁੱਖ ਮੰਤਰੀ ਵਿਰੁੱਧ ਕੇਸ ਦਰਜ ਕਰਨ ਦੇ ਲਈ ਅਦਾਲਤ ਦਾ ਦਰਵਾਜ਼ਾ ਖੜਕਾਇਆ ਉਹ ਕੌਣ ਹੈ ਥੋੜਾ ਜੀ ਜਿਹੜਾ ਉਹਨੇ ਕੁਝ ਦਿਨ ਪਹਿਲਾਂ ਕਿਹਾ ਸੀਗਾ ਵੀ ਡਾਂਗਾ ਚੱਕ ਲਓ ਤੇ ਜੈਸੇ ਕੋ ਸਹਿਤਾ ਇੱਕ ਮੀਟਿੰਗ ਕੀਤੀ ਸੀ ਜਿਹਦੀ ਚਰਚਾ ਬੜੀ ਚੱਲੀ ਜਦੋਂ ਕਿਸਾਨਾਂ ਨਾਲ ਜਦੋਂ ਕਿਸਾਨਾਂ ਨੇ ਉਹਦਾ ਹੈਲੀਕਾਪਟਰ ਨੇ ਉਤਰਨ ਦਿੱਤਾ ਦੁਸ਼ਯੰਤ ਚੌਟਾਲੇ ਨੂੰ ਮੋੜਿਆ ਤੇ ਕਰਨਾਲ ਦੇ ਵਿੱਚ ਸਿਰ ਭੰਨਦੇ ਹੋ ਤੇ ਆਹ ਕਰਦੇ ਹੋ ਉਹ ਕਰਦੇ ਹੋ ਤੇ ਉਹ ਆਪਾਂ ਸਾਰਾ ਐਪੀਸੋਡ ਦੇਖਿਆ ਹੋਇਆ ਉਸ ਤੋਂ ਬਾਅਦ ਇੱਕ ਉਹ ਵੀਡੀਓ ਰਿਲੀਜ਼ ਹੋਈ ਜਿਹਦੇ ਚ ਖੱਟਰ ਸਾਹਿਬ ਕਹਿੰਦੇ ਨੇ ਬਈ ਹਰ ਜ਼ਿਲ੍ਹੇ ਦੇ ਵਿੱਚ 8-9 ਹਜ਼ਾਰ ਬੰਦਾ ਇਕੱਠਾ ਕਰੋ ਤੇ ਤੁਸੀਂ ਆਪਣੀ ਜਥੇਬੰਦੀ ਬਣਾਓ ਜਥੇਬੰਦੀ ਖੜੀ ਕਰੋ ਕਿਸਾਨਾਂ ਦੀ ਤੇ ਜੈਸੇ ਕੋ ਪੈਸਾ ਜਿੱਥੇ ਕਿਸਾਨ ਚੈਂ ਪੈ ਕਰਦੇ ਨੇ ਉੱਥੇ ਡਰਗਾ ਮਾਰ ਮਾਰ ਉਹਨਾਂ ਦੇ ਪਾਸੇ ਭੰਨ ਦਿਓ ਇਹ ਗੱਲ ਉਹਨੇ ਜੈਸੇ ਕੋ ਪੈਸਾ ਕਰੋ ਜੇ ਕਹਿੰਦਾ 2 ਮਹੀਨੇ ਜੇਲ੍ਹ ਚ ਰਹਿਣਾ ਵੀ ਪੈਜੂ ਪਹਿਲੀ ਗੱਲ ਤਾਂ ਜਮਾਨਤ ਦੀ ਫਿਕਰ ਕੋਈ ਨੀ ਤੁਹਾਨੂੰ ਮੈਂ ਬੈਠਾ ਮੈਂ ਜਮਾਨਤ ਹੋਜੂਗੀ ਤੇ ਜੇ ਫਿਰ ਵੀ ਤੁਹਾਨੂੰ 2 ਮਹੀਨੇ ਉੱਥੇ ਲਾਉਣੇ ਪੈ ਗਏ ਤਾਂ ਉੱਥੋਂ ਵੱਡੇ ਲੀਡਰ ਬਣ ਕੇ ਬਾਹਰ ਨਿਕਲੋਗੇ ਇਹ ਜਿਹੜਾ ਉਹਦਾ ਵਿਵਾਦਤ ਬਿਆਨ ਸੀ ਇਹਦੇ ਲਈ ਭਾਵੇਂ ਉਹਨੇ ਮਾਫ਼ੀ ਮੰਗਦੀ ਹੈ ਪਰ ਐਡਵੋਕੇਟ ਨੇ ਅਮਿਤ ਸਾਹਨੀ ਸਾਹਿਬ ਉਹਨਾਂ ਨੇ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾ ਤੀ ਦੇਖੋ ਜੀ ਚਾਹੇ ਕੁਝ ਵੀ ਆ
ਏਡੀ ਵੱਡੀ ਪੋਸਟ ਦੇ ਉੱਤੇ ਬੈਠਾ ਜ਼ਿੰਮੇਵਾਰ ਬੰਦਾ ਜੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਤੇ ਘੱਟੋ ਘੱਟ ਇਹਦੇ ਖਿਲਾਫ਼ ਪੁਲਿਸ ਕੇਸ ਤਾਂ ਦਰਜ ਕਰੇ, ਪੁਲਿਸ ਦੀ ਜਾਂਚ ਤਾਂ ਕਰੇ ਕਿ ਬਾਕੀ ਲੋਕ ਜਦੋਂ ਕੋਈ ਇਹੋ ਜਿਹੀ ਗੱਲ ਕਰਦੇ ਨੇ ਉਹਨਾਂ ਦੇ ਤਾਂ ਕੋਈ UAPA ਠੋਕ ਦਿੰਦੇ ਤੇ ਇਹ ਏਡੀ ਵੱਡੀ ਪੋਸਟ ਤੇ ਹੋ ਕੇ ਜਿਹਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਦੀਆਂ ਘਟਨਾਵਾਂ ਨਾ ਵਾਪਰ ਤੇ ਉਹ ਖੁਦ ਹੀ ਕਹਿੰਦਾ ਵਾ ਚੱਕ ਦਿਓ ਫੜਕੇ ਤੇ ਇਹਦੇ ਖਿਲਾਫ਼ ਕਿਉਂ ਨਾ ਕੇਸ ਦਰਜ ਕੀਤਾ ਜਾਵੇ। ਇਹਦੇ ਲਈ ਉਹਨੇ ਅਦਾਲਤ ਨੂੰ ਬੇਨਤੀ ਕੀਤੀ ਆ ਬਈ ਫੌਰੀ ਤੌਰ ਤੇ ਇਹਦੇ ਖਿਲਾਫ਼ FIR ਜਿਹੜੀ ਆ ਉਹ ਦਰਜ ਕੀਤੀ ਜਾਣੀ ਚਾਹੀਦੀ ਆ, ਕੋਈ ਦੇਰੀ ਨਹੀਂ ਕੀਤੀ ਜਾਣੀ ਚਾਹੀਦੀ, ਫੌਰੀ ਇਹ ਕੇਸ ਦਰਜ ਕਰੋ। ਅਮਿਤ ਸਾਹਨੀ ਸਾਹਿਬ ਨੇ ਇਹ ਪਟੀਸ਼ਨ ਲੋਕਲ ਅਦਾਲਤ ਦੇ ਵਿੱਚ ਪਾਈ ਹੈ। ਜੀ ਸਰ ਜੀ ਗੱਲ ਸਾਹਿਬ ਇੱਕ ਬ੍ਰੇਕ ਲੈ ਲਈਏ, ਬ੍ਰੇਕ ਤੋਂ ਮਾਰੋ ਫਿਰ ਅਗਲੇ ਮੁੱਦੇ ਵੱਲ ਆਉਂਦੇ। ਸਹੀ ਜਵਾਬ ਦਿਓ ਤੇ ਫੇਮਸ ਹੋ ਜਾਓ। ਸਾਡਾ ਅੱਜ ਦਾ ਪਹਿਲਾ ਸਵਾਲ, ਤਾਜ ਮਹਿਲ ਕਿਸ ਨੇ ਬਣਵਾਇਆ ਸੀ? ਸ਼ਾਹਜਹਾਂ ਨੇ। ਚੰਦ ਤੇ ਜਾਣ ਵਾਲਾ ਪਹਿਲਾ ਆਦਮੀ ਕੌਣ ਸੀ? ਓ ਯਾਰ ਨੀਲ ਆਰਮਸਟਰੋਂਗ। ਇੰਸ਼ੋਰੈਂਸ ਕਿਸ ਨੂੰ ਕਹਿੰਦੇ ਨੇ? ਯਾਰ ਇਹ ਵੀ ਨੀ ਪਤਾ, ਜਿਸ ਨਾਲ ਅਸੀਂ ਅਤੇ ਸਾਡੀਆਂ ਲੋੜ ਵਾਲੀਆਂ ਚੀਜ਼ਾਂ ਜਿਵੇਂ ਕਿ ਟਰੱਕ, ਕਾਰ, ਘਰ ਸਿਕਿਓਰ ਰਹਿੰਦੇ ਨੇ ਅਤੇ ਹਸਪੀਟਲ ਦੇ ਬਿਲ ਤੇ ਵੀ ਬਚਾਅ ਹੁੰਦਾ ਹੈ। ਜਦ ਤੁਸੀਂ ਸਭ ਜਾਣਦੇ ਹੋ ਤਾਂ ਇੰਸ਼ੋਰੈਂਸ ਕਰਾਉਣ ਚ ਇੰਨੀ ਲਾਪਰਵਾਹੀ ਕਿਉਂ? ਜੇਕਰ ਤੁਸੀਂ ਆਪਣੀ ਲਾਈਫ ਚ ਟੈਂਸ਼ਨ ਫ੍ਰੀ ਹੋਣਾ ਚਾਹੁੰਦੇ ਹੋ ਤਾਂ ਇੱਕ ਨਾਮ ਹਮੇਸ਼ਾ ਯਾਦ ਰੱਖੋ, ਫਾਇਰਬਰਡ ਇੰਸ਼ੋਰੈਂਸ। ਬ੍ਰੋਕਰ ਡੀਲਿੰਗ ਇਨ ਕਮਰਸ਼ੀਅਲ ਟਰੱਕ, ਗੈਸ ਸਟੇਸ਼ਨ, ਲੀਕਰ ਸਟੋਰ ਅਤੇ ਹੋਮ, ਕਾਰ ਤੇ ਲਾਈਫ ਇੰਸ਼ੋਰੈਂਸ ਦੇ ਐਕਸਪਰਟ ਨੇ। ਫਾਇਰਬਰਡ ਵਾਲੇ ਵਰਕ ਕੰਪਨਸੇਸ਼ਨ ਇੰਸ਼ੋਰੈਂਸ ਵੀ ਡੀਲ ਕਰਦੇ ਨੇ। ਅੱਜ ਹੀ ਕਾਲ ਕਰੋ 707-430-5533 707-430-5333 ਜਾਂ ਫਿਰ ਸਾਡੀ ਵੈਬਸਾਈਟ ਤੇ ਵਿਜ਼ਿਟ ਕਰੋ firebirdinsurance.com। ਸਾਨੂੰ ਤੁਹਾਡੀ ਫਿਕਰ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਜੇ ਬੰਦੇ ਨੇ ਫੈਮਿਲੀ ਫੰਕਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੇ? ਸਿੰਪਲ ਹੈ ਜੀ, ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਗਰੋਸਰੀ ਲੈਣੀ ਹੋਵੇ ਤਾਂ? ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਜਵੈਲਰੀ ਲੈਣੀ ਹੋਵੇ? ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਦਿਲ ਕਰੇ ਇੰਡੀਅਨ ਫੂਡ ਖਾਣ ਦਾ? ਸਿੰਪਲ ਹੈ ਜੀ, ਬਿਗ ਬਾਜ਼ਾਰ ਪਲਾਜ਼ਾ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਕਿ ਬਿਗ ਬਾਜ਼ਾਰ ਪਲਾਜ਼ਾ 'ਚ ਇੰਨਾ ਕੁਝ ਮਿਲ ਸਕਦਾ। ਮਿਲੂਗਾ ਜੀ, ਮਿਲੂਗਾ, 100% ਹੀ ਮਿਲੂਗਾ। ਬਿਗ ਬਾਜ਼ਾਰ ਪਲਾਜ਼ਾ ਕੈਟਰਿੰਗ ਦੀ ਸਰਵਿਸ ਵੀ ਪ੍ਰੋਵਾਈਡ ਕਰਦਾ ਹੈ, ਸੋ ਫੈਮਿਲੀ ਫੰਕਸ਼ਨਸ ਅਤੇ ਕਾਰਪੋਰੇਟ ਇਵੈਂਟਸ ਲਈ ਹਮੇਸ਼ਾ ਯਾਦ ਰੱਖੋ ਬਿਗ ਬਾਜ਼ਾਰ ਪਲਾਜ਼ਾ। ਬਿਗ ਬਾਜ਼ਾਰ ਪਲਾਜ਼ਾ 'ਚ ਬਲੂ ਡਾਇਮੰਡ ਬੈਂਕਟ ਹਾਲ 'ਚ ਕਾਲ ਕਰਨ ਲਈ ਨੰਬਰ ਨੋਟ ਕਰ ਲਓ 317-406-9924 317-406-9924। ਬਿਗ ਬਾਜ਼ਾਰ ਤੋਂ ਇੰਡੀਅਨ ਗਰੋਸਰੀ, ਸਵੀਟਸ ਜਾਂ ਕੈਟਰਿੰਗ ਸਰਵਿਸ ਲਈ ਨੰਬਰ ਨੋਟ ਕਰ ਲਓ 317-640-2400 317-640-2400। ਬਿਗ ਬਾਜ਼ਾਰ ਪਲਾਜ਼ਾ ਦਾ ਪਤਾ ਨੋਟ ਕਰ ਲਓ, ਨੀਅਰ 465 ਐਮਰਸਨ ਐਕਸਿਟ, 5425 ਈਸਟ ਥੌਮਸਨ ਰੋਡ, ਇੰਡੀਅਨ ਐਪਲਸ, ਇੰਡੀਆਨਾ 46237। ਗਿੱਲ ਸਾਹਿਬ ਜੀ ਅਗਲੀ ਗੱਲ ਕਰੀਏ, ਉਹ ਹੈਗੀ ਬੇਅਦਬੀ ਮਾਮਲੇ ਦੀ। ਬੜੀ ਭਖਿਆ ਹੋਇਆ ਮਾਮਲਾ ਅੱਜ ਕੱਲ ਇਹ, ਭਾਵੇਂ ਸਰਕਾਰ ਕਿਸੇ ਦੀ ਹੋਏ, ਹਰੇਕ ਬੰਦਾ ਕਹੀ ਜਾਂਦਾ ਵੀ ਇਹ ਅਸੀਂ ਸਿਰੇ ਲਾ ਕੇ ਹਟਣਾ, ਜਿਹਨੇ ਬੇਅਦਬੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਉਹਨਾਂ ਨੂੰ ਬਖਸ਼ਣਾ ਨੀ। ਹੁਣ ਬੇਅਦਬੀ ਮਾਮਲੇ ਵਿਚ ਡੇਰਾ ਪ੍ਰੇਮੀਆਂ ਦੇ ਵੱਲੋਂ ਪੋਸਟਰ ਲਿਖਣ ਦੀ ਪੁਸ਼ਟੀ ਹੋਈ ਹੈ ਜੀ। ਸੀਬੀਆਈ ਅਸਲ ਚ ਕੱਲ ਦਾ ਜਿਹੜੀ ਫਰੀਦਕੋਟ ਦੀ ਅਦਾਲਤ ਹੈ ਉਹਦੇ ਚ ਇਸ ਕੇਸ ਦੀ ਸੁਣਵਾਈ ਹੋਣੀ ਸੀ। ਅੱਛਾ, ਤਾਂ ਜਿਹੜੀ SIT ਵੱਲੋਂ ਰਿਪੋਰਟਾਂ ਪੇਸ਼ ਕੀਤੀਆਂ ਗਈਆਂ ਨੇ ਤੇ ਹੋਰ ਸਾਰਾ ਕੁਛ ਉੱਥੇ ਚੱਲ ਰਿਹਾ, ਉਸੇ ਸਿਲਸਿਲੇ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ। ਤਾਂ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਵੀ ਕੋਈ ਚੋਣਾਂ ਦੀ ਕੇਸ ਸਾਹਮਣੇ ਆਉਂਦਾ, ਕੋਈ ਵੱਡਾ ਕੇਸ ਆਵੇ ਜਿਹਦੇ ਚ ਲੋਕੀ ਕਹਿਣ ਵੀ ਸਾਨੂੰ ਇਨਸਾਫ਼ ਨੀ ਮਿਲਿਆ, ਪੁਲਿਸ ਸਾਡੀ ਗੱਲ ਨੀ ਸੁਣਦੀ, ਤੇ ਹਰ ਬੰਦਾ ਉੱਠਦਾ ਇਹਦੀ CBI ਜਾਂਚ ਕਰਾਉਗੀ। ਤੁਹਾਨੂੰ ਪਤਾ ਹੀ ਹੈ ਕਈ ਤਾਂ ਹਾਈਕੋਰਟ ਚ ਪਟੀਸ਼ਨ ਪਾ ਦਿੰਦੇ ਨੇ ਜਿਹਦੀ ਜਾਂਚ CBI ਹਵਾਲੇ ਕਰੀ ਜਾਵੇ। ਤੇ ਪਰ ਆਹ ਜਿਹੜੀ ਬੇਅਦਬੀ ਮਾਮਲਾ, ਇਹਦੇ ਚ ਤੁਹਾਨੂੰ ਯਾਦ ਹੋਣਾ ਵੀ CBI ਵਾਲਿਆਂ ਨੇ ਤਾਂ ਕਲੋਜ਼ਰ ਰਿਪੋਰਟ ਪੇਸ਼ ਕਰਤੀ ਸੀ, ਇਹ ਲਿਖ ਕੇ ਬਈ ਇਹਦੇ ਚ ਕੋਈ ਸਬੂਤ ਹੀ ਨੀ ਮਿਲਿਆ, ਇਸ ਕਰਕੇ ਕੇਸ ਬੰਦ ਕਰਤਾ ਗਿਆ। ਪਰ ਹੁਣ ਜਿਹੜਾ ਇੱਕ ਬੰਦ ਲਿਫਾਫਾ ਖੁੱਲਿਆ ਅਦਾਲਤ ਦੇ ਵਿੱਚ, ਅੱਛਾ, ਫਰੀਦਕੋਟ ਵਾਲੇ ਦੇ ਵਿੱਚ, ਹਾਂ, ਕੱਲ ਇੱਕ ਬੰਦ ਲਿਫਾਫਾ ਖੁੱਲਿਆ, ਉਹ ਬੰਦ ਲਿਫਾਫਾ ਫੋਰੈਂਸਿਕ ਜਾਂਚ ਰਿਪੋਰਟ ਹੈ। ਅੱਛਾ ਜੀ, ਉਹ ਫੋਰੈਂਸਿਕ ਜਾਂਚ ਰਿਪੋਰਟ ਇਹ ਆ ਵੀ ਜਿਹੜੀ ਉਹ ਪੋਸਟਰ ਲੱਗੇ ਸੀ ਨਾ ਕੰਧਾਂ ਦੇ ਉੱਤੇ ਵੀ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਤੁਹਾਡੇ ਗੁਰੂ ਨਾਲ ਆਏ ਕਰਾਂਗੇ, ਉਹ ਕਰਾਂਗੇ, ਜਿੱਥੋਂ ਰੋਕਣ ਦੀ ਜਿਹਦੇ ਚ ਹਿੰਮਤ ਆ ਉਹ ਆ ਕੇ ਰੋਕ ਲਵੇ, ਠੀਕ ਹੈ ਨਾ। ਉਹ ਜਿਹੜੇ ਪੋਸਟਰ ਲੱਗੇ ਸੀ ਉਹਨਾਂ ਪੋਸਟਰਾਂ ਬਾਰੇ CBI ਤਾਂ ਕਹਿੰਦੀ ਸੀ ਵੀ ਸਾਨੂੰ ਤਾਂ ਕੋਈ ਸਬੂਤ ਨੀ ਮਿਲਿਆ,
ਪਰ ਫੋਰੈਂਸਿਕ ਜਾਂਚ ਦੇ ਵਿਚ ਜਿਹੜਾ ਲਿਫਾਫਾ ਕੱਲ ਫੜਾਇਆ ਅਦਾਲਤ ਨੂੰ ਬਈ ਭਾਈ ਉਹ ਰਿਪੋਰਟ ਆ ਕਹਿੰਦੀ ਆ, ਉਸ ਰਿਪੋਰਟ ਦੇ ਮੁਤਾਬਕ ਇਹ ਸੱਚ ਸਾਹਮਣੇ ਆ ਗਿਆ ਬਈ ਭਾਈ ਇਹ ਪੋਸਟਰ ਲਿਖਣ ਵਾਲਾ ਕੋਈ ਹੋਰ ਨੀ, ਇਹ ਡੇਰਾ ਪ੍ਰੇਮੀ ਸੀਗੇ। ਅੱਛਾ, ਤੇ ਹੁਣ ਤਾਂ ਫੋਰੈਂਸਿਕ ਜਾਂਚ ਫੋਰੈਂਸਿਕ ਜਾਂਚ ਦੇ ਵਿਚ ਇਹ ਗੱਲ ਸਾਫ਼ ਹੋ ਗਈ ਬਈ ਭਾਈ ਇਹ ਜਿਹੜਾ ਲਿਖਾਈ ਆ ਇਹ ਡੇਰਾ ਪ੍ਰੇਮੀਆਂ ਦੀ ਹੋਈ ਆ, ਤੇ ਉਹ ਜਾਂਚ ਰਿਪੋਰਟ ਨੇ ਸਾਫ਼ ਕਰਤਾ। ਸਿਰਫ ਇੰਨਾ ਹੀ ਨਹੀਂ, ਹੁਣ ਤਾਂ ਜਿਹੜੀ ਪੁਲਿਸ ਦੀ ਜਾਂਚ ਆ ਉਹਨੇ ਇਸ ਤੋਂ ਤੱਕ ਕਹਿਤਾ ਤੇ ਭਾਈ ਜਿੱਥੋਂ ਇਹ ਸਕੈਚ ਪੈਨ ਖਰੀਦਿਆ ਸੀ ਜਿਹਦੇ ਨਾਲ ਪੋਸਟਰ ਲਿਖਿਆ ਸੀ, ਉਹ ਸਕੈਚ ਪੈਨ ਵੇਚਣ ਵਾਲਾ ਬੰਦਾ, ਜਿੱਥੋਂ ਇਹ ਪੋਸਟਰ ਵਾਲਾ ਕਾਗਜ਼ ਖਰੀਦਿਆ ਸੀ ਉਹ ਪੋਸਟਰ ਵੇਚਣ ਵਾਲਾ ਬੰਦਾ, ਉਹ ਗਵਾਹ ਵੀ ਲੱਭਦੇ। ਤੁਸੀਂ ਦੇਖੋ ਜਿਸ ਸੀ ਬੀ ਆਈ ਨੂੰ ਕੋਈ ਸਬੂਤ ਨੀ ਲੱਭਦਾ ਤੇ ਹੁਣ ਪੁਲਿਸ ਕਹਿੰਦੀ ਸਾਨੂੰ ਸਾਰੇ ਸਬੂਤ ਮਿਲ ਗਏ ਨੇ ਤੇ ਸਾਨੂੰ ਗਵਾਹ ਵੀ ਮਿਲ ਗਏ ਨੇ, ਜਿਹਨੇ ਪੈਨ ਵੇਚਿਆ ਸੀ ਉਹ ਵੀ ਆ ਗਿਆ, ਜਿਹਨੇ ਕਾਗਜ਼ ਵੇਚਿਆ ਸੀ ਉਹ ਵੀ ਆ ਗਿਆ, ਤੇ ਤੁਹਾਡਾ ਜੀ 6 ਡੇਰਾ ਪ੍ਰੇਮੀਆਂ ਦੇ ਖਿਲਾਫ਼ ਚਲਾਣ ਪਹਿਲਾਂ ਪੇਸ਼ ਹੋ ਚੁੱਕਿਆ। ਤੇ ਕੱਲ ਮਾਨਯੋਗ ਅਦਾਲਤ ਨੇ ਫਰੀਦਕੋਟ ਜੀ ਨੇ ਜਿਹੜੀ ਇਹ ਜਾਂਚ ਰਿਪੋਰਟ ਦੀਆਂ ਕਾਪੀਆਂ ਉਹ ਜਿਹੜੇ ਜਿਹਨਾਂ 6 ਡੇਰਾ ਪ੍ਰੇਮੀਆਂ ਦੇ ਖਿਲਾਫ਼ ਚਲਾਣ ਪੇਸ਼ ਹੋਇਆ ਉਹਨਾਂ ਨੂੰ ਦੇਣ ਦਾ ਹੁਕਮ ਸੁਣਾਇਆ, ਤੇ ਨਾਲ ਹੀ ਇਹਦੀ ਅਗਲੀ ਸੁਣਵਾਈ 12 ਨਵੰਬਰ ਦੇ ਉੱਤੇ ਪਾ ਦਿੱਤੀ ਜੀ। ਦੇਖਣਾ ਤਾਂ ਇਹ ਹੋਊਗਾ ਵੀ ਕਿਹਦੇ ਕਹੇ ਦੇ ਉੱਤੇ ਉਹ ਜਿਹੜਾ ਪੋਸਟਰ ਖਰੀਦਿਆ ਗਿਆ, ਕਿਹਦੇ ਕਹੇ ਤੋਂ ਸਾਰੀਆਂ ਘਟਨਾਵਾਂ ਹੋਈਆਂ, ਇਹਦੇ ਪਿੱਛੇ ਕੌਣ ਹੈ, ਇਹ ਵੀ ਹੌਲੀ ਹੌਲੀ ਪਤਾ ਲੱਗੂਗਾ, ਉਹ ਸਮਾਂ ਦੱਸੂਗਾ। ਦੂਜੇ ਪਾਸੇ ਹਾਂਜੀ ਉਹ ਵੀ ਸੁਣ ਲਓ, ਉਹ ਵੀ ਹੁਣੇ ਕਰ ਦਿੰਦਾ ਕੰਮ ਪੂਰਾ। ਪੁਲਿਸ ਨੇ ਮੰਗ ਕੀਤੀ ਆ ਬਈ ਜਿਹੜਾ ਉਹ ਜਿਹਨੂੰ ਇਹ ਪਿਤਾ ਜੀ ਕਹਿੰਦੇ ਨੇ ਮੇਰੇ ਵਾਲੇ ਬਈ ਉਹਨੂੰ ਵੀ ਪ੍ਰੋਟੈਕਸ਼ਨ ਫਰੰਟ ਦੇ ਉੱਤੇ ਲਿਆਉਣ ਦੀ ਆਗਿਆ ਦਿੱਤੀ ਜਾਵੇ, ਉਹਨੂੰ ਵੀ ਇੱਥੇ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਆਗਿਆ ਮੰਗੀ ਆ, ਤੇ ਫਰੀਦਕੋਟ ਦੀ ਅਦਾਲਤ ਨੇ ਉਹਦੇ ਲਈ ਹੁਕਮ ਜਾਰੀ ਕਰ ਦਿੱਤਾ ਜੀ। ਹਾਂਜੀ, ਫਿਰ ਜਦੋਂ ਬਾਬੇ ਤੇ ਭੜਥੂ ਪਾਇਆ ਥੋੜਾ ਜਾ, ਫਿਰ ਬਾਬਾ ਜੀ ਵੀ ਫਰੀਦਕੋਟ ਦੀਆਂ ਸੜਕਾਂ ਤੇ ਹੁਣ ਦਿਖਾਈ ਦੇਣਗੇ। ਜਦੋਂ ਬਾਬਾ ਜੀ ਨੂੰ ਕਿਤੇ ਰਿਮਾਂਡ ਤੇ ਲਿਆ, ਮੂਹਰੇ ਲਿਖਿਆ ਹੁੰਦਾ ਆਉਣ ਮਿਲੋ ਸੱਜਣਾ, ਆਉਣ ਮਿਲੋ ਸੱਜਣਾ ਵਾਲਾ ਪਠਾ ਦੇਖਿਆ ਬਾਬੇ ਨੇ, ਬਾ ਫਿਰ 75 ਜਾਣਾ ਉਹਨੇ, ਸਾਰ ਪਤਾ ਲੱਗ ਜੂ ਵੀ ਆ ਕੀ ਤੁਸੀਂ ਤਾਂ ਬਹੁਤ ਜਾਂਦੇ ਰਹਿੰਦੇ ਹੋ ਜੇਲਾਂ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ, ਆਉਣ ਮਿਲੋ ਸੱਜਣਾ ਤੋਂ ਲੋਕ ਬਹੁਤ ਡਰਦੇ ਨੇ ਉਹ ਪਟੇ ਤੋਂ, ਉਹ ਜ਼ਖਮ ਨੀ ਕਰਦਾ ਕਹਿੰਦੇ ਉਹ, ਪਰ ਦੁੱਖ ਬਹੁਤ ਹੁੰਦਾ। ਗਿੱਲ ਸਾਹਿਬ, ਇਹਦੇ ਨਾਲ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਨੇ ਕੁਲਵੀਰ ਸਿੰਘ ਬੜਾ ਪਿੰਡ, ਉਹਨਾਂ ਨੂੰ ਉਮਰ ਕੈਦ ਹੋਈ ਆ, ਕਿਉਂ? ਹਾਂਜੀ ਭੈਣ ਜੀ, ਸ਼੍ਰੋਮਣੀ ਕਮੇਟੀ ਮੈਂਬਰ ਨੇ ਕੁਲਵੀਰ ਸਿੰਘ ਬੜਾ ਪਿੰਡ, ਇਹ ਕਿਸੇ ਵੇਲੇ ਗਰਮ ਖਿਆਲੀ ਧੜੇ ਦੇ ਵਿਚ ਵੀ ਬਹੁਤ ਸਰਗਰਮ ਰਹੇ ਨੇ, ਭਾਵ ਜਿਹੜੀਆਂ ਅੱਤਵਾਦ ਵੇਲੇ ਦੀਆਂ ਸਰਗਰਮੀਆਂ ਨੇ ਉਹਨਾਂ ਦੇ ਵਿਚ ਵੀ ਕੁਲਵੀਰ ਸਿੰਘ ਬੜਾ ਪਿੰਡ ਦਾ ਨਾਂ ਬੋਲਦਾ ਰਹੇ। ਤੇ ਪਰ ਆਹ ਜਿਹੜਾ ਨਵਾਂ ਮਾਮਲਾ ਜਿਹਦੇ ਚ ਇਹਨੂੰ ਸਜ਼ਾ ਸੁਣਾਈ ਗਈ ਆ, ਇਹ 15 ਨਵੰਬਰ 2015 ਨੂੰ ਇੱਕ NRI ਦੀ ਜ਼ਮੀਨ ਦੇ ਝਗੜੇ ਦੇ ਮਾਮਲੇ ਦੇ ਵਿਚ ਸ਼ਿੰਗਾਰਾ ਚੰਦ ਦੀ ਗੋਲੀ ਲੱਗਣ ਦਾ ਮੌਤ ਹੋਈ ਸੀ, ਤੇ ਉਸ ਗੋਲੀ ਜੀ ਮੈਨੂੰ ਪਤਾ ਸੀ ਵੀ ਇਹ ਕੰਮ ਹੋਣਾ, ਪਰ ਹੁਣ ਬ੍ਰੇਕ ਲਾਉਂਗਾ, ਮੈਨੂੰ ਪਤਾ ਸੀ ਹੋਣਾ ਹੀ ਹੋਣਾ ਸੀ, ਇਹਦੇ ਪਿੱਛੇ ਕੋਈ ਕਾਰਨ ਨਹੀਂ। ਸੋ ਇੱਕ ਬ੍ਰੇਕ ਲੈਣੀ ਆ, ਬ੍ਰੇਕ ਤੋਂ ਮਾਰੋ ਫਿਰ। ਬਾਈ ਬਹੁਤ ਭੁੱਖ ਲੱਗੀ ਆ, ਆਪਾਂ ਹਾਈਵੇ 70 ਤੇ ਜਾ ਰਹੇ ਹਾਂ ਤੇ ਉੱਥੋਂ 465 ਲੈ ਕੇ ਐਗਜ਼ਿਟ 4 ਤੇ ਰੁਕਾਂਗੇ। ਬਾਈ ਉੱਥੇ ਕੀ ਖਾਸ ਹੈ ਜਾ? ਉੱਥੇ ਮਿੱਤਰਾਂ ਦਾ ਢਾਬਾ, ਨਾ ਤੈਨੂੰ ਪੰਜਾਬ ਯਾਦ ਕਰਾਤਾ ਤਾਂ ਮੈਨੂੰ ਕਹਿ ਦੀ। ਬਾਈ ਪਹਿਲਾਂ ਵਾਲੀ ਨਾ ਕਰਿਓ, 2 ਦਿਨ ਬਹੁਤ ਪੇਟ ਖਰਾਬ ਰਿਹਾ ਮੇਰਾ। ਨਾ ਨਾ ਨਾ, ਉੱਥੇ ਪੂਰੀ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ ਹੈ, ਨਾਲੇ ਉੱਥੇ ਆਪਾਂ ਬਹਿ ਕੇ ਰੋਟੀ ਖਾਈਏ ਜਾਂ ਪੈਕ ਕਰਾ ਕੇ ਨਾਲ ਲੈ ਲਈਏ, ਮਰਜ਼ੀ ਆਪਣੀ ਹੈ। ਚਲੋ ਬਾਈ ਚੱਲੀਏ ਫਿਰ ਆਪਾਂ। ਮਿੱਤਰਾਂ ਦਾ ਢਾਬਾ, ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਹਰ ਤਰ੍ਹਾਂ ਦਾ ਇੰਡੀਅਨ ਫੂਡ। ਟਰੱਕਾਂ ਵਾਲੇ ਵੀਰਾਂ ਲਈ ਇੱਥੇ ਰੁਕਣ ਦਾ ਵੀ ਪ੍ਰਬੰਧ ਹੈ, ਨਾਲ ਹੀ ਤੁਸੀਂ ਇੱਥੇ ਹਰ ਤਰ੍ਹਾਂ ਦਾ ਡਰਿੰਕ ਇੰਜੋਏ ਵੀ ਕਰ ਸਕਦੇ ਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। 465 ਐਗਜ਼ਿਟ 4 ਪਾਇਲਟ ਟਰੱਕ ਸਟਾਪ ਦੇ ਨਾਲ ਵਿਜ਼ਟਰ ਫਿਊਲ ਦੇ ਸਾਹਮਣੇ, ਚਾਹੇ ਤੁਸੀਂ ਹਾਈਵੇ 70, 69, 65 ਜਾਂ 74 ਤੇ ਆ ਰਹੇ ਹੋ, ਤੁਸੀਂ ਆਣਾ ਹੈ 465 ਐਗਜ਼ਿਟ 4 ਮਿੱਤਰਾਂ ਦਾ ਢਾਬਾ, ਇੰਡੀਅਨ ਐਪਲਸ ਇੰਡੀਆਨਾ, ਹਾਈਵੇ 70। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਰਬ ਅਤੇ ਦੀਪ ਨੂੰ 317-786-1022 317-786-1022। ਓਹੋ ਆਓ ਜੀ ਆਓ, ਓ ਬਿੰਦਰ ਦੇਖ ਤਾਂ ਜਰਾ ਕੌਣ ਹੈ। ਹੈਲੋ ਮਾਮਾ ਜੀ। ਹਾਂਜੀ ਗਿੱਲ ਸਾਹਿਬ, ਆਪਣੀ ਗੱਲ ਉਹੀ ਆ ਕੁਲਵੀਰ ਸਿੰਘ ਬੜਾ ਪਿੰਡ ਦੇ ਬਾਰੇ। ਹਾਂਜੀ ਤੁਹਾਡਾ ਜੀ, ਕੁਲਵੀਰ ਸਿੰਘ ਬੜਾ ਪਿੰਡ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ
ਇਹ ਅੱਤਵਾਦ ਦੇ ਦਿਨਾਂ ਦੇ ਵਿਚ ਗਰਮ ਖਿਆਲੀ ਜਥੇਬੰਦੀਆਂ ਦੇ ਨਾਲ ਸਰਗਰਮ ਰਿਹਾ। ਪਰ ਆਹ ਜਿਹੜਾ ਹਾਲੀਆ ਮਸਲਾ ਜਿਹਦੇ ਚ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਇਹ ਪਿੰਡ ਸਲਾਰਪੁਰ ਨਾਲ ਸੰਬੰਧਿਤ ਹੈ, ਦੁਆਬੇ ਦਾ ਪਿੰਡ ਹੈ ਸਲਾਰਪੁਰ। ਉੱਥੇ 15 ਨਵੰਬਰ 2015 ਨੂੰ ਇੱਕ NRI ਦੀ ਜ਼ਮੀਨ ਦੇ ਝਗੜੇ ਦੇ ਮਾਮਲੇ ਚ ਸ਼ਿੰਗਾਰਾ ਚੰਦ ਦੀ ਗੋਲੀ ਲੱਗਣ ਨਾਲ ਮੌਤ ਹੋਈ ਸੀ ਜੀ। ਤੇ ਉਸ ਗੋਲੀਕਾਂਡ ਦੇ ਵਿਚ 13 ਬੰਦਿਆਂ ਵਿਰੁੱਧ ਕੇਸ ਦਰਜ ਹੋਇਆ ਸੀ, ਉਹਨਾਂ ਚੋਂ 2 ਬੰਦਿਆਂ ਦੀ ਤਾਂ ਕੇਸ ਦੇ ਚੱਲਦੇ ਦੌਰਾਨ ਮੌਤ ਹੋ ਗਈ ਤੇ 2 ਹਾਲੇ ਭਗੌੜੇ ਨੇ। ਕੱਲ ਜੱਜ ਸਰਬਜੀਤ ਸਿੰਘ ਨੇ ਇਹ ਉਮਰ ਕੈਦ ਦੀ ਸਜ਼ਾ ਸੁਣਾਈ ਆ। ਪ੍ਰਣਵ ਜੀ ਮੈਂ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਵੀ ਇਹ ਗਰਮ ਖਿਆਲੀ ਕੁਲਵੀਰ ਸਿੰਘ ਬੜਾ ਪਿੰਡ ਜਿਹੜਾ ਇਹ ਪਹਿਲੀਆਂ ਜਿਹੜੀਆਂ ਪੁਰਾਣੀਆਂ ਸਰਗਰਮੀਆਂ ਕਰਕੇ ਅੱਤਵਾਦ ਵੇਲੇ ਦੀਆਂ ਸਰਗਰਮੀਆਂ ਕਰਕੇ ਇਹ ਅਮਰੀਕਾ ਭੱਜ ਗਿਆ ਸੀ, ਤੁਹਾਡੇ ਮੁਲਕ ਚ ਹੀ ਰਹਿੰਦਾ ਸੀ ਇਹ। ਤੇ ਇਹਨੂੰ 15 ਸਾਲ ਪਹਿਲਾਂ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਭਾਰਤ ਵਾਪਸ ਲਿਆਂਦਾ ਗਿਆ ਸੀ ਪੁਰਾਣੇ ਕੇਸਾਂ ਦੇ ਸਿਲਸਿਲੇ ਦੇ ਵਿਚ। ਤੇ ਹਾਂ, ਤੇ ਇੱਥੇ ਆਇਆ ਨੂੰ ਇਹਨਾਂ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਉਹ ਬਣਾਇਆ ਗਿਆ, ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ। ਤੇ ਉਹ 3-4 ਭਰਾਵਾਂ ਦੀ ਇੱਕ ਜ਼ਮੀਨ ਆ ਸਲਾਰਪੁਰ ਪਿੰਡ ਦੇ ਵਿਚ, ਉਸ ਜ਼ਮੀਨ ਨੂੰ ਜਿਹੜੀ ਠੇਕੇ ਤੇ ਦਿੱਤੀ ਹੋਈ ਸੀ ਇਹ ਸੰਸਾਰ ਸ਼ਿੰਗਾਰਾ ਚੰਦ ਨੂੰ, ਤੇ ਉਸ ਮਾਮਲੇ ਦੇ ਵਿਚ ਇਹ ਉੱਥੇ ਝਗੜਾ ਜਿਹੜਾ ਹੋਇਆ ਸੀ ਉਹਦੇ ਚ ਸ਼ਿੰਗਾਰਾ ਚੰਦ ਦੀ ਗੋਲੀ ਲੱਗਣ ਨਾਲ ਮੌਤ ਹੋਈ, ਤੇ ਉਹਦੇ ਵਿਚ ਦੋਸ਼ੀ ਠਹਿਰਾ ਕੇ ਅਦਾਲਤ ਨੇ ਇਹ ਕੁਲਵੀਰ ਸਿੰਘ ਬੜਾ ਪਿੰਡ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ ਜੀ। ਜੀ ਜੀ ਹਾਂ ਬਿਲਕੁਲ, ਦੇਖੋ ਜੀ ਤਾਂ ਆਪਸੀ ਰੰਜਿਸ਼ ਦੇ ਮਾਮਲੇ ਨੇ। ਗੱਲ ਕਰਦੇ ਜੀ ਹੁਣ ਥੋੜੇ ਜਿਹਾ ਅੱਗੇ ਨੂੰ ਤੁਰਦੇ ਆ, ਉੱਤਰ ਪ੍ਰਦੇਸ਼ ਬਿਨਾਂ ਮੇਰੀ ਗੱਡੀ ਚੱਲਦੀ ਹੁਣ ਜੇ ਗੱਲ ਉੱਥੇ ਦੀ ਨਾ ਹੋਵੇ। ਗੱਲ ਸਾਹਿਬ ਆਸ਼ੀਸ਼ ਮਿਸ਼ਰਾ ਜੀ, ਅਜੇ ਮਿਸ਼ਰਾ ਦੇ ਸਪੁੱਤਰ, ਜ਼ਿਲ੍ਹਾ ਹਸਪਤਾਲ ਤੋਂ ਮੁੜ ਜੇਲ੍ਹ ਭੇਜੇ ਨੇ, ਸੁਣਿਆ ਕਹਿੰਦੇ ਉਹਨਾਂ ਨੂੰ ਡੇਂਗੂ ਹੋ ਗਿਆ ਸੀ ਜੀ। ਹਾਂ ਜੀ, ਡੇਂਗੂ ਪਤਾ ਨੀ ਹੋਇਆ ਸੀ ਕਿ ਨਹੀਂ ਹੋਇਆ ਸੀ, ਤੁਹਾਨੂੰ ਪਤਾ ਹੀ ਆ ਉੱਚੀ ਪਹੁੰਚ ਵਾਲੇ ਲੋਕ ਜਿਹੜੇ ਨੇ ਉਹ ਕੋਈ ਵੀ ਰਿਪੋਰਟ ਨੈਗੇਟਿਵ ਕਰਾ ਸਕਦੇ ਹੁੰਦੇ ਨੇ ਤੇ ਕਿਸੇ ਵੀ ਰਿਪੋਰਟ ਨੂੰ ਪੋਜ਼ਿਟਿਵ ਦਾ ਨਤੀਜਾ ਵੀ ਲਿਆ ਕੇ ਦੇ ਸਕਦੇ ਨੇ। ਪਿਛਲੇ ਦਿਨੀ ਜਦੋਂ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਸੀ ਤਾਂ ਇਸੇ ਦੌਰਾਨ ਜਦੋਂ ਉਹ ਰਿਮਾਂਡ ਦੇ ਉੱਤੇ ਚੱਲ ਰਹੇ ਸੀ ਤਾਂ ਕਿਹਾ ਗਿਆ ਵੀ ਉਹਨਾਂ ਨੂੰ ਤਾਂ ਡੇਂਗੂ ਹੋ ਗਿਆ, ਤੇ ਡੇਂਗੂ ਦੇ ਨਾਂ ਤੇ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਮਾਂ ਦਾਖਲ ਕਰਾਤਾ। ਪਰ ਇਸੇ ਦੌਰਾਨ ਤੁਹਾਡਾ ਜੀ ਪਹਿਲੀ ਗੱਲ ਤਾਂ ਜਿੱਦੇ ਉਹਨਾਂ ਨੂੰ ਡੇਂਗੂ ਦੀ ਰਿਪੋਰਟ ਕਿਹਾ ਪੋਜ਼ਿਟਿਵ ਆਈ ਆ, ਉਸ ਦਿਨ ਵੀ ਜਿਵੇਂ ਉਹ ਆਰਾਮ ਨਾਲ ਤੁਰਿਆ ਜਾਂਦਾ ਸੀ, ਆਪਾਂ ਨੂੰ ਪਤਾ ਵੀ ਜਦੋਂ ਡੇਂਗੂ ਹੁੰਦਾ ਨਾ ਕਿਸੇ ਨੂੰ ਤੇ ਲੱਤਾਂ ਬਾਹਰ ਟੁੱਟਦੀਆਂ ਨੇ, ਬੰਦਾ ਨਿਧਾਲ ਹੋ ਜਾਂਦਾ, ਉਹਦੀ ਬੁਰੀ ਹਾਲਤ ਹੋ ਜਾਂਦੀ ਆ, ਉੱਠ ਕੇ ਆਪ ਸਹਾਰੇ ਬਿਨਾਂ ਤੁਰ ਨੀ ਸਕਦਾ ਹੁੰਦਾ, ਇੰਨੀ ਬੁਰੀ ਹਾਲਤ ਕਰ ਦਿੰਦਾ ਡੇਂਗੂ। ਇਸੇ ਕਰਕੇ ਡੇਂਗੂ ਨੂੰ ਪੰਜਾਬੀ ਚ ਹੱਡੀ ਤੋੜ ਬੁਖਾਰ ਵੀ ਕਹਿੰਦੇ ਨੇ, ਜਿਵੇਂ ਪੁਲਿਸ ਦਾ ਕੁੱਟਿਆ ਹੁੰਦਾ ਨਾ ਬੰਦਾ, ਡੇਂਗੂ ਇਹੋ ਜਿਹੀ ਹਾਲਤ ਕਰ ਦਿੰਦਾ ਬੰਦੇ ਦੀ। ਪਰ ਆਸ਼ੀਸ਼ ਮਿਸ਼ਰਾ ਆਰਾਮ ਨਾਲ ਤੁਰੇ ਫਿਰਦੇ ਸੀ ਤੇ ਉਸ ਦਿਨ ਵੀ ਰੌਲਾ ਪਿਆ ਸੀ ਵੀ ਇਹਦੀ ਜਿਹੜੀ ਰਿਪੋਰਟ ਆ ਉਹ ਸ਼ੱਕੀ ਲੱਗਦੀ ਆ ਤੇ ਇਹ ਤਾਂ ਆਰਾਮ ਨਾਲ ਤੁਰਿਆ ਫਿਰਦਾ। ਪਰ ਫਿਰ ਵੀ ਅਦਾਲਤ ਨੇ ਉਹਨੂੰ ਇਲਾਜ ਕਰਾਉਣ ਲਈ ਹਸਪਤਾਲ ਦਾਖਲ ਕਰਾਉਣ ਦਾ ਹੁਕਮ ਸੁਣਾਤਾ ਸੀ। ਪਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਹੋਰ ਵੀਡੀਓ ਪੈ ਗਈ ਜਿਹਦੇ ਚ ਆਸ਼ੀਸ਼ ਮਿਸ਼ਰਾ ਟਹਿਲਦਾ ਫਿਰਦਾ, ਘੁੰਮਦਾ ਫਿਰਦਾ ਤੇ ਉਹਦੇ ਹੱਥ ਕੜੀ ਵੀ ਨੀ ਲੱਗੀ ਹੋਈ ਤੇ ਉਹ ਮੌਜ ਮੇਲਾ ਕਰਦਾ ਫਿਰਦਾ। ਜਦੋਂ ਇਹ ਵੀਡੀਓ ਸਾਹਮਣੇ ਆਈ ਤਾਂ ਇਹਦੇ ਉੱਤੇ ਚਰਚਾ ਬਹੁਤ ਹੋਈ, ਅਦਾਲਤਾਂ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਵੀ ਕਿਵੇਂ ਅਦਾਲਤਾਂ ਜਿਹੜੀਆਂ ਨੇ ਉਹ ਵੱਡੇ ਘਰਾਂ ਦੇ ਕਾਕੂਆਂ ਬਾਰੇ ਰਵੱਈਆ ਹੋਰ ਰੱਖਦੀਆਂ ਨੇ ਤੇ ਆਮ ਜਿਹੜਾ ਕੋਈ ਮੁਲਜ਼ਮ ਹੈ ਉਹਦੇ ਬਾਰੇ ਰਵੱਈਆ ਹੋਰ ਹੈ। ਪਰ ਇਸ ਗੱਲ ਨੂੰ ਦੇਖਦਿਆਂ ਜੱਜ ਸਾਹਿਬ ਨੇ ਫੌਰੀ ਉਹਨਾਂ ਨੂੰ ਜੇਲ੍ਹ ਭੇਜਣ ਦਾ ਹੁਕਮ ਸੁਣਾਤਾ ਤੇ ਇਹ ਕਹਿਤਾ ਵੀ ਜੇ ਉਹ ਬਿਮਾਰ ਹੈਗਾ ਵੀ ਆ ਤਾਂ ਜੇਲ੍ਹ ਚ ਰਹਿ ਕੇ ਉਹਦਾ ਇਲਾਜ ਹੋ ਸਕਦਾ, ਉਹਨੂੰ ਉੱਥੇ ਦਾਖਲ ਭੇਜ ਦੇ ਤੇ ਕੱਲ੍ਹ ਉਹਨੂੰ ਜੇਲ੍ਹ ਭੇਜ ਦਿੱਤਾ ਜੀ। ਜੀ ਜੀ ਉਹ ਤਾਂ ਉਹ ਗੱਲ ਹੋ ਗਈ। ਇੱਕ ਵਾਰੀ ਕਹਿੰਦੇ ਇੱਕ ਸ਼ਾਇਦ ਤੁਸੀਂ ਸੁਣਿਆ ਹੋਣਾ, ਮੈਂ ਗਲਤ ਨਾ ਹੋਵਾਂ ਕਿਤੇ, ਇੱਕ ਬੋਕ ਸੀ, ਬੋਕ ਬੜਾ ਗੰਦਾ ਜਿਹਾ ਸੀ, ਬਾਲਾ ਭੈੜਾ ਸੀ, ਮੁਸਕ ਬੜਾ ਆਉਂਦਾ ਸੀ। ਉਹ ਕਹਿੰਦੇ ਇਹਦਾ ਇਲਾਜ ਕੀ ਕਰੀਏ, ਉਹਨਾਂ ਨੇ ਖੂਹ ਚ ਸੁੱਟਦਾ, ਖੂਹ ਚ ਬੋਕ ਗਿਰ ਗਿਆ, ਕੇ ਹੋ ਤਾਂ ਕੋਈ ਨਿਹੰਗ ਸਿੰਘ ਉਹਦੇ ਚ ਉਹਨੂੰ ਕੱਢਣ ਲਈ ਭੇਜਿਆ ਜਾਂ ਉੱਥੇ ਦੋਵਾਂ ਨੂੰ ਇਕੱਠੇ ਕਰਤਾ। ਉਹ ਥੋੜਾ ਚਿਰ ਮਗਰੋਂ ਪਤਾ ਲੱਗਿਆ ਬੋਕ ਮਰ ਗਿਆ, ਕਰਿਆ ਵੀ ਕੁਛ ਨੀ ਨਿਹੰਗ ਸਿੰਘ ਨੇ, ਉਦੋਂ ਹੀ ਪਤਾ ਲੱਗਿਆ, ਪਤਾ ਨੀ ਵੀ ਉਹ ਤੋਂ ਵੀ ਗੰਦਾ ਸੀ ਉਹ। ਇਹ ਕਈ ਵਾਰੀ ਏਦਾਂ ਹੋ ਜਾਂਦਾ ਹੁੰਦਾ, ਕੋਈ ਪਤਾ ਨੀ ਹੁੰਦਾ ਵੀ ਹੁਣ ਭਾਈ ਇਹਨਾਂ ਲੋਕਾਂ ਦਾ ਤਾਂ ਇਹੀ ਰੱਬ ਜਾਣੇ। ਹਸਪਤਾਲ ਦੇ ਵਿਚ ਗਏ, ਮੇਰਾ ਖਿਆਲ ਡੇਂਗੂ ਮਰ ਗਿਆ ਹੋਣਾ, ਇਹ ਆਸ਼ੀਸ਼ ਮਿਸ਼ਰੇ ਨੂੰ ਤਾਂ ਕੁਛ ਨੀ ਹੋਇਆ, ਪਰ ਡੇਂਗੂ ਮੁੜ ਕੇ ਉੱਥੇ ਨੇੜੇ ਤੇੜੇ ਇਲਾਕੇ ਚ ਭੱਜ ਗਿਆ ਹੋਣਾ ਵੀ ਭਾਈ ਮੇਰਾ ਕੀ ਕੰਮ ਜਿੱਥੇ ਐਡੇ ਬੜੇ ਬੜੇ ਡੇਂਗੂ ਫਿਰਦੇ ਨੇ, ਮੈਂ ਇੱਥੇ ਕੀ ਕਰਨਾ। ਜਾਂ ਅਗਲੀ ਗੱਲ ਕਰੀਏ ਗਿੱਲ ਸਾਹਿਬ,
ਆਪਾਂ ਨੇ ਕੱਲ ਵੀ ਕਾਫੀ ਜ਼ੋਰ ਲਾ ਕੇ ਕਰੀ ਸੀ ਵੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਅਮਰੀਕਾ ਫੇਰੀ 2016 ਦੀ, ਹੁਣ ਕੈਪਟਨ ਬਿਨਾਂ ਵੀ ਗੱਡੀ ਨਹੀਂ ਚੱਲਦੀ, ਜਾਂ ਨਵਜੋਤ ਸਿੱਧੂ ਖਬਰਾਂ ਚ ਨਾ ਹੋਵੇ ਜਾਂ ਕੈਪਟਨ, ਕੈਪਟਨ ਨੇ ਨਵੀਂ ਪਾਰਟੀ ਦਾ ਐਲਾਨ ਕਰਕੇ ਦਿੱਲੀ ਨੂੰ ਤੁਰਿਆ, ਦਿੱਲੀ ਤੋਂ ਕੀ ਲੈ ਕੇ ਆਊਗਾ? ਬਾਹਰ ਵਿਚ ਨਿਕਲਦਾ, ਠੀਕ ਹੈ ਨਾ? ਤੇ ਕੱਲ ਤੁਸੀਂ ਜਿਹੜੇ ਭਾਈ ਸਾਹਿਬ ਨਾਲ ਮੁਲਾਕਾਤ ਕਰਾਈ ਸੀ, ਅਜੈਬ ਸਿੰਘ ਲਖਣ, ਦੱਸ ਹੀ ਦਿੱਤਾ ਤੁਹਾਨੂੰ, ਅਜੈਬ ਸਿੰਘ ਜੀ ਉਹ ਜਦੋਂ ਭਾਰਤ ਆਏ ਤੇ ਕੈਪਟਨ ਸਾਹਿਬ ਨੂੰ ਮਿਲਣ ਗਏ ਤੇ ਉਹਨਾਂ ਨੇ ਫਿਰ ਦੱਸ ਹੀ ਦਿੱਤਾ ਵੀ ਉਹ ਅਸੀਂ ਤਾਂ ਚਾਹੁੰਦੇ ਸੀ ਵੀ ਕੋਈ ਗੱਲ ਕਰਨੀ ਆ, ਕੋਈ ਮਸਲਾ ਹੱਲ ਕਰਨਾ ਵਾ, ਕੋਈ ਐਨ ਆਰ ਆਈ ਦਾ ਕੋਈ ਸਵਾਲ ਹੋਣਾ, ਤੇ ਉਹ ਕਹਿੰਦੇ ਵੀ ਜਦੋਂ ਉੱਥੇ ਜਾਂਦੇ ਸੀ ਉਹ ਕਹਿੰਦੇ ਅਸੀਂ ਪੈਗ ਲਾਓ, ਜਲਦੀ 4.5 ਸਾਲ ਜਾਂ ਤਾਂ ਪੈਗ ਲਾਏ ਮੀਡੀਆ ਦੇ ਲੋਕ ਬਹਿ ਗਏ ਜਾ ਕੇ ਉੱਥੇ ਸਾਹਮਣੇ ਵੀ ਹੁਣ ਇਹ ਕੋਈ ਐਲਾਨ ਕਰੂਗਾ, 11 ਵਜੇ ਆ ਤਾਂ ਗਿਆ ਉਹ ਪ੍ਰੈਸ ਕਾਨਫਰੰਸ ਕਰਨ ਲਈ, ਪਰ ਕਹਿੰਦਾ ਵੀ ਪਾਰਟੀ ਤਾਂ ਮੈਂ ਬਣਾ ਲਈ ਬਣਾਊਂਗਾ, ਚੋਣਾਂ ਤੋਂ ਪਹਿਲਾਂ 9 ਵੀ ਦੱਸ ਦੂ, ਹਾਲੇ ਕਹਿੰਦਾ 9 ਧਰਿਆ ਨੀ ਗਾ, ਜਲਦੀ ਨਾਮਕਰਨ ਹਜੇ ਕਰਨਾ, ਮੈਨੂੰ ਲੱਗਦਾ ਵੀ ਜਿਵੇਂ ਨਵਾਂ ਜਵਾਕ ਜਿਵੇਂ ਤੋਂ ਪਹਿਲਾਂ ਲੋਕ ਗੁਰਦੁਆਰੇ ਮੱਥਾ ਟੇਕਣ ਜਾਂਦੇ ਨੇ ਤੇ ਉੱਥੋਂ ਫਿਰ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਵਾਕ ਲੈਂਦੇ ਨੇ ਤਾਂ ਮੁੱਖ ਵਾਕ ਜਿਹੜਾ ਆਉਂਦਾ ਉਹਦੇ ਪਹਿਲੇ ਅੱਖਰ ਤੋਂ ਫਿਰ ਨਾਂ ਧਰਿਆ ਜਾਂਦਾ, ਤੇ ਇਵੇਂ ਮੈਨੂੰ ਲੱਗਦਾ ਵੀ ਇਹ ਵੀ ਗੁਰਦੁਆਰੇ ਜਾ ਕੇ ਕੋਈ ਵਾਕ ਲੈ ਕੇ ਆਉਣਗੇ 9 ਰੱਖਣ ਵਾਸਤੇ, ਹਜੇ 9 ਰੱਖਿਆ ਨੀਗਾ, ਕੁੜੀਆਂ ਵਾਲਾ ਨਾਮ ਰੱਖਣਾ ਪਊ, ਦਿੱਲੀ ਨੂੰ ਜਾਣਾ, 9 ਵੀ ਕੁੜੀਆਂ ਵਾਲਾ ਰੱਖਣਾ ਪਊਗਾ ਕਿਉਂਕਿ ਪਾਰਟੀ ਹੈ ਨਾ। ਹਾਂਜੀ ਕਹਿੰਦੇ, ਹਾਂ ਕਹਿੰਦੇ ਵੀ ਮੈਂ ਚੱਲ ਰਿਹਾ ਦਿੱਲੀ ਨੂੰ, ਗ੍ਰਹਿ ਮੰਤਰੀ ਨਾਲ ਕਰੂੰਗਾ ਹੁਣ ਮੀਟਿੰਗ, ਗ੍ਰਹਿ ਮੰਤਰੀ ਨਾਲ ਮੀਟਿੰਗ ਕਰਕੇ ਗੱਲ ਅੱਗੇ ਤੋਰਾਂਗੇ, ਤੇ ਨਾਲ ਹੀ ਉਹਨੇ ਇਹ ਦਾਵਾ ਕਰਤਾ, ਕਹਿੰਦਾ ਐਵੇਂ ਰੌਲਾ ਪਾਈ ਜਾਂਦੇ ਨੇ, ਇਹ ਕਹੀ ਜਾਂਦੇ ਆ ਵੀ ਆਹ ਨੀ ਕੀਤਾ ਸਰਕਾਰ ਨੇ, ਉਹ ਨੀ ਕੀਤਾ, ਕਹਿੰਦਾ ਮੈਂ ਤਾਂ 92% ਵਾਅਦੇ ਤਾਂ ਪੂਰੇ ਕਰਤੇ, ਕਹਿੰਦਾ ਬਾਕੀ 5-4 ਰਹਿੰਦੇ ਸੀ ਉਹ ਮੈਂ ਕਰ ਦੇਣੇ ਸੀਗੇ, 92% ਵਾਅਦੇ ਤਾਂ ਪੂਰੇ ਕਰਤੇ। ਇੱਕ ਗੱਲ ਫੇਰ ਉਹਨੇ ਦੁਹਰਾਈ ਆ, ਕਹਿੰਦਾ ਸਿੱਧੂ ਦੇ ਖਿਲਾਫ਼ ਮੈਂ ਮਜ਼ਬੂਤ ਉਮੀਦਵਾਰ ਖੜਾ ਕਰੂੰਗਾ, ਜਿੱਤਣ ਨੀ ਦਿੰਦਾ, ਕਹਿੰਦਾ ਪਿਓ ਦੇ ਪੁੱਤ, ਤੇ ਨਾਲ ਢੀਂਡਸਾ ਸਾਹਿਬ ਬੋਲੇ ਰਹੇ ਉਹ ਵੀ ਨੀ, ਕਿਉਂਕਿ ਪਿੱਛੇ ਜੇ ਇਹਨੇ ਕੱਲ ਇਹਨੇ ਇਹੀ ਗੱਲ ਕਹੀ ਵੀ ਜਿਹੜੇ ਅਕਾਲੀਆਂ ਦੇ ਵਿੱਚੋਂ ਹਮ ਖਿਆਲ ਲੋਕ ਨੇ ਮੈਂ ਉਹਨਾਂ ਨਾਲ ਵੀ ਸਾਂਝ ਪਾਊਂਗਾ, ਬੀਜੇਪੀ ਨਾਲ ਵੀ ਸਾਂਝ ਪਾ ਸਕਦਾ, ਪਰ ਢੀਂਡਸੇ ਦੇ ਦੂਰੋਂ ਬਦੇ ਬਣਾ ਦਿੱਤੀ, ਉਹ ਕਹਿੰਦਾ ਨਾ ਭਾਈ ਅਸੀਂ ਨੀ ਤੇਰੇ ਨਾਲ ਸਾਂਝ ਪਾਉਣੀ, ਉਹਨੇ ਦੋ ਮੁੱਖ ਜਵਾਬ ਦਿੱਤਾ ਵੀ ਬਿਲਕੁਲ ਇਹਦੇ ਨਾਲ ਕੋਈ ਸਾਂਝ ਨੀ ਪਾਈ ਜਾਊਗੀ, ਤੇ ਉਧਰ ਸੁੱਖੀ ਰਹਿੰਦਾ ਵਾ ਜਿਹੜਾ 4.5 ਸਾਲ ਉਹ ਵੀ ਕੈਬਨਿਟ ਦੇ ਵਿੱਚ ਰਿਹਾ, ਉਹ ਕਹਿੰਦਾ ਲਓ ਜੀ ਬਿੱਲੀ ਆ ਗਈ, ਕਹਿੰਦੇ ਉਹ ਬਾਅਦ ਹੁਣ ਤਾਂ ਇਹ ਭਾਜਪਾ ਦੀ ਬੁੱਕਲ ਚ ਬੈਠਾ ਰਿਹਾ, ਹੁਣ ਕਹਿੰਦਾ ਖੁੱਲ ਕੇ ਖੇਡੂਗਾ, ਕਹਿੰਦਾ ਅੱਗੇ ਲੁਕ ਲੁਕ ਕੇ ਜਾਰੀਆਂ ਲਾਈਆਂ ਸੀ, ਹੁਣ ਕਹਿੰਦਾ ਖੁੱਲ ਕੇ ਖੇਡਣ ਦੀ ਵਾਰੀ ਆ ਗਈ, ਤੇ ਹੁਣ ਤੇ ਨਾਲ ਉਹਨੇ ਇਹ ਵੀ ਕਿਹਾ ਵੀ ਜਿਹੜਾ ਇਹ ਕਿਸਾਨੀ ਘੋਲ ਦੀਆਂ ਹਮਦਰਦੀ ਦੀਆਂ ਗੱਲਾਂ ਕਰਦਾ, ਕਿਸਾਨਾਂ ਦੀ ਹਮਾਇਤ ਕਰਨ ਦੀਆਂ ਗੱਲਾਂ ਕਰਦਾ, ਕਹਿੰਦਾ ਦਿੱਲੀ ਥੈਲਿਓ ਬਾਹਰ ਆ ਗਈ, ਇਹਨੇ ਤਾਂ ਆ ਸਾਲ ਭਰ ਤੋਂ ਜਿਹੜੇ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਕਿਸਾਨ ਨੇ ਜਿਹਦੇ ਚ 700 ਕਿਸਾਨਾਂ ਦੀ ਜਾਨ ਚਲੀ ਗਈ ਆ, ਇਹ ਤਾਂ ਕਹਿੰਦਾ ਉਹਨਾਂ ਕਿਸਾਨਾਂ ਦੀ ਪਿੱਟ ਚ ਵੀ ਛੁਰਾ ਮਾਰਿਆ, ਕਾਂਗਰਸ ਨਾਲ ਤਾਂ ਬੇਵਫਾਈ ਕੀਤੀ ਓ ਕੀਤੀ ਆ, ਇਹਨੇ ਕਿਸਾਨਾਂ ਨਾਲ ਵੀ ਬੇਵਫਾਈ ਕੀਤੀ ਆ ਤੇ ਉਹਨਾਂ ਕਿਸਾਨਾਂ ਦੇ ਪਿੱਟ ਚ ਛੁਰਾ ਮਾਰਿਆ। ਜੀ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਆ ਉਹਨਾਂ ਨੇ, ਇਹ ਤਾਂ ਦੇਖਾਂਗੇ ਆਉਣ ਵਾਲਾ ਸਮਾਂ ਉਹਨਾਂ ਨੂੰ ਕਿੱਧਰ ਲੈ ਕੇ ਜਾਊਗਾ। ਪਰ ਜੇ ਆਪਣੇ ਗੱਲ ਕਰੀਏ ਰਾਜਨਾਥ ਸਿੰਘ ਦੀ, ਉਹ ਮੈਨੂੰ ਪਤਾ ਲੱਗਿਆ ਪੰਜਾਬ ਆ ਰਹੇ ਨੇ ਗਿੱਲ ਸਾਹਿਬ, ਤਾਂ ਬਾਰਡਰਾਂ ਬੂਡਰਾਂ ਤੇ ਜਾਂਦੇ ਹੁੰਦੇ ਨੇ ਵਿਦੇਸ਼ਾਂ ਚ, ਇਧਰ ਉਧਰ ਜਾਂਦੇ ਨੇ, ਹੁਣ ਪੰਜਾਬ ਆਉਣਗੇ ਉਹਨਾਂ ਦੇ ਖਿਲਾਫ਼ ਪ੍ਰਦਰਸ਼ਨ ਵੀ ਹੋਣਗੇ। ਜੀ ਪ੍ਰਣਾ ਜੀ, ਕੱਲ ਹੀ ਜਦੋਂ ਇਸ ਗੱਲ ਦਾ ਐਲਾਨ ਹੋਇਆ, ਕਿਉਂਕਿ ਮੋਰਿੰਡੇ ਨੇੜੇ ਇੱਕ ਯੂਨੀਵਰਸਿਟੀ ਆ ਚੰਡੀਗੜ੍ਹ ਯੂਨੀਵਰਸਿਟੀ, ਪ੍ਰਾਈਵੇਟ ਨਿੱਜੀ ਯੂਨੀਵਰਸਿਟੀ ਆ, ਉਸ ਯੂਨੀਵਰਸਿਟੀ ਵਾਲਿਆਂ ਨੇ ਕੋਈ ਪ੍ਰੋਗਰਾਮ ਰੱਖਿਆ ਹੋਇਆ ਆਪਦਾ, ਕੋਈ ਸਮਾਗਮ ਹੈ, ਤੇ ਉਹਦੇ ਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਲਈ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਪਹੁੰਚ ਰਹੇ ਨੇ, ਅੱਜ ਉਹਨਾਂ ਦੇ 11 ਵਜੇ ਆਉਣ ਦੀਆਂ ਸੰਭਾਵਨਾਵਾਂ ਦੱਸੀਆਂ ਜਾ ਰਹੀਆਂ ਨੇ। ਤੇ ਇਹਦੇ ਬਾਰੇ ਜਦੋਂ ਕੱਲ ਐਲਾਨ ਹੋਇਆ ਆਪਾਂ ਪਤਾ ਲੱਗਿਆ, ਤੇ ਕਿਸਾਨ ਜਥੇਬੰਦੀਆਂ ਨੇ ਫੌਰੀ ਮੀਟਿੰਗ ਕੀਤੀ ਇਸ ਮਾਮਲੇ ਚ, ਔਰ ਫੌਰੀ ਮੀਟਿੰਗ ਕਰਕੇ ਉਹਨਾਂ ਨੇ ਐਲਾਨ ਕਰਤਾ ਵੀ ਉੱਥੇ ਨੇੜੇ ਹੀ ਯੂਨੀਵਰਸਿਟੀ ਦੇ ਨੇੜੇ ਹੀ ਇੱਕ ਗੁਰੂ ਘਰ ਆ, ਕਹਿੰਦੇ ਉਸ ਗੁਰੂ ਘਰ ਦੇ ਵਿੱਚ 11 ਵਜੇ ਭਾਈ ਇਕੱਠੇ ਹੋਵਾਂਗੇ, ਤੇ ਇੱਥੋਂ ਆਪਾਂ ਰਾਜਨਾਥ ਦੇ ਖਿਲਾਫ਼ ਪ੍ਰਦਰਸ਼ਨ ਕਰਾਂਗੇ, ਤੇ ਹੁਣ ਪੁਲਿਸ ਵੀ ਵੱਡੀ ਪੱਧਰ ਦੇ ਉੱਤੇ ਲਾ ਦਿੱਤੀ ਗਈ ਆ ਉੱਥੇ, ਤੇ ਕਿਸਾਨ ਜਥੇਬੰਦੀਆਂ ਨੇ ਵੀ ਤਿਆਰੀਆਂ ਵੱਢ ਦਿੱਤੀਆਂ ਨੇ, ਤੇ ਉਹ ਕਹਿੰਦੇ ਵੀ ਪੰਜਾਬ ਚ ਅਸੀਂ ਭਾਜਪਾ ਦੇ ਕਿਸੇ ਆਗੂ ਨੂੰ ਤਾਂ ਘੱਟੋ ਘੱਟ ਵੜ ਨੀ ਦਿੰਦੇ, ਇਸ ਕਰਕੇ ਰਾਜਨਾਥ ਇੱਥੇ ਕਿਵੇਂ ਆ,
ਬਿਲਕੁਲ ਬਿਲਕੁਲ ਗਿੱਲ ਸਾਹਿਬ ਇੱਕ ਗੱਲ ਦੱਸਿਓ ਮਾੜੀ ਜੀ ਮੈਨੂੰ ਪਤਾ ਲੱਗਾ ਕਿ ਤੁਹਾਡੇ ਕੋਲ ਅਜਿਹੀ ਗੱਡੀ ਹੈ ਕਾਰ ਹੈ ਜਿਹੜੀ ਭਾਵੇਂ ਉਹ ਹੈ ਕਾਫੀ ਵੱਡੀ ਪੈਟਰੋਲ ਨਹੀਂ ਜਮਾ ਹੀ ਖਾਂਦੀ ਪਤਾ ਨਹੀਂ ਕਿੰਨੇ ਮੀਲ ਚਲੀ ਜਾਂਦੀ ਹੈ ਹੁਣ ਮੈਂ ਜੇ ਆਵਾਂ ਪੰਜਾਬ ਦੇ ਵਿੱਚ ਮਾੜਾ ਮੋਟਾ ਝੂਟਾ ਮੈਨੂੰ ਵੀ ਦੇ ਦਿਓ ਪੈਟਰੋਲ ਕਹਿੰਦੇ ਬਹੁਤ ਮਹਿੰਗਾ ਹੋ ਜਾਂਦਾ ਪੈਟਰੋਲ ਤਾਂ ਜੀ ਫੱਟੇ ਚੱਕੀ ਜਾਂਦਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਪੈਟਰੋਲ ਆ ਉਹ 35-35 ਪੈਸੇ ਕਰਕੇ ਵਧ ਰਿਹਾ ਮੈਨੂੰ ਇਹ ਸਮਝ ਨਹੀਂ ਇਹ ਸਕੀਮ ਤੁਸੀਂ ਦੱਸੀ ਹੈ ਸਰਕਾਰ ਨਹੀਂ ਨਹੀਂ ਮੋਦੀ ਸਾਹਿਬ ਨੇ ਜਿਹੜੇ ਇਹਨਾਂ ਦੇ ਜੋਟੀਦਾਰ ਨੇ ਨਾ ਅਡਾਨੀ ਅੰਬਾਨੀ ਉਹਨਾਂ ਦੇ ਕੋਲ ਪੰਡਿਤ ਕੰਮ ਕਰਦਾ ਉਹ ਪੰਡਿਤ ਦੱਸਦਾ ਵੀ ਭਾਈ ਤੁਸੀਂ ਏਦਾਂ ਦੀ ਰੇਸ਼ੋ ਚ ਰਹੋਗੇ ਤੁਹਾਨੂੰ ਜਿਆਦਾ ਵਿਰੋਧ ਨਹੀਂ ਚੱਲਣਾ ਪਊ ਚਾਰ ਦਿਨ ਲਗਾਤਾਰ ਜਦੋਂ 35-35 ਪੈਸੇ ਤੇਲ ਵਧਿਆ ਤਾਂ ਵਿਅੰਗਕਾਰ ਸੰਪਤ ਤਰਲ ਨੇ ਕਿਹਾ ਬਈ ਦੇਖੋ ਜੀ ਕਹਿੰਦਾ ਮੈਨੂੰ ਐਂ ਲੱਗਦਾ ਕੋਈ ਬੰਦਾ 35 ਪੈਸੇ ਰੋਜ਼ ਵਾਧਾ ਕਰਨ ਦਾ ਐਲਾਨ ਕਰਕੇ ਛੁੱਟੀ ਚ ਲੈ ਗਿਆ ਕਹਿੰਦਾ ਜੀ ਇਸ ਕਰਕੇ ਰੋਜ਼ 35 ਪੈਸੇ ਆਪੇ ਵਧੀ ਜਾਂਦੇ ਇਹ ਗੱਲ ਠੀਕ ਹੈ ਰਾਣਾ ਜੀ ਜੋ ਹਾਲਾਤ ਬਣ ਗਏ ਨੇ ਰੋਜ਼ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵੱਧਦੀਆਂ ਨੇ ਤੇ ਹੁਣ ਤਾਂ ਲੋਕ ਜਿਵੇਂ ਨਾ ਕਈ ਜਿਹੜੇ ਮੈਨੂੰ ਨੀ ਪਤਾ ਤੁਸੀਂ ਰਾਸ਼ੀ ਫਲ ਕਦੇ ਪੜਿਆ ਕਿ ਨਹੀਂ ਪੜਿਆ ਪਰ ਜਿਹੜੇ ਰਾਸ਼ੀ ਫਲ ਦੇ ਸ਼ੌਕੀਨ ਨੇ ਪੜ੍ਹਦੇ ਜਾਂ ਕੋਈ ਵਿਸ਼ਵਾਸ ਕਰਦੇ ਨੇ ਉਹ ਰੋਜ਼ ਰਾਸ਼ੀ ਫਲ ਜ਼ਰੂਰ ਪੜ੍ਹਦੇ ਨੇ ਉਹ ਚਾਹੇ ਸਰਕਾਰ ਨਾ ਕਰਨ ਅਖਬਾਰ ਚ ਖ਼ਬਰ ਭਾਵੇਂ ਕੋਈ ਨਾ ਪੜ੍ਹਨ ਪਰ ਰਾਸ਼ੀ ਫਲ ਜ਼ਰੂਰ ਪੜ੍ਹਦੇ ਨੇ ਤੇ ਹੁਣ ਲੋਕ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਵੀ ਰਾਸ਼ੀ ਫਲ ਵਾਂਗੂ ਰੋਜ਼ ਪੜ੍ਹਦੇ ਨੇ ਅੱਜ ਕਿੰਨੇ ਪੈਸੇ ਵਧਿਆ ਤੇ ਅਖਬਾਰ ਚ ਰੋਜ਼ ਰਾਸ਼ੀ ਫਲ ਵਾਂਗੂ ਛਪਣ ਲੱਗ ਗਿਆ ਕਿਸੇ ਵੇਲੇ ਜੇ ਦੁੱਖੀ ਵੀ ਵੱਧਦੀ ਸੀ ਪੁਰਾਣਾ ਜੀ ਇਹ ਵੱਡੀ ਖ਼ਬਰ ਹੁੰਦੀ ਰੋਜ਼ ਪਰ ਹੁਣ ਡੀਜ਼ਲ ਤੇ ਪੈਟਰੋਲ 35 ਪੈਸੇ ਰੋਜ਼ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਵੱਧ ਰਿਹਾ ਤੇ ਪਤਾ ਇਹ ਵੀ ਲੱਗਿਆ ਵੀ ਆਉਣ ਵਾਲੇ ਦਿਨਾਂ ਚ ਜਿਹੜਾ ਗੈਸ ਦੀ ਕੀਮਤ ਆ ਉਹ ਅਗਲੇ ਹਫ਼ਤੇ ਸੋਮਵਾਰ ਤੋਂ ਬਾਅਦ ਉਹਨੇ ਵੀ ਛੜੱਪਾ ਮਾਰ ਕੇ ਵਧਣਾ ਤੇ ਤੁਹਾਡੀ ਜਾਣਕਾਰੀ ਲਈ ਮੈਂ ਇਹ ਵੀ ਦੱਸ ਦਿਆਂ ਵੀ ਜਿਹੜਾ ਮੋਦੀ ਕਹਿੰਦਾ ਵੀ ਮੈਂ ਤਾਂ ਬੀਬੀਆਂ ਭੈਣਾਂ ਦੇ ਅੱਖਾਂ ਚ ਧੂੰਆਂ ਬਹੁਤ ਪੈਂਦਾ ਸੀਗਾ ਉਜਵਲਾ ਯੋਜਨਾ ਦੇ ਤਹਿਤ ਕਹਿੰਦਾ ਮੈਂ ਤਾਂ ਉਹਨਾਂ ਦੇ ਅੱਖਾਂ ਚੋਂ ਧੂੰਆਂ ਪੈਣਾ ਹਟਾ ਤਾ ਸਿਲੰਡਰ ਬਹੁਤ ਦੇਤੇ ਕਰੋੜਾਂ ਸਿਲੰਡਰ ਕਹਿੰਦਾ ਭੈਣਾਂ ਨੂੰ ਦੇਤੇ ਪਰ ਉਹਨੂੰ ਇਹ ਨੀ ਪਤਾ ਵੀ ਯੂਪੀ ਦੇ ਵਿੱਚ ਭੈਣਾਂ ਨੇ ਉਹ ਸਿਲੰਡਰ ਕਬਾੜ ਚ ਵੇਚਤੇ ਕਿਉਂਕਿ ਦੁਬਾਰਾ ਭਰਾਉਣ ਜੋਗੇ ਪੈਸੇ ਹੀ ਨਹੀਂ ਕੁਆੜੀਆਂ ਕੋਲ ਇੱਕ ਚੈਨਲ ਨੇ ਹਾਂਜੀ ਹਾਂਜੀ ਮੈਂ ਪੁੱਛਦਾ ਜੀ ਜਦੋਂ ਇੱਕ ਵਾਰੀ ਇਹ ਵੀ ਖਬਰ ਆਈ ਸੀ ਸ਼ਾਇਦ ਤੁਹਾਨੂੰ ਚੇਤਾ ਹੋਵੇ ਵੀ ਜਦੋਂ ਮੋਦੀ ਸਾਹਿਬ ਵੱਲੋਂ ਚਾਹ ਦੀ ਦੁਕਾਨ ਹੁੰਦੀ ਸੀ ਇਹਨਾਂ ਦੇ ਪਿੱਛੇ ਇੱਕ ਬੜਾ ਗੰਦਾ ਨਾਲਾ ਚੱਲਦਾ ਹੁੰਦਾ ਸੀ ਉੱਥੋਂ ਪਾਈਪ ਜੀ ਲਾ ਕੇ ਆਪਣਾ ਚੁੱਲ੍ਹਾ ਪਕਾ ਲੈਂਦੇ ਸੀ ਉਹ ਹੁਣ ਨੀ ਚੱਲਦੇ ਉਦਾਂ ਦੇ ਚੁੱਲ੍ਹੇ ਹਾਂਜੀ ਉਹ ਚੁੱਲ੍ਹੇ ਹੁਣ ਬੰਦੇ ਜਾਣੇ ਆ ਜੀ ਬਸ ਟੋਣਾ ਚਾਹ ਵਾਲੇ ਚੁੱਲ੍ਹੇ ਜਿਹੜੇ ਨਾਲੇ ਵਾਲੀ ਗੈਸ ਵਾਲੇ ਨਾਲੇ ਵਾਲੀ ਗੈਸ ਵਾਲੇ ਚੁੱਲ੍ਹੇ ਨੇ ਚੁੱਲ੍ਹੇ ਤਾਂ ਦੇਖੋ ਗੈਸ ਵਾਲੇ ਚੁੱਲ੍ਹੇ ਤਾਂ ਪਹਿਲਾਂ ਵੀ ਬਣਦੇ ਉਜਵਲਾ ਯੋਜਨਾ ਦੇ ਤਹਿਤ ਗੈਸ ਵਾਲੇ ਚੁੱਲ੍ਹੇ ਤੇ ਗੈਸ ਸਿਲੰਡਰ ਵੰਡੇ ਸੀ ਪਰ ਉਹ ਬੜੇ ਕਾਮਯਾਬ ਨੀ ਹੋਏ ਕਿਉਂਕਿ ਦੁਬਾਰਾ ਭਰਾਉਣ ਜੋਗੇ ਪੈਸੇ ਨੀ ਤੋ ਇਸ ਕਰਕੇ ਹੁਣ ਮੁਫ਼ਤ ਵਾਲੇ ਚੁੱਲ੍ਹੇ ਜਿਹੜੇ ਨੇ ਉਹ ਨਵੇਂ ਚੁੱਲ੍ਹੇ ਬਣਨੇ ਨੇ ਸਰਕਾਰ ਨੇ ਯੂਪੀ ਦੀ ਨੇ ਆ ਚੋਣਾਂ ਦੇ ਵਿੱਚ ਤਾਂ ਕਿ ਉਹ ਬਿਨਾਂ ਗੈਸ ਤੋਂ ਹੀ ਚੱਲਣ ਉਹ ਕਿਸੇ ਨਾਲੇ ਦੇ ਉੱਤੇ ਜਾ ਕੇ ਬਹਿ ਜਾਣ ਬਸ ਉੱਥੇ ਚੱਲੀ ਜਾਇਆ ਕਰੂ ਬਿਲਕੁਲ ਬਿਲਕੁਲ ਹਾਂਜੀ ਤੇ ਇਹਦੇ ਨਾਲ ਹੀ ਇੱਕ ਗੱਲ ਦੱਸੋ ਜਿਹੜੀ ਆਪਣੇ ਸੰਯੁਕਤ ਮੋਰਚੇ ਦੀ ਗੱਲ ਹੈ ਉਹ ਕਹਿੰਦੇ ਕੇਂਦਰ ਤੇ ਕਿਸਾਨ ਮੋਰਚੇ ਵਿੱਚ ਕਿਸੇ ਸਮਝੌਤੇ ਦੇ ਉੱਤੇ ਗੱਲਬਾਤ ਬਾਰੇ ਅਫਵਾਹ ਦਾ ਖੰਡਨ ਕੀਤਾ ਹੈ ਵੀ ਸਮਝੌਤਾ ਹੋ ਗਿਆ ਜੀ ਗੱਲ ਬਣ ਗਈ ਕਹਿੰਦੇ ਅਫਵਾਹ ਅਜਿਹਾ ਕੁਛ ਹੋਇਆ ਨਹੀਂ ਬਿਲਕੁਲ ਥੋੜਾ ਜੀ ਆਪਾਂ ਪਰਸੋਂ ਵੀ ਇਹ ਗੱਲ ਕਰਨੀ ਚਾਹੁੰਦੇ ਸੀ ਪਰ ਸੋਰੀ ਕੱਲ ਇਹ ਹੋ ਨਹੀਂ ਸਕੀ ਆਪਾਂ ਤੋਂ ਗੱਲ ਪਰ ਕੱਲ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਤੋਂ ਬਾਅਦ ਇਹਦੇ ਬਾਰੇ ਖੁੱਲ ਕੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਐਸਾ ਕੋਈ ਨਾ ਕੋਈ ਸਮਝੌਤੇ ਦੀ ਗੱਲ ਚੱਲ ਰਹੀ ਹੈ ਤੇ ਨਾ ਹੀ ਕੋਈ ਵਿਚੋਲਾ ਤੇ ਉਹਨਾਂ ਨੇ ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਲਗਾਤਾਰ ਉਹ ਕਹਿੰਦੇ ਵੀ ਇਹ ਚੰਗੇ ਭਲੇ ਚੱਲਦੇ ਮੋਰਚੇ ਨੂੰ ਮਤਲਬ ਇਸ ਤਰ੍ਹਾਂ ਪ੍ਰਚਾਰਿਆ ਜਾ ਰਿਹਾ ਵੀ ਬਸ ਇਹ ਨਿਬੜਨ ਵਾਲਾ ਹੀ ਆ ਕੰਮ ਤੇ ਉਹਨਾਂ ਨੇ ਖਬਰਦਾਰ ਕੀਤਾ ਵੀ ਕਿਸਾਨ ਇਸ ਗੱਲ ਤੋਂ ਸੁਚੇਤ ਰਹਿਣ ਐਸਾ ਕੋਈ ਪ੍ਰੋਗਰਾਮ ਨਹੀਂ ਹੈ ਥੋੜਾ ਜੀ ਕੈਪਟਨ ਦੇ ਜਿਹੜੇ ਨਜ਼ਦੀਕੀ ਨੇ ਨਾ ਕੈਪਟਨ ਦਾ ਜਿਹੜਾ ਇੱਕ ਟੋਲਾ ਹੈ ਉਹਦੇ ਨਾਲ ਤੇ ਉਹਦੇ ਚ ਕੁਛ ਮੀਡੀਆ ਦੇ ਲੋਕ ਵੀ ਨੇ ਮੈਂ ਸਾਫ਼ ਕਰ ਰਿਹਾ ਤੁਹਾਨੂੰ ਸੋਚਿਓ ਵੀ ਪੱਤਰਕਾਰ
ਕਈ ਪੱਤਰਕਾਰ ਵੀ ਇਹੋ ਜਿਹੇ ਨੇ ਤੇ ਜਿਹੜਾ ਕੈਪਟਨ ਦਾ ਧੜਾ ਹੈ ਜਿਹੜਾ ਉਹਦੇ ਜਿਹੜੇ ਖਾਸ ਉਹਦੇ ਚੇਤੇ ਨੇ ਉਹ ਜ਼ਰੂਰ ਬੀਜੇਪੀ ਦੇ ਚੋਣ ਪ੍ਰਚਾਰ ਦਾ ਜਿਹੜੇ ਪ੍ਰਚਾਰ ਤੰਤਰ ਦਾ ਹਿੱਸਾ ਬਣ ਕੇ ਕਿਸਾਨ ਮੋਰਚੇ ਬਾਰੇ ਅਫਵਾਹਾਂ ਫੈਲਾ ਰਹੇ ਨੇ। ਪਰਸੋਂ ਜੋ ਉੱਥੇ ਤੱਕ ਟ੍ਰਿਬਿਊਨ ਅੰਗਰੇਜ਼ੀ ਦੇ ਵਿੱਚ ਖ਼ਬਰ ਛਪਗੀ ਵਗੈਰਾ ਇਹ ਵੀ ਬਸ ਦੀ ਗੱਲ ਚੱਲ ਰਹੀ ਆ ਤੇ ਕੰਮ ਨਿਬੜਨ ਵਾਲਾ ਹੀ ਆ ਤੇ ਕੱਲ ਇੱਕ ਜਾਣੀ ਜੇ ਟੀਵੀ ਚੈਨਲ ਨੇ ਅੱਧੇ ਘੰਟੇ ਦਾ ਪ੍ਰੋਗਰਾਮ ਚਲਾਇਆ ਇਸ ਗੱਲ ਦੇ ਉੱਤੇ। ਸੂਤਰਾਂ ਨੇ ਆਹ ਦੱਸਿਆ, ਸੂਤਰਾਂ ਨੇ ਉਹ ਦੱਸਿਆ, ਸੂਤਰਾਂ ਨੇ ਕਿਹਾ ਆਹ ਮੰਗ ਮੰਨ ਲਈ, ਸੂਤਰਾਂ ਨੇ ਕਿਹਾ ਉਹ ਮੰਗ ਮੰਨੀ ਜਾਊਗੀ, ਸੂਤਰਾਂ ਨੇ ਕਿਹਾ ਆਹ ਕਾਨੂੰਨ ਰੱਦ ਕਰ ਦੇਣਾ, ਸੂਤਰਾਂ ਨੇ ਕਿਹਾ ਆਹ ਕਾਨੂੰਨ ਅੱਗੇ ਪਾ ਦੇਣਾ, ਸੂਤਰਾਂ ਨੇ ਕਿਹਾ ਆਹ ਕਾਨੂੰਨ ਦੇ ਵਿੱਚ ਸੋਧ ਕਰ ਦੇਣੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕੱਲ ਸਾਰਾ ਦਿਨ ਚਲਾਈ ਤੇ ਇਹ ਸਾਰਾ ਕੁਛ ਅਸਲ ਚ ਉਸੇ ਹੀ ਭੰਡੀ ਪ੍ਰਚਾਰ ਦਾ ਹਿੱਸਾ ਹੈ ਟਵਾਣਾ ਜੀ, ਜਿਹਦੇ ਵਿੱਚ ਕੈਪਟਨ ਸਾਹਿਬ ਦਾ ਨਾਂ ਵੀ ਬੋਲੀ ਜਾ ਰਿਹਾ। ਪਰ ਕੱਲ ਜਦੋਂ ਕੈਪਟਨ ਸਾਹਿਬ ਨੂੰ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ ਸਿੱਧਾ ਸਿੱਧਾ, ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਨਾ ਆਪਦੀ ਨਵੀਂ ਪਾਰਟੀ ਬਣਾਉਣ ਵੇਲੇ, ਜਦੋਂ ਉਹਦੇ ਬਾਰੇ ਉਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਨੇ ਸਿੱਧਾ ਸਿੱਧਾ ਸਵਾਲ ਪੁੱਛਿਆ ਕੈਪਟਨ ਨੂੰ ਵੀ ਤੁਸੀਂ ਦੱਸੋ ਜੀ ਤੁਹਾਡੀ ਕਿਹੜੇ ਕਿਹੜੇ ਕਿਸਾਨ ਆਗੂਆਂ ਨਾਲ ਗੱਲ ਹੋਈ ਆ ਤੇ ਸਰਕਾਰ ਨਾਲ ਤੁਹਾਡੀ ਕੀ ਗੱਲ ਨਿਬੜੀ ਆ। ਕੱਲ ਫਿਰ ਕੈਪਟਨ ਨੂੰ ਇਹ ਗੱਲ ਕਹਿਣੀ ਸੀ ਵੀ ਮੇਰੀ ਕਿਸੇ ਕਿਸਾਨ ਨੇ ਸਾਰਾ ਕੋਈ ਗੱਲ ਨੀ, ਪਰ ਉਹਨੇ ਇਹ ਗੱਲ ਜ਼ਰੂਰ ਕਹੀ ਆ। ਕੁਛ ਕਾਂਗਰਸੀ ਆਗੂ ਜਾਂਦੇ ਮੇਰੇ ਸਾਥੀ, ਕੁਛ ਕਾਂਗਰਸੀ ਆਗੂ ਜਿਹੜੇ ਨੇ ਉਹ ਕਿਸਾਨਾਂ ਦੇ ਸੰਪਰਕ ਚ ਨੇ, ਕਿਸਾਨ ਆਗੂਆਂ ਦੇ, ਆਹ ਗੱਲ ਕਹੀ ਆ ਤੇ ਦਾਵਾ ਕੀਤਾ ਛੇਤੀ ਮਸਲੇ ਦਾ ਹੱਲ ਨਹੀਂ ਹੋ ਸਕਦਾ ਤੇ ਘੋਸ਼ਣਾ ਵੀ ਕੀਤੀ ਜਾ, ਇਹਦੇ ਬਾਰੇ ਕੋਈ ਘੋਸ਼ਣਾ ਵੀ ਕੀਤੀ ਜਾ ਸਕਦੀ ਆ। ਪਰ ਗੱਲ ਕਿਹੜੇ ਕਿਸਾਨ ਆਗੂ ਦਾ ਹੋ ਰਹੀ ਆ, ਕੌਣ ਕਿਸਾਨ ਆਗੂ ਉਹਨਾਂ ਦੇ ਸੰਪਰਕ ਚ, ਇਹਦੇ ਬਾਰੇ ਕੋਈ ਦੱਸਣ ਨੂੰ ਤਿਆਰ ਨਹੀਂ ਤੇ ਇਸ ਸਿਲਸਿਲੇ ਦੇ ਵਿੱਚ। ਹਾਲਾਂਕਿ ਕੱਲ ਪਾਣਾ ਜੀ ਜਿਹੜੇ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਉਹਨਾਂ ਦੇ ਭਰਾ ਦੀ ਮੌਤ ਵੀ ਹੋ ਗਈ ਆ, ਉਹ ਆਪਦੇ ਘਰ ਆਏ ਹੋਏ ਨੇ ਤੇ ਕੱਲ ਉਹਨਾਂ ਦੀਆਂ ਤਸਵੀਰਾਂ ਮੈਂ ਦੇਖੀਆਂ ਤੇ ਉਹ ਘਰੇ ਅਫਸੋਸ ਲਈ ਬੈਠੇ ਨੇ, ਉਹਨਾਂ ਦੇ ਘਰੇ ਲੋਕ ਆ ਜਾ ਰਹੇ ਨੇ। ਬਲਵੀਰ ਰਾਜੇਵਾਲ ਨੇ ਕਿਹਾ ਵੀ ਸਾਬਕਾ ਮੁੱਖ ਮੰਤਰੀ ਦੇ ਨਾਲ ਨਜ਼ਦੀਕੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਗੱਲਬਾਤ ਦੇ ਦਾਅਵੇ ਕੀਤੇ ਜਾ ਰਹੇ ਨੇ ਇਹ ਬਿਲਕੁਲ ਝੂਠੇ ਨੇ, ਇਹਦੇ ਚ ਕੋਈ ਸੱਚਾਈ ਨਹੀਂ ਹੈ। ਤੇ ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਇਹ ਸਰਕਾਰ ਵੱਲੋਂ ਫੈਲਾਈਆਂ ਜਾ ਰਹੀਆਂ ਅਫਵਾਹਾਂ ਦਾ ਇੱਕ ਵੱਡਾ ਸ਼ਰਜੰਤਰ ਹੈ, ਵੱਡੀ ਚਾਲ ਹੈ ਤਾਂ ਕਿ ਸ਼ਾਂਤਮਈ ਤਰੀਕੇ ਨਾਲ ਚੱਲ ਰਹੇ ਧਰਨੇ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਉੱਧਰ ਡਾਕਟਰ ਦਰਸ਼ਨਪਾਲ ਹੋਣੀ ਵੀ ਬੋਲੇ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਟੋਟਲੀ ਝੂਠੇ ਨੇ, ਕਿਸੇ ਨਾਲ ਕੋਈ ਗੱਲ ਨਹੀਂ ਚੱਲ ਰਹੀ, ਠੀਕ ਹੈ ਨਾ। ਕਿਉਂਕਿ ਇੱਕ ਪੱਤਰਕਾਰ ਨੇ ਇਹੋ ਜਿਹਾ ਸ਼ੋਸ਼ਾ ਛੱਡਿਆ ਸੀ ਵੀ ਕੈਪਟਨ ਸਾਹਿਬ ਦਾ ਸ਼ਹਿਰ ਆ ਪਟਿਆਲਾ ਤੇ ਉੱਥੋਂ ਦੇ ਜਿਹੜੇ ਕੁਛ ਕਿਸਾਨ ਆਗੂ ਨੇ ਉਹ ਸੰਪਰਕ ਚ ਨੇ, ਤਾਂ ਸਿੱਧੀ ਸਿੱਧੀ ਉਂਗਲ ਜਗਮੋਹਨ ਤੇ ਦਰਸ਼ਨਪਾਲ ਤੇ ਉੱਠ ਗਈ। ਫਿਰ ਹਾਂ, ਕਿਉਂਕਿ ਦਰਸ਼ਨਪਾਲ ਪਟਿਆਲਾ ਸ਼ਹਿਰ ਨਾਲ ਸੰਬੰਧ ਰੱਖਦੇ ਨੇ, ਬਿਲਕੁਲ ਫੌਰੀ ਤੌਰ ਤੇ ਦਰਸ਼ਨਪਾਲ ਨੇ ਕਿਹਾ ਵੀ ਇਹ ਬਿਲਕੁਲ ਝੂਠਾ, ਇਹ ਬਿਲਕੁਲ ਝੂਠਾ, ਕੋਈ ਇਹੋ ਜਿਹੀ ਗੱਲ ਨੀ ਚੱਲਦੀ, ਨਾ ਸਾਡੇ ਨਾਲ ਕੋਈ ਸੰਪਰਕ ਹੈ, ਬਿਲਕੁਲ ਇਹ ਝੂਠਾ। ਤੇ ਉਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਜਨਰਲ ਸਕੱਤਰ ਨੇ ਸੁਰਜੀਤ ਸਿੰਘ ਕੋਕਰੀ ਕਲਾ, ਉਹਨਾਂ ਨੇ ਵੀ ਇਸ ਗੱਲ ਨੂੰ ਨਕਾਰਿਆ ਔਰ ਉਹਨਾਂ ਨੇ ਨਾਲ ਇਹ ਕਿਹਾ ਵੀ ਕਿਸਾਨਾਂ ਦਾ ਕਿਸੇ ਮਾਮਲੇ ਚ ਕੋਈ ਸਮਝੌਤਾ ਕੋਈ ਹੋਰ ਬਿਲਕੁਲ ਨਹੀਂ ਹੈ, ਕਾਨੂੰਨ ਰੱਦ ਕਰਾਉਣਾ ਹੀ ਸਾਡੀ ਇੱਕੋ ਇੱਕ ਮੰਗ ਹੈ ਤੇ ਸਮਰਥਨ ਮੁੱਲ ਦਾ ਕਾਨੂੰਨ ਬਣਵਾਉਣਾ ਸਾਡੀ ਮੰਗ ਹੈ। ਉਹਨਾਂ ਨੇ ਕਿਹਾ ਵੀ ਕੈਪਟਨ ਦੇ ਜਿਹੜੇ ਕੋਈ ਨਜ਼ਦੀਕੀ ਨੇ ਉਹਨਾਂ ਨਾਲ ਸਾਡੀ ਨਾ ਕਦੇ ਕੋਈ ਚਰਚਾ ਹੋਈ ਆ ਤੇ ਨਾ ਅਸੀਂ ਕੋਈ ਚਰਚਾ ਇਸ ਮਾਮਲੇ ਚ ਕਰ ਰਹੇ ਹਾਂ, ਕਿਉਂਕਿ ਅਸੀਂ ਤਾਂ ਸਰਕਾਰ ਨੂੰ ਵੀ ਸਪਸ਼ਟ ਸੰਦੇਸ਼ ਦਿੱਤਾ ਜਿਹੜੀ 11 ਵਾਰ ਗੱਲਬਾਤ ਹੋਈ ਆ ਉਹਦੇ ਦੌਰਾਨ ਵੀ ਇਸ ਗੱਲ ਕਹੀ ਆ ਵੀ ਭਾਈ ਜਾਂ ਇੱਧਰ ਜਾਂ ਇੱਧਰ ਕੋਈ ਸਮਝੌਤਾ ਨੀ, ਤਿੰਨੇ ਕਾਨੂੰਨ ਵਾਪਸ ਤੇ ਸਮਰਥਨ ਮੁੱਲ ਦੇ ਕਾਨੂੰਨ ਦਾ ਐਲਾਨ ਇਹ ਕਰੋ, ਉਸ ਤੋਂ ਬਾਅਦ ਕੋਈ ਗੱਲਬਾਤ ਕਰਾ ਜੀ। ਕਰੋ ਪਰਦੇ ਪਿੱਛੇ ਗੱਲ ਜੀ, ਲਾਸਟ ਖਬਰ ਹੈ ਜੀ ਕਿਉਂਕਿ ਸਮਾਂ ਬਹੁਤ ਥੋੜਾ ਹੈ, ਦੱਸ ਕੇ ਜਾਇਓ ਭਾਰਤ ਪਾਕਿਸਤਾਨ T20 ਮੈਚ ਵਿਚ ਪਾਕਿਸਤਾਨ ਦੀ ਜਿੱਤ ਦਾ ਮਾਮਲਾ ਠੰਡਾ ਪੈਣ ਦਾ ਨਾਂ ਨਹੀਂ ਲੈ ਰਿਹਾ, ਸਿਰਫ ਸਮਾਂ ਥੋੜੇ ਦੇ ਵਿਚ ਜੀ। ਤੁਹਾਡਾ ਜੀ ਗੱਲ ਤੁਹਾਡੀ ਠੀਕ ਹੈ, ਗੱਲ ਅਸਲ ਚ ਇਹ ਆ ਵੀ ਇਹ ਜਿਹੜਾ ਮੈਚ ਹੋਇਆ ਐਤਵਾਰ ਨੂੰ ਉਸ ਦਿਨ ਅਮਿਤ ਸ਼ਾਹ ਜੀ ਵੀ ਕਸ਼ਮੀਰ ਦੇ ਵਿਚ ਸੀ ਤੇ ਕਸ਼ਮੀਰ ਦੇ ਦੋ ਸਰਕਾਰੀ ਕਾਲਜ ਨੇ, ਮੈਡੀਕਲ ਕਾਲਜ ਸ੍ਰੀਨਗਰ ਤੇ ਸ਼ੇਰੇ ਕਸ਼ਮੀਰ ਮੈਡੀਕਲ ਇੰਸਟੀਚਿਊਟ, ਇਹਦੇ ਜਿਹੜੇ ਵਿਦਿਆਰਥੀ ਨੇ ਹੋਸਟਲ ਦੇ ਵਿਚ ਜਦੋਂ ਮੈਚ ਦੇਖਦੇ ਸੀਗੇ ਤੇ ਉੱਥੇ ਉਹਨਾਂ ਨੇ ਮਤਲਬ ਕੁਛ ਨਾਅਰੇਬਾਜ਼ੀ ਕਰਤੀ, ਕੁਛ ਜਿੱਤ ਤੇ ਖੁਸ਼ੀ ਮਨਾਤੀ ਤੇ ਉਹਨਾਂ ਦੇ ਵਿਰੁੱਧ UAPA ਚ ਪਰਚਾ ਦਰਜ ਹੋ ਗਿਆ। ਤੁਹਾਡਾ ਜੀ UAPA ਲਾਤਾ ਉਹਨਾਂ ਤੇ, ਤੇ ਉਸ ਮੈਚ ਤੋਂ ਬਾਅਦ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਆ ਉਹਨੂੰ ਧਿਆਨ ਚ ਰੱਖ ਕੇ ਸੈਕਸ਼ਨ 13 ਦੇ ਵਿਚ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰਤਾ ਤੇ 2019 ਚ 370 ਹਟਾਏ ਜਾਣ ਤੋਂ ਬਾਅਦ ਕਸ਼ਮੀਰ ਦੌਰੇ ਦੇ ਉੱਤੇ ਸੀ
ਅਮਿਤ ਸ਼ਾਹ ਤੇ ਉਹ ਇਹ ਅਸਲ ਚ ਕਈ ਲੋਕ ਇਹਨੂੰ ਉਹਦੇ ਨਾਲ ਜੋੜ ਕੇ ਦੇਖ ਰਹੇ ਨੇ ਵੀ ਇਹ ਵਿਦਿਆਰਥੀਆਂ ਨੂੰ ਸਭ ਸਿਖਾਉਣ ਦੀ ਗੱਲ ਆ ਤੇ ਇੱਕ ਵਿਦਿਆਰਥੀ ਨੇ ਆਪਣਾ ਨਾਂ ਨਾਲ ਗੁਪਤ ਰੱਖਦਿਆਂ ਕਿਹਾ ਵੀ ਦੇਖੋ ਜੀ ਵਿਦਿਆਰਥੀ ਤਾਂ ਜਦੋਂ ਵੀ ਕੋਈ ਖਿਡਾਰੀ ਚੰਗਾ ਖੇਡਦਾ ਸੀ ਜੇ ਵਿਰਾਟ ਕੋਹਲੀ ਨੇ ਛੱਕੇ ਚੌਕੇ ਲਾਏ ਤੇ ਅਸੀਂ ਤਾਂ ਤਾੜੀਆਂ ਉਦੋਂ ਵੀ ਮਾਰੀਆਂ ਪਰ ਜੇ ਪਾਕਿਸਤਾਨ ਵਾਲੇ ਨੇ ਕਿਸੇ ਨੇ ਛੱਕਾ ਲਾਤਾ ਚੌਕਾ ਲਾਤਾ ਤੇ ਤਾੜੀਆਂ ਅਸੀਂ ਉਦੋਂ ਵੀ ਮਾਰਤੀਆਂ ਉਹ ਕਹਿੰਦੇ ਵੀ ਇਹ ਕੋਈ ਦੋ ਦੇਸ਼ਾਂ ਦੀ ਜੰਗ ਥੋੜੀ ਹੋ ਰਹੀ ਇੱਕ ਮੈਚ ਸੀ ਤੇ ਮੈਚ ਨੂੰ ਮੈਚ ਰਹਿਣ ਦੇਣਾ ਚਾਹੀਦਾ ਇਹਦੇ ਚ ਰਾਜਨੀਤੀ ਨਹੀਂ ਘੋੜਨੀ ਚਾਹੀਦੀ ਤੇ ਜੇ ਕੋਈ ਖਿਡਾਰੀ ਚਾਹੇ ਉਹ ਸਾਡੇ ਮੁਲਕ ਦਾ ਹੈ ਚਾਹੇ ਨਹੀਂ ਹੈ ਜੇ ਉਹ ਵਿਰੋਧੀ ਮੁਲਕ ਦਾ ਵੀ ਹੈਗਾ ਵਾ ਤਾਂ ਉਹਦੀ ਚੰਗੀ ਖੇਡ ਦੇ ਉੱਤੇ ਕਿਉਂ ਨੀ ਤਾੜੀ ਵਜਾਈ ਜਾ ਸਕਦੀ ਸੋ ਪਰ ਹੁਣ ਸੁਹਾਣਾ ਜੀ ਇਹ ਮਾਮਲਾ ਬਹੁਤ ਵਿਗੜ ਗਿਆ ਵਾ ਕਈ ਵਿਦਿਆਰਥੀ ਤੇ ਪੰਜਾਬ ਦੇ ਵਿੱਚ ਵੀ ਇਹਦਾ ਸੇਕ ਲੱਗਿਆ ਸੰਗਰੂਰ ਦੇ ਵਿੱਚ ਤੇ ਖਰੜ ਦੇ ਵਿੱਚ ਇੱਕ ਖਰੜ ਦੀ ਯੂਨੀਵਰਸਿਟੀ ਬਿਲਕੁਲ ਤੇ ਇੱਕ ਸੰਗਰੂਰ ਦਾ ਭਾਈ ਗੁਰਦਾਸ ਇੰਸਟੀਚਿਊਟ ਉੱਥੇ ਵੀ ਵਿਦਿਆਰਥੀਆਂ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਈ ਆ ਤੇ ਕਸ਼ਮੀਰ ਦੇ ਕੁਝ ਵਿਦਿਆਰਥੀਆਂ ਦੇ ਉੱਤੇ ਹਮਲਾ ਹੋਣ ਦੀਆਂ ਖਬਰਾਂ ਵੀ ਆਈਆਂ ਨੇ ਜੀ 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 ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ ਬਹੁਤ ਬਹੁਤ ਧੰਨਵਾਦ ਮਿਲਦੇ ਹਾਂ ਜੀ ਕੱਲ ਨੂੰ ਫੇਰ ਲਾਉਂਦੇ ਆ ਡੇਢ ਘੰਟਾ ਪੂਰੀ ਏਦਾਂ ਦੀ ਤਰ੍ਹਾਂ ਮੁਕਾਬਲਾ ਥੈਂਕ ਯੂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਮਿਹਰਬਾਨੀ ਚੰਨ ਪ੍ਰਦੇਸ਼ੀ ਦੇ ਸਾਰੇ ਸਰੋਤਿਆਂ ਦਾ ਵੀ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਗਿੱਲ ਸਾਹਿਬ ਸੋ ਦੋਸਤੋ ਇਹ ਸੀ ਸਰਦਾਰ ਸੰਤੋਖ ਸਿੰਘ ਗਿੱਲ ਮੈਨੂੰ ਦਿਓ ਇਜਾਜ਼ਤ ਫਿਰ ਕੱਲ ਨੂੰ ਮਿਲਣ ਦੇ ਬਾਅਦ ਸਤਿ ਸ੍ਰੀ ਅਕਾਲ ਦੋਸਤ